हेलो स्टूडेंट, दिस इज प्रोफेसर लोपेज सिंह फ्रॉम यूनिवर्सिटी कॉलेज मोनक। आज आप अपना नेक्स्ट टॉपिक करने जा रहे हैं, ग्राफ्स। ओके, सो डेफिनेशन की है इसकी। ग्राफ एक आप कह दिए कि सेट ऑफ वर्टिसेस एंड सेट ऑफ एजेस, ओके, उन्हों की कलैक्शन और आप एक ग्राफ कहने। ग्राफ बेसिकली की है, जिमें ट्री आप करेगा सैट ऑफ वो नोड्स से एलीमेंट्स से एक दूसरे नाल कनैक्टड से, बट उ जोड़ा रिलेशनशिप से वो बेसिकली पेरेंट चाइल्ड टाइप से। बट जोड़ा ग्राफ है वो कोई इस तरह का रिलेशन नहीं है कि पेरेंट है या चाइल्ड है। इस अपने को एलीमेंट्स ने जिन्होंने आप कहने वर्टिसेस या वर्टेक्स, और वो एक दूसरे नाल कनैक्टड ने, और उपर कोई लिमिट नहीं है कि किन्ने नंबर ऑफ अदर वर्टेक्स नाल एक एलीमेंट कनैक्ट हो सकता है। ओके, जिमें जीरो है जो एलीमेंट वह वन नाल कनैक्ट है, टू नाल भी है और थ्री नाल भी है। सो उरे ये बेसिकली ग्राफ की है डिफरेंट एलीमेंट्स की आपस के कनैक्टिविटी या लिंक होए हुए ने एलीमेंट आपस के उन्होंने कनैक्ट लिंक्स में रिप्रजेंट करने का एक तरीका है ग्राफ। ग्राफ बहुत ही इंट्रस्टिंग भी है और इंपॉर्टेंट भी है। ये बहुत सारिया प्रैक्टिकल एप्लीकेशनस ने, जिमें आप गूगल मैप्स वगैरह सारे यूज़ करते हैं, तो वो उन्होंने बेसिकली ग्राफ की हेल्प के नाल ही इंप्लीमेंट किया जाता। जिहड़ियां लोकेशनस ने डिफरेंट डिफरेंट सिटीज़ ने उन्होंने नोड्स या वर्टेक्स नाल आप कह सकते हैं रिप्रजेंट कर सकते हैं, और जिहड़ियां उन्होंने लिंक करने वाली रोड्स ने उन्होंने एजिस के नाल आप रिप्रजेंट करते हैं। तो एज बेसिकली की है, सैट ऑफ पेयर ऑफ वर्टिसेस। एक पेयर है जिहड़ा वर्टिसेस दा, उसनू वो कनैक्ट करने की जिहड़ी लाइन है 0 to 1, 0 1, वो एक एज नू रिप्रजेंट करते हैं आप। ओके, सो एज जिहड़ा है वो बेसिकली की है, एक पेयर है वर्टिसेस दा, उसनू आप एक एज कहने। नैक्सट अपने को आने ने ग्राफ दी टाइप, जिम्मे मैं कह के हटें कि गूगल मैप्स होगी एप्लीकेशन नैटवर्किंग भी पैकेट स्विचिंग या राउटिंग एलवरदम्स के ग्राफ का रोल है। बहुत एप्लीकेशन यूज़ किए जाने ने, एंड कई होर जिमें कि सर्कट डिज़ाइन करना है, कोई इलेक्ट्रॉनिक सर्कट उ भी ग्राफ दी कई एप्लीकेशन ने, तो कई होर भी है एप्लीकेशन आप अगर करा। तो ग्राफ बेसिकली आप दो कैटेगरी के स्टडी करते हैं, अनडायरेक्टेड ग्राफ एंड डायरेक्टेड ग्राफ। अनडायरेक्टेड ग्राफ के है जोड़ा पेयर हों अपने को नो एलीमेंट्स का, उसनों आप एज न रिप्रजेंट करते हैं। तो वह बेसिकली कोई नोड यू तो वी तक का एज है या वी तो यू तक का एज है, वो सेम आप ट्रीट करते हैं। कहने का मतलब की है कि अगर कोई नोड वन नंबर नोड थ्री नाल कनैक्टड है, तो बेसिकली की है थ्री भी वन नाल कनैक्टड है। अंड कोई डायरैक्शन नहीं है कि वन तो बाद थ्री है या थ्री तो बाद वन है। सो इस तरह के ग्राफ में आप बोलते हैं अनडायरेक्टेड कह सकते हैं, या ये कह सकते हैं कि दोनों डायरेक्शन के ही कनैक्टिविटी रिप्रजेंट करता है, यू तो वी तक भी और वी तो यू तक भी। एक सैकेंड टाइप का जो ग्राफ है डायरैक्टेड ग्राफ, ये प्रॉपरली अपन मैनशन होएगा कि नोड कि दूसरी नोड न या वर्टेक्स कनैक्टड है। जिमें ये है अपने को जीरो नोड वन नाल कनैक्टड है, उसके लिए वक्रा एज है, और वन भी जीरो नाल कनैक्टड है, उसके लिए एक सैपरेट एज है। जिमें कि वन नोड है जी वो टू नाल कनैक्टड है, मीनस वन तो दो तक आप जा सकते हैं, बट दो तो बैक वन तक आने का कोई भी कनैक्शन नहीं है। ओके, तो ग्राफ में जोड़ा आप रिप्रजेंट करते हैं सैट ऑफ वर्टिसेस एंड सैट ऑफ एजेस। तो सैट ऑफ वर्टिसेस अपने को है उपर 0, 1, 2, 3। इस सैट के आप वर्टिसेस और नोड्स के अंदर जो वैल्यू है जो नाम है वो रिप्रजेंट करते हैं, और जोड़े एज ने, एज की है एक पेयर है दो वर्टिसेस का, 0, 1 एक एज है, 0, 2 एक एज है, 0, 2, 3 एक एज है, 1, 2, 2, 1, 2, 3 एंड 2, 2, 3। इसी तरह इस डायरेक्टेड ग्राफ के एज की है 0, 2, 1 एज है, तो 1, 2, 0 एक वक्रा एज होएगा। ओके, जे हैगा तो, और 1, 2, 2 एज है, 2, 2, 1 एज इस नहीं है। तो डायरेक्टेड ग्राफ में आप डायग्राफ भी कह दें, और डायरेक्टेड ग्राफ के जोड़ा एज है वह यू वी नाल ऑर्डर्ड पेयर होंद उहदे नाल आपां रिप्रजेंट करते हैं। तो एज की है एक लाइन है जिहड़ी कि दो वर्टिसेस नूं कनैक्ट करन दे लई आपां यूज़ करते हैं। बेसिकली उस लाइन नूं आपां रिप्रजेंट करते हैं फस्ट नोड एंड सैकेंड नोड के नाम नाल, 0, 1 या 1, 0 भी रिप्रजेंट कर सकते हैं। तो एडजेसेंट वर्टेक्स जिहड़ा है, जिहड़े दो वर्टेक्स आपस विच कनैक्टड ने या उन्होंने आप कहने कि एक दूसरे के एडजसेंट वर्टेक्स ने। बट डायरेक्टेड ग्राफ के केस के, क्योंकि जिमें फॉर एग्जाम्पल आप 1, 2 नाल कनैक्टड है, बट 2 इज़ नॉट कनैक्टड टू 1, ओके, तो इस केस के आप आखेंगे कि यू इज़ एडजसेंट टू वी। ओके,
ਨੈਕਸਟ ਕਿਸੇ ਗ੍ਰਾ ਦੀ ਡਿਗਰੀ ਕੀ ਹੈ ਵਰਟੈਕਸ ਦੀ, ਅਤੇ ਕਿੰਨੀਆਂ ਨੰਬਰ ਆਫ ਨੋਡਸ ਦੇ ਨਾਲ ਉਹ ਕਨੈਕਟਡ ਹੈ। ਅਨਡਾਇਰੈਕਟਡ ਗ੍ਰਾਫ ਮੰਨ ਲਓ ਜ਼ੀਰੋ ਨੋਡ ਹੈ ਇਸ ਦੇ ਵਿੱਚ, ਅਨਡਾਇਰੈਕਟਡ ਗ੍ਰਾਫ ਦੇ ਵਿੱਚ ਤਿੰਨ ਡਿਫਰੈਂਟ ਨੋਡਸ ਦੇ ਨਾਲ ਕਨੈਕਟਡ ਹੈ, 1, 2 ਐਂਡ 3, ਤਾਂ ਇਹਦੀ ਡਿਗਰੀ ਆਪਾਂ ਕੀ ਆਖਾਂਗੇ, 3 ਹੈ। ਬਟ ਜਿਹੜਾ ਡਾਇਰੈਕਟਡ ਗ੍ਰਾਫ ਹੈ ਉਸਦੇ ਕੇਸ ਦੇ ਵਿੱਚ ਆਪਾਂ ਡਿਗਰੀ ਨੂੰ ਸਟੱਡੀ ਕਰਦੇ ਹਾਂ, ਦੋ ਡਿਗਰੀਆਂ ਦੇ ਵਿੱਚ ਆਪਾਂ ਡਿਫਰੈਂਸ਼ੀਏਟ ਕਰਦੇ ਹਾਂ, ਇਨ ਡਿਗਰੀ ਐਂਡ ਆਊਟ ਡਿਗਰੀ। ਇਨ ਡਿਗਰੀ ਹੁੰਦੀ ਹੈ ਕਿ ਕਿਸੇ ਇੱਕ ਵਰਟੈਕਸ ਤੱਕ ਕਿੰਨੇ ਆਪਾਂ ਕਹਿ ਦਈਏ ਕਿ ਹੋਰ ਵਰਟਸਿਸ ਤੋਂ ਐਜਸ ਆ ਰਹੇ ਨੇ, ਕਨੈਕਟੀਵਿਟੀ ਆ ਰਹੀ ਹੈ। ਔਰ ਆਊਟ ਡਿਗਰੀ ਕਹਿੰਦੇ ਹਾਂ ਕਿ ਉਹ ਨੋਡ ਕਿੰਨੀਆਂ ਹੋਰ ਨੋਡਸ ਨਾਲ ਕਨੈਕਟਡ ਹੈ। ਜਿਵੇਂ 1 ਦੀ ਆਪਾਂ ਗੱਲ ਕਰੀਏ, 1 ਦੀ ਇਨ ਡਿਗਰੀ ਹੈ 1, ਕਿਉਂਕਿ ਇਹਦੇ ਤੋਂ ਸਿਰਫ ਇੱਕ ਨੋਡ ਆ ਰਹੀ ਹੈ 0 ਵਾਲੀ, ਇੱਕ ਐਜ ਆ ਰਿਹਾ 0 ਤੋਂ 1। ਬਟ 1 ਦੀ ਆਊਟ ਡਿਗਰੀ ਦੇਖੀਏ, 1 ਤੋਂ ਐਜ 0 ਤੱਕ ਵੀ ਜਾ ਰਿਹਾ ਔਰ 2 ਤੱਕ ਵੀ ਆ ਰਿਹਾ। ਔਰ 2 ਦੀ ਆਊਟ ਡਿਗਰੀ ਕਿੰਨੀ ਹੋਏਗੀ? 0, ਕਿਉਂਕਿ 2 ਤੋਂ ਕਿਸੇ ਵੀ ਹੋਰ ਨੋਡ ਤੱਕ ਐਜ ਜਿਹੜਾ ਹੈ ਉਹ ਨਹੀਂ ਜਾ ਰਿਹਾ। ਸੋ ਲੂਪ ਹੁੰਦੀ ਹੈ ਇੱਕ, ਐਜ ਨੂੰ ਆਪਾਂ ਕਹਿੰਦੇ ਹਾਂ ਕਿ ਜਿਵੇਂ 0 ਤੋਂ ਬਣਾਇਆ ਹੋਇਆ ਕਿ ਇੱਕ ਨੋਡ ਜਦੋਂ ਆਪਣੇ ਆਪ ਨਾਲ ਹੀ ਕਨੈਕਟ ਹੁੰਦੀ ਹੈ ਜਾਂ ਆਪਣੇ ਆਪ ਤੱਕ ਹੀ ਐਕਸੈਸ ਕਰਨ ਦਾ ਆਪਾਂ ਕਹਿ ਦਈਏ ਕਿ ਲਿੰਕ ਹੁੰਦੀ ਹੈ, ਤਾਂ ਉਹ ਉਸਨੂੰ ਆਪਾਂ ਕੀ ਕਹਿੰਦੇ ਹਾਂ, ਇੱਕ ਲੂਪ। ਇੱਕ ਹੁੰਦਾ ਪਾਥ, ਪਾਥ ਇਜ਼ ਏ ਸੀਕੁਐਂਸ ਆਫ ਵਰਡਸਿਸ, ਯੂ I1, I2, I3 ਅਪ ਟੂ IK, ਦੈਨ V। ਯੂ ਤੋਂ V ਤੱਕ ਦਾ ਇੱਕ ਪਾਥ ਹੈ ਜਿਹਦੇ ਵਿੱਚ ਕਈ ਹੋਰ ਸਾਰੇ ਵਰਡਸਿਸ ਵੀ ਇਨਵੋਲਵ ਹੋ ਸਕਦੇ ਨੇ, ਸੱਚ ਦੈਟ ਅਗਰ ਅਨਡਾਇਰੈਕਟਡ ਹੈ ਤਾਂ ਮਤਲਬ ਕਿ ਯੂ ਤੋਂ I1 ਤੱਕ ਕੋਈ ਡਾਇਰੈਕਟ ਐਜ ਹੈ, ਔਰ I1 ਤੋਂ I2 ਤੱਕ, I2 ਤੋਂ I3 ਤੱਕ, ਅਪ ਟੂ IK ਤੋਂ V ਤੱਕ ਕੋਈ ਐਜ ਹੈ। ਮੰਨ ਲਓ ਫੋਰ ਐਗਜ਼ਾਮਪਲ ਆਪਾਂ ਯੂ ਮੰਨ ਕੇ ਚੱਲਦੇ ਹਾਂ ਇਸਨੂੰ, ਔਰ V ਮੰਨ ਕੇ ਚੱਲਦੇ ਹਾਂ ਆਪਾਂ 3 ਨੂੰ, ਤਾਂ 0 ਤੋਂ ਲੈ ਕੇ 3 ਤੱਕ ਆਪਾਂ ਆਪਣੇ ਕੋਲ ਪਾਥ ਬਣਦਾ, ਸਿੱਧਾ ਪਾਥ ਵੀ ਹੈਗਾ 0 ਤੋਂ 3, ਔਰ ਇੱਕ ਪਾਥ ਜੇ ਆਪਾਂ ਅੰਦਰੋਂ ਦੀ ਗੱਲ ਕਰੀਏ ਤਾਂ ਆਪਣੇ ਕੋਲ 0 ਟੂ 1, 1 ਟੂ 2, 2 ਟੂ 3, ਇਹ ਵੀ ਇੱਕ ਪਾਥ ਬਣਦਾ ਜਿਹਦੇ ਵਿੱਚ 4 ਨੋਡਸ ਇਨਵੋਲਵ ਨੇ, 0, 1, 2 ਐਂਡ 3। ਓਕੇ, ਬਟ ਅਨਡਾਇਰੈਕਟਡ ਗ੍ਰਾਫ ਦੇ ਕੇਸ ਦੇ ਵਿੱਚ ਜਿਵੇਂ ਮੈਂ ਦੱਸਿਆ ਕਿ ਤੁਹਾਨੂੰ ਡਾਇਰੈਕਟਡ ਦੇ ਵਿੱਚ ਯੂ ਵੀ ਐਜ ਨੂੰ ਆਪਾਂ VU ਨਾਲ ਨਹੀਂ ਮੰਨ ਸਕਦੇ, ਆਪਾਂ ਨੂੰ ਡਾਇਰੈਕਟਲੀ ਸੈਪਰੇਟ ਐਜ ਚਾਹੀਦਾ ਅਗਰ ਆਪਾਂ ਦੋਨੋਂ ਡਾਇਰੈਕਸ਼ਨ ਦੇ ਵਿੱਚ ਜਾਣਾ। ਤਾਂ ਇਸ ਕੇਸ ਦੇ ਵਿੱਚ ਜੇ ਆਪਾਂ 0 ਟੂ 2 ਜਾਣਾ ਹੈ ਤਾਂ ਆਪਣੇ ਕੋਲ ਸਿਰਫ ਇੱਕ ਪਾਥ ਹੈ, 0 ਟੂ 1 ਐਂਡ 1 ਟੂ 2। ਓਕੇ, ਤਾਂ ਪਾਥ ਕੀ ਹੈ? ਬੇਸਿਕਲੀ ਸੈਟ ਆਫ ਵਰਡਸਿਸ ਜਿਹੜੇ ਕਿ ਇੱਕ ਨੋਡ ਤੋਂ ਦੂਸਰੀ ਨੋਡ ਤੱਕ ਜਾਣ ਦੇ ਰਸਤੇ ਦੇ ਵਿੱਚ ਇਨਵੋਲਵ ਹੁੰਦੇ ਨੇ। ਇੱਕ ਆਪਾਂ ਪਾਥ ਨੂੰ ਕਲੋਜ਼ਡ ਪਾਥ ਜਾਂ ਸਾਈਕਲ ਕਹਿ ਦਿੰਦੇ ਹਾਂ ਜੇ ਉਹਦੀ ਸਟਾਰਟਿੰਗ ਐਂਡ ਐਂਡਿੰਗ ਨੋਡ ਸੇਮ ਹੋਵੇ। ਜਿਵੇਂ ਫੋਰ ਐਗਜ਼ਾਮਪਲ 0 ਤੋਂ ਲੈ ਕੇ 0 2 3 1 0, ਇਹ ਇੱਕ ਪਾਥ ਹੈ 0 2 3 1 0, ਇਹਦੀ ਸਟਾਰਟਿੰਗ ਵੀ 0 ਤੋਂ ਹੋ ਰਹੀ ਹੈ ਔਰ ਐਂਡ ਵੀ ਇਹ 0 ਤੋਂ ਹੋ ਰਿਹਾ, ਤਾਂ ਇਸਨੂੰ ਆਪਾਂ ਕੀ ਆਖਾਂਗੇ? ਇੱਕ ਸਾਈਕਲ। ਨੈਕਸਟ ਆਪਣੇ ਕੋਲ ਆਉਂਦਾ ਲੈਂਥ, ਕਿਸੇ ਵੀ ਪਾਥ ਦੀ ਲੈਂਥ ਕੀ ਹੈ? ਨੰਬਰ ਆਫ ਐਜਿਸ, ਉਸ ਪਾਥ ਦੇ ਉੱਪਰ ਕਿੰਨੇ ਐਜ ਇਨਵੋਲਵ ਹੋ ਰਹੇ ਨੇ। ਓਕੇ, ਜਿਵੇਂ ਕਿ ਆਪਾਂ ਗੱਲ ਕਰੀਏ ਕਿ 0, 1, 3 ਐਂਡ 2, ਇਹ ਜਿਹੜਾ ਪਾਥ ਇਹਦੇ ਵਿੱਚ 3 ਐਜ ਨੇ, ਇੱਕ ਐਜ ਇਹ ਹੈ, ਦੂਸਰਾ ਇਹ ਹੈ, ਤੀਸਰਾ ਇਹ ਹੈ, ਤੋ ਸੋ ਇਸਦੀ ਲੈਂਥ ਕਿੰਨੀ ਹੋ ਜਾਏਗੀ ਆਪਣੇ ਕੋਲ? 3। ਇੱਕ ਹੈ ਕਨੈਕਟਡ ਗ੍ਰਾਫ, ਕਨੈਕਟਡ ਗ੍ਰਾਫ ਆਪਾਂ ਉਸਨੂੰ ਕਹਿੰਦੇ ਹਾਂ ਜਿੱਥੇ ਸਾਰੀਆਂ ਹੀ ਨੋਡਸ ਇੱਕ ਦੂਸਰੇ ਤੱਕ ਪਹੁੰਚ ਸਕਣ, ਜਾਂ ਕਹਿ ਦਈਏ ਕਿ ਸਾਰੀਆਂ ਹੀ ਨੋਡਸ ਤੋਂ ਇੱਕ ਦੂਸਰੇ ਤੱਕ ਕੋਈ ਨਾ ਕੋਈ ਪਾਥ ਬਣਦਾ ਹੋਵੇ। ਜਿਵੇਂ ਇਸ ਫਸਟ ਐਗਜ਼ਾਮਪਲ ਦੇ ਵਿੱਚ ਮੈਂ 0 ਤੋਂ 1 ਵੀ ਪਹੁੰਚ ਸਕਦਾ, 0 ਟੂ 2 ਵੀ, 0 ਟੂ, ਇਹ ਜ਼ਰੂਰੀ ਨਹੀਂ ਹੈ ਕਿ ਪਾਥ ਉਹ ਡਾਇਰੈਕਟ ਐਜ ਦੀ ਫੋਰਮ 'ਚ ਹੋਵੇ। ਮੰਨ ਲਓ ਫੋਰ ਐਗਜ਼ਾਮਪਲ ਆਪਣੇ ਕੋਲ ਇਹ ਜਿਹੜਾ ਗ੍ਰਾਫ ਹੈ ਇਹਦੇ ਵਿੱਚ ਆਪਾਂ 2 ਐਜ ਡਿਲੀਟ ਕਰ ਦਿੰਦੇ ਹਾਂ, ਇਹ ਵਾਲਾ ਐਜ ਐਂਡ ਇੱਕ 1, 2 ਵਾਲਾ ਐਜ। ਓਕੇ, ਤਾਂ ਆਪਣੇ ਕੋਲ ਗ੍ਰਾਫ ਕੁਛ ਇਸ ਤਰੀਕੇ ਦਾ ਬਣ ਜਾਏਗਾ। ਓਕੇ, ਤਾਂ ਇਹ ਸਟਿਲ ਇੱਕ ਕਨੈਕਟਡ ਗ੍ਰਾਫ ਹੈ, ਕਿਉਂਕਿ 2 ਭਾਵੇਂ 2 ਤੋਂ 1 ਤੱਕ ਡਾਇਰੈਕਟ ਕੋਈ ਐਜ ਨਹੀਂ ਰਿਹਾ, ਪਰ ਫਿਰ ਵੀ ਮੈਂ 2 ਤੋਂ 1 ਤੱਕ ਪਹੁੰਚ ਸਕਦਾ, 2 ਤੋਂ 0 ਐਂਡ 0 ਟੂ 1। ਸੋ ਇਹਦੇ ਵਿੱਚ ਕੀ ਆਪਾਂ ਕਿਸੇ ਵੀ ਨੋਡ ਤੋਂ ਕਿਸੇ ਵੀ ਦੂਸਰੀ ਹੋਰ ਕੋ ਨੋਡ ਤੱਕ ਕਿਸੇ ਹੋ ਇਨ ਬਿਟਵੀਨ ਕਿਸੇ ਨੋਡ ਦੇ ਥਰੂ ਟਰੈਵਲ ਕਰਕੇ ਪਹੁੰਚ ਸਕਦੇ ਹਾਂ, ਤਾਂ ਇਸ ਤਰ੍ਹਾਂ ਦੇ ਗ੍ਰਾਫ ਨੂੰ ਆਪਾਂ ਕਹਿੰਦੇ ਹਾਂ ਕਨੈਕਟਡ ਗ੍ਰਾਫ। ਜਿਹੜਾ ਗ੍ਰਾਫ ਸੋਰੀ ਆਪਣੇ ਕੋਲ ਨੀਚੇ ਐਗਜ਼ਾਮਪਲ 'ਚ ਬਣਾਇਆ ਹੋਇਆ ਇਹ ਕਨੈਕਟਡ ਨਹੀਂ ਹੈਗਾ, ਕਿਉਂਕਿ ਇੱਥੇ 0 ਤੋਂ ਲੈ ਕੇ 1 ਤੱਕ ਮੈਂ ਪਹੁੰਚ ਸਕਦਾ, 1 ਤੋਂ 2 ਪਹੁੰਚ ਸਕਦਾ, ਜਾਂ 0 ਤੋਂ 2 ਵੀ ਪਹੁੰਚ ਸਕਦਾ, 1 ਤੋਂ 0 ਵੀ ਪਹੁੰਚ ਸਕਦਾ, ਬਟ ਮੈਂ 2 ਤੱਕ ਤਾਂ ਪਹੁੰਚ ਸਕਦਾ, ਬਟ 2 ਤੋਂ ਕਿਸੇ ਹੋਰ ਨੋਡ ਤੱਕ ਨਹੀਂ ਪਹੁੰਚ ਸਕਦਾ, ਕਿਉਂਕਿ 2 ਟੂ 1 ਆਪਣੇ ਕੋਲ ਐਜ ਜਿਹੜਾ ਉਸ 'ਚ ਨਹੀਂ ਹੈਗਾ। ਤਾਂ ਇੱਕ ਐਗਜ਼ਾਮਪਲ ਹੋਰ ਦੇਖਦੇ ਹਾਂ ਡਾਇਰੈਕਟਡ ਗ੍ਰਾਫ ਦੀ। ਇਹ ਗ੍ਰਾਫ ਆਪਣੇ ਕੋਲ ਡਾਇਰੈਕਟਡ ਗ੍ਰਾਫ ਹੈ ਔਰ ਇਹ ਕਨੈਕਟਡ ਵੀ ਹੈਗਾ, ਇੱਥੇ ਆਪਾਂ ਕਿਸੇ ਵੀ ਨੋਡ ਤੋਂ ਕਿਸੇ ਦੂਸਰੀ ਨੋਡ ਤੱਕ ਪਹੁੰਚ ਸਕਦੇ ਹਾਂ, ਭਾਵੇਂ ਇੱਕ ਡਾਇਰੈਕਟ ਐਜ ਨਹੀਂ ਹੈਗਾ। ਜਿਵੇਂ D ਤੋਂ B ਜਾਣਾ ਹੈ, B ਤੋਂ D ਤਾਂ ਆਪਣੇ ਕੋਲ ਡਾਇਰੈਕਟ ਐਜ ਹੈਗਾ, ਐਰੋ ਲੱਗੇ ਹੁੰਦੇ ਨੇ ਆਪਣੇ ਕੋਲ ਡਾਇਰੈਕਟਡ ਗ੍ਰਾਫ ਦੇ ਵਿੱਚ ਕਿ ਕਿਹੜੀ ਡਾਇਰੈਕਸ਼ਨ ਦੇ ਵਿੱਚ ਜਾ ਰਿਹਾ, ਬਟ D ਤੋਂ B ਜਾਣ ਦੇ ਲਈ ਆਪਾਂ ਚੂਜ਼ ਕਰ ਸਕਦੇ ਹਾਂ ਰਸਤਾ D ਤੋਂ A ਐਂਡ A ਤੋਂ B। ਓਕੇ, D ਤੋਂ C ਜਾਣਾ ਤਾਂ D ਤੋਂ A, A ਤੋਂ B ਐਂਡ B ਤੋਂ C ਵੀ ਆਪਾਂ ਚੂਜ਼ ਕਰ ਸਕਦੇ ਹਾਂ। ਤਾਂ ਇਸ ਤਰੀਕੇ ਨਾਲ ਇਹ ਇੱਥੇ ਵਿੱਚ ਸਾਰੇ ਹੀ
ਜਿਹੜੇ ਆ ਨੋਡਸ ਨੇ ਜਾਂ ਵਰਟਿਸਿਸ ਨੇ ਉਹ ਇੱਕ ਦੂਸਰੇ ਨਾਲ ਆਪਾਂ ਕਨੈਕਟਡ ਕਹਿ ਸਕਦੇ ਹਾਂ। ਬਟ ਜਿਹੜੀ ਸੈਕਿੰਡ ਡਾਇਗ੍ਰਾਮ ਆ ਇਸ ਦੇ ਵਿੱਚ ਆਪਣੇ ਕੋਲ ਬੀ ਤੋਂ ਕਿਸੇ ਵੀ ਨੋਡ ਤੱਕ ਨਹੀਂ ਪਹੁੰਚ ਸਕਦੇ, ਬੀ ਤੋਂ ਆਪਾਂ ਨਾ ਤਾਂ ਏ ਪਹੁੰਚ ਸਕਦੇ ਹਾਂ ਨਾ ਸੀ ਪਹੁੰਚ ਸਕਦੇ, ਨਾ ਹੀ ਬੀ ਤੋਂ ਡੀ ਪਹੁੰਚ ਸਕਦੇ। ਇਹ ਜ਼ਰੂਰੀ ਨਹੀਂ ਹੈ ਕਿ ਕਨੈਕਟਡ ਦੇ ਲਈ ਡਾਇਰੈਕਟ ਐਜ ਹੋਵੇ, ਪਾਥ ਹੋਵੇ, ਪਾਥ ਐਗਜ਼ਿਸਟ ਹੋਣਾ ਚਾਹੀਦਾ ਵਿੱਚ, ਭਾਵੇਂ ਆਪਾਂ ਦੋ ਤਿੰਨ ਚਾਰ ਜਿੰਨੇ ਮਰਜ਼ੀ ਹੋਰ ਵਰਟਿਸਿਸ ਨੂੰ ਐਜਿਸ ਨੂੰ ਇਨਕਲੂਡ ਕਰ ਸਕਦੇ ਹਾਂ। ਨੈਕਸਟ ਆਪਣੇ ਕੋਲ ਹੁੰਦਾ ਇੱਕ ਕੰਪਲੀਟ ਗ੍ਰਾਫ, ਇਹਦੇ ਵਿੱਚ ਕੀ ਹੈ ਜਿੰਨੇ ਵੀ ਵਰਟਿਸਿਸ ਹੋਣਗੇ ਉਹ ਆਪਸ ਦੇ ਵਿੱਚ ਸਾਰੇ ਹੀ ਵਰਟਿਸਿਸ ਇੱਕ ਦੂਜੇ ਨਾਲ ਕਨੈਕਟ ਹੋਣਗੇ ਯੂਜ਼ਿੰਗ ਇਹ ਸੈਪਰੇਟ ਐਜ। ਕਹਿਣ ਦਾ ਮਤਲਬ ਕੀ ਹੈ ਕਿ ਸਾਰੀਆਂ ਨੋਡਸ ਤੋਂ ਸਾਰੀਆਂ ਹੀ ਬਾਕੀ ਨੋਡਸ ਤੱਕ ਇੱਕ ਸੈਪਰੇਟ ਐਜ ਹੋਏਗਾ। ਓਕੇ, ਸੋ ਇਸ ਕੇਸ ਦੇ ਵਿੱਚ ਤੁਸੀਂ ਨੈਟਵਰਕਿੰਗ ਦੇ ਵਿੱਚ ਆਪਾਂ ਪੜ੍ਹੀ ਸੀ ਕੰਪਲੀਟਲੀ ਕਨੈਕਟਡ ਟੋਪੋਲੋਜੀ, ਉਹ ਜਿਹੜੀ ਹੈ ਕੰਪਲੀਟ ਗ੍ਰਾਫ ਦੀ ਇੱਕ ਐਗਜ਼ਾਮਪਲ ਹੈ ਜਿੱਥੇ ਸਾਰੇ ਹੀ ਪੀਸੀ ਆਪਾਂ ਇੰਡੀਵਿਜੁਅਲ ਵਾਇਰ ਦੇ ਥਰੂ ਕਨੈਕਟ ਕਰਦੇ ਸੀਗੇ। ਇਸ ਕੇਸ ਦੇ ਵਿੱਚ ਇਹਦੀਆਂ ਨੰਬਰ ਆਫ ਜਿਹੜੀਆਂ ਐਜਿਸ ਨੇ ਉਹ ਆਪਣੇ ਕੋਲ ਐਨ ਇੰਟੂ ਐਨ ਮਾਈਨਸ 1 ਡਿਵਾਈਡ ਬਾਈ 2 ਹੋ ਜਾਂਦੀਆਂ ਨੇ। ਬਟ ਡਾਇਰੈਕਟਡ ਗ੍ਰਾਫ ਦੇ ਵਿੱਚ ਕਿਉਂਕਿ ਆਪਣੂੰ ਸੈਪਰੇਟ ਐਜ ਦਿਖਾਉਣਾ ਪੈਂਦਾ, ਡਾਇਰੈਕਟਡ ਗ੍ਰਾਫ ਦੇ ਵਿੱਚ ਕੀ ਹੈ ਕਿ ਕਿਉਂਕਿ ਇੱਕ ਅਨਡਾਇਰੈਕਟਡ ਗ੍ਰਾਫ ਦੇ ਵਿੱਚ ਤਾਂ ਏ ਬੀ ਤੋਂ ਜਾਣ ਦੇ ਲਈ ਔਰ ਬੀ ਤੋਂ ਏ ਜਾਣ ਦੇ ਲਈ ਆਪਾਂ ਸੇਮ ਐਜ ਦਾ ਯੂਜ਼ ਕਰਦੇ ਹਾਂ, ਬਟ ਡਾਇਰੈਕਟਡ ਗ੍ਰਾਫ ਦੇ ਵਿੱਚ ਮੈਨੂੰ ਦੋ ਅਲੱਗ ਅਲੱਗ ਐਜਿਸ ਚਾਹੀਦੇ ਨੇ। ਸੋ ਇਹ ਨੰਬਰ ਆਫ ਐਜਿਸ ਨੇ ਇਹਦੇ ਵਿੱਚ ਡਬਲ ਹੋ ਜਾਂਦੇ ਨੇ ਐਨ ਇੰਟੂ ਐਨ ਮਾਈਨਸ 1। ਤਾਂ ਇੱਕ ਟ੍ਰੀ ਜਿਹੜਾ ਹੈ ਆਪਾਂ ਪੜ੍ਹਿਆ ਸੀ ਪਹਿਲਾਂ, ਟ੍ਰੀ ਵੀ ਇੱਕ ਟਾਈਪ ਦਾ ਗ੍ਰਾਫ ਹੀ ਹੈ ਜਿਹਦੇ ਵਿੱਚ ਕੀ ਹੈ ਬਸ ਪ੍ਰੋਪਰਟੀ ਕਿ ਉਹ ਦੇ ਵਿੱਚ ਸਾਈਕਲ ਨਹੀਂ ਹੁੰਦਾ। ਟ੍ਰੀ ਦੇ ਵਿੱਚ ਆਪਾਂ ਕੀ ਕਰਦੇ ਹਾਂ ਕਿ ਇੱਕ ਨੋਡ ਨੂੰ ਚੂਜ਼ ਕਰਦੇ ਹਾਂ ਰੂਟ ਨੋਡ, ਐਂਡ ਉਸ ਦੇ ਵਿੱਚ ਆਪਣੇ ਕੋਲ ਸਾਈਕਲ ਨਹੀਂ ਹੁੰਦਾ। ਸਾਈਕਲ ਨਾ ਹੁੰਦਾ ਮਤਲਬ ਕੀ ਹੈ ਕਿ ਕਿਸੇ ਵੀ ਨੋਡਸ ਨੂੰ ਦੂਸਰੀ ਨੋਡ ਤੱਕ ਪਹੁੰਚਣ ਦੇ ਲਈ ਇੱਕ ਯੂਨੀਕ ਪਾਥ ਹੋਏਗਾ। ਮੰਨ ਲਓ ਆਪਾਂ ਨੇ 6 to 4 ਜਾਣਾ, ਤਾਂ 6 to 4 ਆਪਾਂ 6 to ਪਹਿਲਾਂ 2 ਜਾਵਾਂਗੇ, ਫਿਰ 2 to 0, 0 to 1, 1 to 4 ਦੇ ਥਰੂ ਆਪਾਂ 6 to 4 ਜਾ ਸਕਦੇ ਹਾਂ। ਸਿਰਫ ਇੱਕ ਪਾਥ ਹੀ ਹੋਏਗਾ ਕਿਸੇ ਵੀ ਨੋਡ ਨੂੰ ਦੂਸਰੀ ਨੋਡ ਤੱਕ ਜਾਣ ਦਾ। ਬਟ ਜਿਹੜਾ ਗ੍ਰਾਫ ਹੈ, ਗ੍ਰਾਫ ਦੇ ਵਿੱਚ ਕੀ ਹੈ ਆਪਣੇ ਕੋਲ ਡਿਫਰੈਂਟ ਪਾਥ ਹੋ ਸਕਦੇ ਨੇ, ਇੱਕ ਤੋਂ ਜ਼ਿਆਦਾ ਵੀ ਐਗਜ਼ਿਸਟ ਕਰ ਸਕਦੇ ਨੇ, ਔਰ ਟ੍ਰੀ ਦੇ ਵਿੱਚ ਕੀ ਹੈ ਸਾਈਕਲ ਨਹੀਂ ਹੁੰਦਾ। ਤਾਂ ਇਹ ਜਿਹੜਾ ਗ੍ਰਾਫ ਹੈ ਇੱਕ ਟ੍ਰੀ ਆਪਾਂ ਕਹਿ ਸਕਦੇ ਹਾਂ, ਔਰ ਉਸਨੂੰ ਵੀ ਆਪਾਂ ਗ੍ਰਾਫਿਕਲੀ ਰਿਪ੍ਰਜੈਂਟ ਕਰ ਸਕਦੇ ਹਾਂ। 6 ਇਹਦੇ ਵਿੱਚ ਨੋਡਸ ਨੇ ਔਰ ਜਿਸ ਨੂੰ ਆਪਾਂ ਵਰਟਿਸਿਸ ਕਹਿ ਸਕਦੇ ਹਾਂ, ਔਰ ਐਜਿਸ ਨੇ ਇਹਦੇ ਵਿੱਚ 6 ਐਜਿਸ ਨੇ, 7 ਵਰਟਿਸਿਸ ਨੇ, 1 2 3 4 5 6 ਇਹਦੇ ਵਿੱਚ ਐਜਿਸ ਨੇ। ਓਕੇ, ਤਾਂ ਇੱਕ ਹੁੰਦਾ ਟੋਪਿਕ ਸਬ ਗ੍ਰਾਫ ਦਾ। ਸਬ ਗ੍ਰਾਫ ਬੇਸਿਕਲੀ ਕੀ ਹੈ ਕਿ ਆਪਾਂ ਇੱਕ ਐਗਜ਼ਿਸਟਿੰਗ ਗ੍ਰਾਫ ਤੋਂ ਕਈ ਸਾਰੇ ਉਸਦੇ ਸਬ ਗ੍ਰਾਫ ਬਣਾ ਸਕਦੇ ਹਾਂ, ਜਿੱਥੇ ਕਿ ਉਹਦੇ ਵਿੱਚ ਆਪਾਂ ਨੇ ਜ਼ਰੂਰੀ ਨਹੀਂ ਕਿ ਸਾਰੇ ਵਰਟਿਸਿਸ ਯੂਜ਼ ਕਰਨੇ ਨੇ, ਕੁਝ ਕੁ ਵਰਟਿਸਿਸ ਚੂਜ਼ ਕਰ ਲਏ ਔਰ ਕੁਝ ਕੁ ਐਜਿਸ ਚੂਜ਼ ਕਰ ਲਏ ਔਰ ਉਹਨਾਂ ਨੂੰ ਲੈ ਕੇ ਆਪਾਂ ਨੇ ਇੱਕ ਹੋਰ ਗ੍ਰਾਫ ਬਣਾਤਾ ਜਿਹਨੂੰ ਆਪਾਂ ਕਹਿ ਸਕਦੇ ਹਾਂ ਕਿ ਓਰੀਜਨਲ ਗ੍ਰਾਫ ਦਾ ਇਹ ਸਬ ਗ੍ਰਾਫ ਹੈ। ਤਾਂ ਇੱਥੇ ਕੀ ਆਪਾਂ ਇਹਦੇ ਵਿੱਚ ਸਿਰਫ ਇੱਕ ਵਰਟਿਸਿਸ ਚੂਜ਼ ਵਰਟੈਕਸ ਚੂਜ਼ ਕੀਤਾ 0, ਇੱਥੇ ਆਪਾਂ 3 ਵਰਟੈਕਸ ਚੂਜ਼ ਕਰ ਲਏ ਔਰ 2 ਐਜਿਸ ਚੂਜ਼ ਕਰਕੇ ਇਹ ਸਬ ਗ੍ਰਾਫ ਬਣਾਤਾ। ਇਹ ਸਾਰੇ ਹੀ ਆਪਣੇ ਕੋਲ G1 ਦੇ ਸਬ ਗ੍ਰਾਫਸ ਨੇ। ਇਸੇ ਤਰੀਕੇ ਨਾਲ ਡਾਇਰੈਕਟਡ ਐਜ ਦੇ ਕੇਸ ਦੇ ਵਿੱਚ ਆਪਣੇ ਕੋਲ ਕੀ ਹੈ ਕਿ ਗ੍ਰਾਫ ਦੇ ਵਿੱਚੋਂ ਹੀ ਆਪਾਂ ਕੋਈ ਨਵਾਂ ਐਜ ਜਾਂ ਨਵਾਂ ਵਰਟੈਕਸ ਨਹੀਂ ਇਨਕਲੂਡ ਕਰ ਸਕਦੇ ਸਬ ਗ੍ਰਾਫਸ ਦੇ ਵਿੱਚ, ਫਿਰ ਉਸ ਕੇਸ 'ਚੋਂ ਸਬ ਗ੍ਰਾਫ ਨਹੀਂ ਰਹਿਣਾ, ਉਹ ਇੱਕ ਨਵਾਂ ਇੱਕ ਸੈਪਰੇਟ ਗ੍ਰਾਫ ਬਣ ਜਾਏਗਾ। ਸਬ ਗ੍ਰਾਫ ਹੋਣ ਦੇ ਲਈ ਕੀ ਹੈ ਕਿ ਇਹ ਜਿਹੜੇ ਆਪਾਂ ਵਰਟਿਸਿਸ ਅਤੇ ਐਜਿਸ ਚੂਜ਼ ਕਰਨੇ ਨੇ ਇਹ ਓਰੀਜਨਲ ਨੰਬਰ ਆਫ ਵਰਟਿਸਿਸ ਦੇ ਸਬਸੈਟਸ ਹੀ ਹੋ ਸਕਦੇ ਨੇ। ਓਕੇ, ਤਾਂ ਇਹ ਨੀਚੇ ਐਗਜ਼ਾਮਪਲ ਹੈ ਆਪਣੇ ਕੋਲ ਡਾਇਰੈਕਟਡ ਗ੍ਰਾਫ ਦੇ G3 ਦੇ ਸਬ ਗ੍ਰਾਫ ਦੀ। ਨੈਕਸਟ ਆਪਣੇ ਕੋਲ ਆਉਂਦਾ ਵੇਟਡ ਗ੍ਰਾਫ। ਵੇਟਡ ਗ੍ਰਾਫ ਦੇ ਵਿੱਚ ਕੀ ਹੈ ਕਿ ਆਪਣੇ ਕੋਲ ਜਿਹੜੇ ਐਜਿਸ ਨੇ ਜਿਹੜੇ ਦੋ ਵਰਟਿਸਿਸ ਨੂੰ ਕਨੈਕਟ ਕਰਦੇ ਨੇ, ਉਹਨਾਂ ਨੂੰ ਕਨੈਕਟ ਕਰਨ ਦੇ ਲਈ ਆਪਾਂ ਇੱਕ ਲੇਬਲ ਲਗਾਉਂਦੇ ਹਾਂ ਐਜ ਦੇ ਉੱਪਰ, ਜਿਹੜਾ ਕਿ ਰਿਪ੍ਰਜੈਂਟ ਕਰਦਾ ਕਿ ਕਿਸੇ ਕਾਸਟ ਫੈਕਟਰ ਨੂੰ ਜਾਂ ਡਿਸਟੈਂਸ ਨੂੰ, ਦੋ ਨੋਡਸ ਦੇ ਵਿੱਚ ਡਿਸਟੈਂਸ ਕਿੰਨਾ ਜਾਂ ਇੱਕ ਨੋਡ ਤੋਂ ਦੂਸਰੀ ਨੋਡ ਤੱਕ ਟਰੈਵਲ ਕਰਨ ਦੇ ਵਿੱਚ ਆਪਾਂ ਨੂੰ ਕਿੰਨੀ ਕਾਸਟ ਆਈ ਹੈ। ਪ੍ਰੈਕਟੀਕਲ ਐਗਜ਼ਾਮਪਲਸ ਦੇ ਵਿੱਚ ਵੇਟਡ ਗ੍ਰਾਫ ਦਾ ਕਾਫੀ ਰੋਲ ਹੈ। ਤਾਂ ਵੇਟ ਜਿਹੜਾ ਹੈ ਕਿਸੇ ਐਜ ਦਾ, ਉਹ ਆਪਾਂ ਕਾਸਟ ਨੂੰ ਕਹਿ ਸਕਦੇ ਹਾਂ ਕਿ ਜਿਹੜੀ ਇਨਕਲੂਡ ਹੁੰਦੀ ਹੈ ਇੱਕ ਵਰਟੈਕਸ ਤੋਂ ਦੂਸਰੇ ਵਰਟੈਕਸ ਤੱਕ ਜਾਣ ਵਾਸਤੇ। ਵੇਟਡ ਗ੍ਰਾਫ ਹੈ ਜਿਹੜਾ ਉਹ ਐਜ, ਵੇਟਡ ਐਜ ਨੂੰ ਆਪਾਂ ਰਿਪ੍ਰਜੈਂਟ ਕਰਦੇ ਹਾਂ VI to VJ, ਵਰਟੈਕਸ ਆਈ ਤੋਂ ਵਰਟੈਕਸ ਜੇ ਤੱਕ ਜਾਣ ਦੀ ਆਪਣਾ ਐਜ ਦੀ ਕਾਸਟ ਕਿੰਨੀ ਹੈ, ਦੈਟ ਇਜ਼ W। ਇਸ ਤਰੀਕੇ ਨਾਲ ਆਪਾਂ ਇਹਨੂੰ ਰਿਪ੍ਰਜੈਂਟ ਕਰ ਸਕਦੇ ਹਾਂ। V1 ਤੋਂ V2 ਤੱਕ ਜਾਣ ਦੀ ਜੇ W ਕਾਸਟ ਹੈ 10, ਔਰ ਇਹ ਐਗਜ਼ਾਮਪਲ ਸੇਮ ਡਾਇਰੈਕਟਡ ਐਜ ਦੀ ਆਪਾਂ ਦਿੱਤੀ ਹੋਈ ਹੈ। ਤਾਂ ਇੱਕ ਹੋਰ ਐਗਜ਼ਾਮਪਲ ਹੈ ਇਹਦੀ ਵੇਟਡ ਗ੍ਰਾਫ ਦੀ, ਪ੍ਰੈਕਟੀਕਲੀ ਐਪਲੀਕੇਸ਼ਨ ਆਪਾਂ ਯੂਜ਼ ਕਰ ਸਕਦੇ ਹਾਂ ਕਿ ਦੋ ਸਿਟੀਜ਼ ਦੇ ਵਿੱਚ ਡਿਸਟੈਂਸ ਕਿੰਨਾ ਹੈ, ਉਸਨੂੰ ਆਪਾਂ ਵੇਟਡ ਗ੍ਰਾਫ ਦੇ ਥਰੂ ਕੀ ਕਹਿ ਦਈਏ ਕਿ ਰਿਪ੍ਰਜੈਂਟ ਕਰ ਸਕਦੇ ਹਾਂ। ਗੂਗਲ ਮੈਪਸ ਦੇ ਵਿੱਚ ਇਸ ਤਰ੍ਹਾਂ ਦੀਆਂ ਜਿਹੜੀਆਂ ਐਪਲੀਕੇਸ਼ਨਸ ਨੇ ਉਹ ਅਕਸਰ ਯੂਜ਼ ਕੀਤੀਆਂ ਜਾਂਦੀਆਂ ਨੇ ਕਿ ਦੋ ਸਿਟੀਜ਼ ਦੇ ਵਿੱਚ ਆਪਾਂ ਟਰੈਵਲ ਕਰਦੇ ਹਾਂ ਥਰੂ ਥਰਡ ਸਿਟੀ। ਮੰਨ ਲਓ ਆਪਾਂ ਕਪੂਰਥਲਾ ਟੂ ਹੁਸ਼ਿਆਰਪੁਰ ਜਾਣਾ, ਤਾਂ ਫਸਟ ਇਹ ਵੀ ਰਸਤਾ ਬਣਦਾ, ਇੱਕ ਰਸਤਾ ਇਹ ਵੀ ਬਣਦਾ, ਤਾਂ ਓਬੀਅਸਲੀ ਆਪਾਂ ਸ਼ੋਰਟੈਸਟ ਪਾਥ ਯੂਜ਼ ਕਰਦੇ ਹਾਂ। ਤਾਂ ਉੱਥੇ ਜਿਹੜਾ ਵੇਟਡ
ग्राफ है वो बेसिकली काफ़ी हेल्पफुल रहिंदा, क्योंकि हर एक एज दे विच उसकी कॉस्ट दसी जाती है ट्रैवल की, या एक एज वर्टेक्स तो दूसरे वर्टेक्स तक जाने की। अपने को कई एलगोरिदम्स भी है ने, मिनिमम स्पैनिंग ट्री बनाने का या शॉर्टेस्ट पाथ फाइंड आउट करने का, वो आप अगे देखते हैं एक एक करके। तो वेटेड ग्राफ की है शॉर्ट के कि एक हर एक एज के आप एक उसका कॉस्ट फैक्टर इंक्लूड करते हैं नमेरिकल नंबरस के कि वो कॉस्ट कितनी है अगर आप उस एज को ट्रैवल करना है। तो एक होंगे अपने को मल्टीग्राफ, तो मल्टीग्राफ के कि अपने को एक तो ज़्यादा एजिज हो सकते हैं दो वर्डसिज न एक्सैस करन दे या कनैक्ट करन दे। जिवें फस्ट एग्जाम्पल है ए टू बी, इतने तीन एजिज ने, और सी टू डी इस ग्रा डायरेक्टेड ग्राफ के दो एजिज ने। सोर्स एंड डेस्टिनेशन सेम है और एजिज एक तो ज़्यादा ने, तो उसनों आप कहने मल्टीग्राफ। नैक्सट ग्राफ में आप प्रैक्टिकली और रैम मैमरी के किमें इंप्लीमेंट कर सकते हैं, अपने को बेसिकली दो मैथड ने एडजसेंसी मैट्रिक्स एंड लिंक लिस्ट। तो मैट्रिक्स की फॉर्म आप किमें करते हैं, मैट्रिक्स अपन पता है कि टू डायमेंशनल एरे भी आप कह दें जिसकी डायमेंशन होंगी है एन इंटू एन, यानी कि अगर अपने को एन वर्डसिज ने और एन नोड्स ने तो एन क्रॉस एन की आप एक मैट्रिक्स लवेंगे इस सारे ग्राफ को सेव करने वास्ते, पहली चीज़। दूसरी चीज़ वो मैट्रिक्स के जिहड़ियां वैल्यूज़ ने वो कितनियां होणगियां, अगर तो कोई एक वर्टेक्स वर्टेक्स आई वर्टेक्स जे ये दोनों कनैक्टड ने, मीनस ये दोनों बिलोंग करते हैं एज के सबसैट में, मीनस वी आई टू लैके वी जे तक कोई एज है अपने को, आप उत्थे एंट्री कितनी कर देंगे वन अदरवाइज जीरो। तो डायरैक्टड ग्राफ के केस के डायरैक्ट एज न रिप्रजेंट करता, कहना मतलब की है कि जोड़े दो वर्ड्स आपस के कनैक्टड ने उत्थे उत्थे एंट्री वन वन आ जाएगी, और जिते जिते जो वर्टेक्स एक दूसरे नाल नहीं कनैक्ट उत्थे एंट्री कितनी आ जाएगी जीरो। और ये जिहड़ियां एंट्रीज ने ये आपां दोनों डायरेक्शन दे विच करनियां ने, जीरो टू वन जाने दे लई भी एंट्री वन है और वन टू जीरो जाने दे लई भी एंट्री वन है। ओके, तो इस तरीके नाल आपां जिहड़ी जिहड़ी नोड एक दूसरे नाल कनैक्टड है उहदे कोरसपोंडिंग आपां इधर सोर्स कह सकते हैं इधर डेस्टिनेशन लिख सकते हैं। तो जिहड़ी नोड एक दूसरे नाल कनैक्टड है उत्थे आपां एंट्री वन कर देंगे अदरवाइज जीरो कर देंगे। नैक्सट डायरेक्टड जिहड़ा है एच उहदी एंट्री है उपर लिखिया हुई ने सोर्स नोड्स। ओके, और नीचे है सॉरी इधर है ने सोर्स नोड और इधर है ने डेस्टिनेशन नोड। तो इतने की है कि जीरो तो आप वन तक जा सकते हैं सो एंट्री वन है, जीरो तो टू तक जा सकते हैं नो सीधा एज नहीं है जीरो एंट्री है, तो वन तो आप जीरो तक जा सकते हैं एंट्री हैगी है वन, वन तो वन तक कोई एज नहीं है जीरो है, वन तो टू तक है वन आ गई, तो टू तो आप किसी भी एज तक नहीं जा सकते वर्टेक्स तक, तो उत्थे एंट्रीज की ने जीरो ने। तो इतने आप चूज़ कर सकते हैं कि एक साइड पर आप सोर्स वर्टेक्स लिख सकते हैं तो एक साइड पर डेस्टिनेशन लिख सकते हैं। तो एक होर अनडायरेक्टेड ग्राफ की एग्जाम्पल है, तो ये ये बेसिकली एक ग्राफ है दो ग्राफ नहीं है, ठीक है, बट एक ही है डिसकनैक्टड ग्राफ है, ये अपने को किसी भी नोड तो किसी भी नोड दूसरी नोड तक जाने का रस्ता सारिया नोड्स के लिए नहीं है। ओके, जिहड़ियां इधर वाली नोड्स ने ये आपस के ही एक कनैक्टड कॉम्पोनेंट को रिप्रजेंट कर रही हैं, और इधर वाली नोड्स आपस के कनैक्टड कॉम्पोनेंट को रिप्रजेंट कर रही हैं। सिमिलर जिमें वन तो आप फाइव तक नहीं जा सकते, या ना ही वन तो फोर तक जा सकते, ना ही वन तो सिक्स, ना ही वन तो सैवन, सो वन नंबर नोड के लिए यह सारिया फोर फाइव सिक्स सैवन एंट्रीज कि ने जीरो ने। कहने का मतलब की है अगर अपने को किसी सोर्स नोड तो डेस्टिनेशन नोड तक जाने का सीधा एज हैगा तो आप उत्थे एंट्री कितनी कर देने वन अदरवाइज जीरो। तो एडजसेंसी मैट्रिक्स एक बड़ी सिंपल फॉर्म है, ठीक है, सिंपली आप इनू इंप्लीमेंट कर सकते हैं, बट इस दे विच की है कि प्रैक्टिकली आप जीरो और वन नहीं स्टोर करते, प्रैक्टिकली आप करते हैं वेट स्टोर करते हैं। बेसिकली कई सारे इस तरह की एप्लीकेशन ने जिथे अपन एजिज़ को एक्सैस करना पैंता है या सोर्स टू डेस्टिनेशन नोड ट्रैवल करना पैंता है, तो उत्ते बेसिकली जीरो और वन नाल अपना काम नहीं चलता कि सीधा पाथ हैगा या नहीं हैगा, उत्थे अपन बिच कोई ना कोई कॉस्ट भी चैक करनी पैंदी है कि एक नोड तो दूसरी नोड तक जाने की अपनी कॉस्ट कितनी आएगी। ओके, तो उही कॉस्ट आप वेटेड ग्राफ की हेल्प के नाल यूज़ कर सकते हैं। तो इतने आप कर सकते हैं कि इन ए वेटेड ग्राफ इफ एन एज इज़ गिवन वेट एग्जिस्ट बिटवीन इफ ए गिवन वेट एग्जिस्ट बिटवीन टू वर्सेज दैन वी स्टोर दैट वेट एज ए एंट्री इन द वेटड एडजसेंस मैट्रिक्स इंस्टेड ऑफ वन। वन एंट्री लिखने की बजाय आप उसका वेट लिख दें एज ए नोड आई तो नोड जे तक जाने का वेट कि।
अगर कोई नोड आपस दे विच कनेक्टेड नहीं है तो बेसिकली जिहड़ी पिछे आपां एग्जांपल करी सी तो प्रैक्टिकली जीरो का मतलब की आ जाता है कि किसी नोड नूं किसी दूसरी नोड तक जाने का डिस्टेंस जीरो है। कहने का मतलब की है कि उत्थों तों उत्थों तक जाने का डिस्टेंस जीरो है। वो प्रैक्टिकली ये काफ़ी कन्फ्यूजन क्रिएट करता है। तो मतलब जितों एक नोड तो दूसरी नोड तक जाने का एज है ही नहीं तो वो कॉस्ट जीरो क्यों लिखनी आपां ने। वो कॉस्ट आपां कोई इस तरह का नंबर लिखिए जिहड़ा कि रिप्रेजेंट कर रही है इनफाइनाइट कॉस्ट नूं जां कि ये एज एग्जिस्ट ही नहीं करता। तो उत्थे आपां सैकेंड वेटड ग्राफ की हेल्प के माइनस वन यूज़ कर सकते हैं एक रिप्रजेंट करने के लिए कि यह एज एग्जिस्ट नहीं करता दो नोड्स के आप एक इनफाइनाइट कॉस्ट में भी इंट्रोड्यूस कर सकते हैं अगर दो नोड्स के एज एग्जिस्ट नहीं करता। तो यह आप लिखा कि ए आई जे एंट्री एरे के कितनी होगी डबल्यू जे वी आई तो वी जे तक की कॉस्ट जी वेट है डबल्यू तो वह बिलोंग करती है एजिज़ के सैट में अदरवाइज माइनस वन भी चूज़ कर सकते हैं और इनफाइनाइट नंबर भी कोई चूज़ कर सकते हैं या कह दिए कि मैक्सीम डिस्टेंस आप जिन्ना पॉसीबल है वो भी चूज़ कर सकते हैं। कई ये हम एक डायरेक्शन डायरेक्टेड ग्राफ की एडजसेंसी मैट्रिक्स है जिदे की है आप जिहड़ियां नोड्स एक दूसरे नाल डायरैक्टली कनैक्टड नहीं है जिवें डी तो बी तक जाने का डिस्टेंस नहीं है तो डी तो बी तक की कॉस्ट कितनी है इनफाइनाइट रिप्रेजेंट की हुई है कि इतने अपन नहीं ट्रैवल कर सकते। तो सैकेंड एग्जाम्पल हैगी है वेटड ग्राफ बट एक अनडायरैक्टड है अनडायरैक्टड वेटड ग्राफ है। इतने भी सेम आप कह दिए कि जिहड़ियां नोड्स तो आप ए टू ए तक कोई एज नहीं है सो उत्थे कॉस्ट आप इनफाइनाइट रिप्रेजेंट करती बी टू डी बी टू डी कोई भी एज नहीं है सो उत्थे भी इनफाइनाइट कॉस्ट है। बाकी सारिया कॉस्ट ने जिहड़ियां आप कह दिए कि इन्हां दे उपर एजिज के उपर लिखिया हुई ने उही कॉस्ट आप मैट्रिक्स के जिहड़ियां एंट्रीज ने उत्थे लिखनिया ने। तो इस दे नाल आप कई होर सारिया एप्लीकेशन जिवें शॉर्टेस्ट पाथ फाइंड आउट करना दो सिटीज़ के दो नोट्स के आप इंप्लीमेंट कर सकते हैं। तो सैकेंड जी टैक्नीक आँगी है ग्राफ में सेव करन दी वो है अपनी एडजसेंसी लिस्ट। ये कि आप लिंक लिस्ट यूज़ करते हैं एरे को सेव करन दे लिए आप बेसिकली दो मैं डायग्राम के थ्रू ही समझा आप बेसिकली दो लिंक लिस्ट यूज़ करते हैं। पहली लिंक लिस्ट के आप वर्टसिज सेव करते हैं जिन्हें भी वर्टैक्स अपने को होंगे ने ओके द वर्टैक्स लिस्ट इज़ सिंगली लिंक लिस्ट मेनटेनिंग आल द वर्टसिज इन द लिस्ट इररिस्पैक्टिव ऑफ एनी ऑर्डर। ये जरूरी नहीं कि सॉर्टेड ऑर्डर के ही हो क्योंकि ग्राफ के आप यही कह सकते कि नोड फस्ट है या कि नोड दूसरी है ओके तो ये ऑर्डर जरूरी नहीं है। तो फरदर मोर सैक ईच नोड ऑफ द वर्टैक्स लिस्ट एनअर लिंक लिस्ट नोड एज एडजसेंसी लिस्ट एमिनेट्स दैट मेनटेन आल द वर्टसिज एडजसेंट टू वर्टैक्स स्टोर्ड इन द सोर्स नोड। कहने का मतलब की है कि यह सारी जिहड़ियां आपां वर्टसिज सेव किए ने वर्टैक्स लिस्ट के एक एक जिहड़ी वैल्यू है वह बेसिकली एक अलग तो लिंक लिस्ट नूं पॉइंट करेगी जिदे की है लिस्ट होएगी उन्हां वर्टसिज की जिहड़े ये कनैक्टड ने। हुण जिवें फॉर एग्जाम्पल जीरो वाली जिहड़ी नोड है वह वन नाल कनैक्टड है टू नाल कनैक्टड है तो थ्री नाल कनैक्टड। तो जीरो वाली लिंक लिस्ट के अपने को जीरो वन टू एंड थ्री की एंट्री हैगी। इस तरीके टू नोड अपने को जीरो वन एंड थ्री नाल कनैक्टड है सो टू वाली नोड जीरो वन एंड थ्री एंट्री वो हैगी। कहने का मतलब कि आप लिंक लिस्ट जिवें टू डिमेंशनल आ रहा उम्मीद इसमें कह सकते हैं कि लिंक लिस्ट ऑफ लिंक लिस्ट ओके। ये एक लिंक लिस्ट है जिस दे विच आपां वर्टसिस सेव करते हैं और इन्हां दे विच जिहड़ी एंट्री है वो स्टार्टिंग नोड नूं पॉइंट कर रही है अनदर लिंक लिस्ट जिहदे विच उन्हां लिंक लिस्ट दे या उन्हां वर्टसिस दे आपां कह दईए कि नेम्स ने जिहदे नाल इहदा कनैक्शन है जिहदे नाल इहनां दे एजिज ने। आपां एक दूसरी एग्जाम्पल होर देखते हैं उहदे च होर ज़्यादा क्लैरिफाई हो जाऊगा। ये जिवें सैकंड एग्जाम्पल है इस दे विच जीरो नंबर नोड तो वन नंबर नोड तक एज है सो जीरो वाली जिहड़ी लिंक लिस्ट है उहदे विच सिर्फ एक एज ही पाया गया। तो वन वाली दे विच वन कनैक्टड है जीरो दे नाल एंड वन कनैक्टड है टू दे नाल सो वन वाली लिंक लिस्ट दे विच जीरो ते टू है टू किसी भी नोड नाल कनैक्टड नहीं है सो टू वाली लिंक लिस्ट की है अपनी एम्प्टी है। उस तरीके नाल ये आप एक एग्जाम्पल होर देख सकते हैं आप पिछले भी करी से एग्जाम्पल है डिसकनैक्टड ग्राफ की ये जी जीरो नोड है वह वन ते टू नाल कनैक्टड है सो वो लिस्ट इतने आ गई। वन नंबर नोड जीरो ते थ्री नाल कनैक्टड है वो लिस्ट इतने आ गई। सो एक लिंक लिस्ट नूं यूज़ करके आप जिहड़ा है की कहने एरे सॉरी ग्राफ नूं इंप्लीमेंट करते हैं यूजिंग लिंक लिस्ट। एक होर एग्जाम्पल है ये भी तुसीं ईजीली देख सकते हो कि जिहड़ी नोड हैगी है जीरो नंबर वाली वन ते टू नाल कनैक्टड है तो वन ते टू नाल जीरो वी जीरो कनैक्टड है तो वह अपने को आ गया ओके। नैक्सट एक होर एग्जाम्पल है यह है डायरैक्टड ग्राफ की ये की है अपने को डायरैक्टड ग्राफ है जीरो वाली नोड है जी
ओके ये डायरेक्टेड भी है एंड वेटेड ग्राफ भी है। डायरेक्टेड या इनडायरेक्टेड कोई भी होवे, वेटेड ग्राफ की फॉर्म के आप लिंक लिस्ट के तीन एलीमेंट्स लवेंगे। पहला तो आ जाएगा कि कि नोड नालों कनैक्टड है, दूसरा आ जाएगा उत्थों का वेट कि उस नोड तक ट्रैवल करने का वेट किन्ना है। ओके और तीसरे नंबर पर आ जाएगा एड्रैस टू नैक्सट नोड। ओके तो इतने आप देखते हैं कि जिमें थ्री नंबर नोड है। ओके थ्री नंबर नोड तो दो एज जा रहे हैं, एक जा रहा है पाँच नंबर नोड तक, एक जा रहा है चार नंबर नोड तक। तो चार वाला पहला लिखा हुआ वो कॉस्ट किनी है जाने की, चार वो भी लिखी हुई है। और पाँच नंबर नोड तक जाने वाला एज उसकी कॉस्ट हैगी है एट, वो भी इतने लिखी हुई है। तो वेटड ग्राफ के केस के आप लिंक लिस्ट के एक एलीमेंट होर एड कर देने जिद उस एज का वेट या कॉस्ट जी है उस नोड तक ट्रैवल करने की लिखी होंगी। एक एग्जाम्पल होर है वेटड अनडायरेक्टेड ग्राफ की, ये एजिज ने जो वो सीधी लाइनों की बजाय थोड़ा जा बेंड के बनाए हुए हैं, बट डायग्राम ईजीली समझ आ रही है। तो जिम्मे आप कह दिए कि थ्री नंबर नोड है वह फाइव नंबर नोड तक कनैक्ट है, तो थ्री दे और थ्री नंबर नोड कनैक्ट है जीरो नंबर नोड नाल। तो थ्री की लिंक लिस्ट के है जीरो नाल कनैक्ट है, जीरो नाल का वेट आ गया नाइन एंड फाइव नोड तक का वेट आ गया सैवन, वो आप कनैक्ट कर सकते। और फाइव वाली नोड के भी थ्री की एंट्री होएगी। फाइव वाली नोड है जी दो नोड्स इधर और इधर होर कनैक्टड है, बट थ्री नाल भी कनैक्टड है जिहदा वेट की है सैवन लिखा। कहने का मतलब की है कि एक नोड की एंट्री यू वी अगर दो नोड्स कनैक्टड ने तो वो एंट्री वी नोड की लिंक लिस्ट के भी होएगी और यू नोड की लिंक लिस्ट के भी अपन करनी पैंती है। ओके हुण इन्हां दोनों रिप्रजेंटेशन ने जिहड़ियां मैट्रिक्स से आप कह दिए लिंकड रिप्रजेंटेशन, इन्हां दोनों के एडवांटेजिस एंड इन्हों दोनों की की कितने केड़ी बैटर है वो अपन देखते हैं। ऑब्वियसली मैट्रिक्स की जी रिप्रजेंटेशन वो ईजी है, लिंक्ड लिस्ट को मैनेज करना थोड़ा जा कंपलैक्स हो जाता है। अगर अपने को ग्राफ कुछ इस तरीके का है कि वो बहुत ही ज़्यादा एजिज ने, ओके मैक्सिमम एज आप देख के आए एन इन टू एन माइनस वन बाय टू हो सकते हैं अनडायरेक्टेड ग्राफ के, तो अगर अपने को नीयरली मैक्सिमम या बहुत ज़्यादा गिनती के एजिज है तो आप कह सकते हैं कि मैट्रिक्स यूज़ करना बैटर है, क्योंकि लिंक लिस्ट एक तो ज़्यादा मैमरी भी लेंदी है क्योंकि एड्रेसिज सेव करने पैंते हैं और उसको मैनेज करना भी थोड़ा जा कॉम्पलैक्स रहता है। बट लिंक लिस्ट जिते अपने को बहुत घट एजिज ने उत्थे आप लिंक लिस्ट नू यूज़ कर सकते हैं, बट ये कोई इन्हां दे खास एडवांटेजेस नहीं है। अगर आप कोई एज चैक करना है कि एज एग्जिस्ट करता है किसी एक नोड दे विच, तो इत्थे प्रॉब्लम की आएगी कि एरे दे विच तो आप डायरैक्टली उस एंट्री नू देख सकते हैं कि यू तो लैके वी तक का एज हैगा, तो आप एरे इंडैक्स की यू वी एंट्री नू चैक कर लेंगे कि वो वन है या जीरो है, या अगर वेटड ग्राफ है तो वह वेट लिखा होगा, अदरवाइज इनफाइनाइट या माइनस वन या कोई होर नंबर होगा। बट लिंक लिस्ट के केस के आप पूरी लिंक लिस्ट चैक करनी पेगी। मान लो फॉर एग्जाम्पल यही है, तो आप कह दिए कि थ्री जी फाइव नंबर नोड है वह थ्री नाल कनैक्टड है या नहीं है, तो फाइव वाली लिंक लिस्ट मैं पूरी देखनी पेगी। इतने भी थ्री नहीं हैगा, इतने भी थ्री वाली नोड नहीं है, लास्ट पर है फाइव वाली नोड थ्री नाल कनैक्टड है या नहीं है, ये चैक करने वास्ते अपन पूरी लिंक लिस्ट देखनी पई फाइव नंबर नोड के कोरस्पोंडिंग। ओके सो उत्थे इहदी कंपलैक्सिटी थोड़ी जी वध जाती है लिंकड की। तो नैक्सट लिंकड रिप्रजेंटेशन फिर फायदा कितने दिंदी है, लास्ट जिहड़ा फोर्थ पॉइंट है नवी नोड नू इनसर्ट डिलीट करना लिंक लिस्ट के ईजी रहा है। आप पहला भी किया कि अगर मान लो अपने को एन इन टू एन साइज का अपने एरे ले लिया, अगर एक नवी नोड अपन एन प्लस वन नोड इनसर्ट करनी पेगी, तो ऑब्वियसली पुरानी जी आप मैमरी रिजर्व करवाई सी एन इन टू एन एरे की, उत्ते आप एक एक्सट्रा नोड एड नहीं कर सकते। ओके या तो आपको एक एन प्लस वन इन टू एन प्लस वन साइज का एक नवा एरे लेना पेगा, वो पुरानी वैल्यूज कॉपी करनी पैनगियां और नवी नोड में एक तरीके एड करना पेगा। बट लिंकड रिप्रजेंटेशन के क्योंकि नोड्स ने जिड़िया वो बेसिकली की है अपने को अगर कोई एलीमेंट नवा एड हों तो बेसिकली ए वाली नोड्स भी आपस लिंक ने, यह भी एक लिंक लिस्ट है, तो इतने आप एक नवी सिक्स्थ नंबर नोड बना के इतों एक डायनामिकली लिंक लिस्ट क्रिएट कर सकते हैं जिस जिस एलीमेंट्स के नाल ये नोड सिक्स नंबर वाली कनैक्टड है। ओके सो कहने का मतलब की है कि लिंकड रिप्रजेंटेशन के नवें एजिज़ नूं ते नवें नवी नोड नूं खास करके इंट्रोड्यूस करना ईजी रहिंदा है। ओके नैक्सट आउंदे ने अपने कोले ग्राफ के उपर आप किहड़े ऑपरेशन परफॉर्म कर सकते हैं, एक किसी नोड नूं या वर्टेक्स नूं इनसर्ट और डिलीट कर सकते हैं आप, या ट्रैवर्स भी कर सकते हैं ग्राफ नूं। एक ग्राफ है जिदी लिंक लिस्ट के रिप्रजेंटेशन बनाई हुई है। ओके जीरो नंबर नोड है जो वह जड़िया नोड्स नाल कनैक्टड है उत्थे कोरस्पोंडिंग जिहड़ा है इत्थे लिखा हुआ नोड्स इनसर्ट कीतियां हुई ने।
ਲਿੰਕ ਲਿਸਟ ਫਾਰਮ ਦੇ ਵਿੱਚ ਆਪਾਂ ਨੂੰ ਪਤਾ ਹੈ ਕਿ ਜੇ ਮੰਨ ਲਓ ਕੋਈ ਜ਼ੀਰੋ ਨੰਬਰ ਨੋਡ 1 ਨਾਲ ਕਨੈਕਟ ਹੈ ਤਾਂ ਉਹਦੀ ਐਂਟਰੀ 0 ਨੋਡ ਦੇ ਵਿੱਚ ਵੀ ਹੋਏਗੀ ਔਰ 1 ਵਾਲੀ ਨੋਡ ਦੇ ਵਿੱਚ 0 ਦੀ ਐਂਟਰੀ ਹੋਏਗੀ। ਓਕੇ, ਸੋ ਇਹਦੇ ਵਿੱਚ ਦੇਖਦੇ ਹਾਂ ਇੱਕ ਨਵਾਂ ਵਰਟੈਕਸ ਆਪਾਂ ਕਿਵੇਂ ਐਡ ਕਰ ਸਕਦੇ ਹਾਂ। ਆਪਾਂ ਨੇ ਕੀ ਕਰਨਾ ਹੈ, ਜਿਹੜੀ ਇਹ ਵਰਟੈਕਸ ਲਿਸਟ ਹੈ ਇਹਦੇ ਵਿੱਚ ਪਹਿਲਾਂ ਤਾਂ ਇੱਕ ਨਵਾਂ ਵਰਟੈਕਸ, ਕਿਉਂਕਿ ਇਹ ਵੀ ਇੱਕ ਲਿੰਕ ਲਿਸਟ ਹੈ, ਲਿੰਕ ਲਿਸਟ ਦੀ ਫਾਰਮ ਦੇ ਵਿੱਚ ਆਪਾਂ ਇੱਕ ਜਸਟ ਨਵੀਂ ਨੋਡ ਨੂੰ ਇਸ ਲਿਸਟ ਦੇ ਐਂਡ ਤੇ ਐਡ ਕਰ ਦਿਆਂਗੇ। ਔਰ ਉਹ ਜਿਹੜਾ ਨਵਾਂ ਵਰਟੈਕਸ ਹੈ ਉਹ ਇਹਨਾਂ ਚੋਂ ਕਿਹੜੇ ਕਿਹੜੇ ਹੋਰ ਆਪਾਂ ਕਹਿ ਦਈਏ ਕਿ ਐਲੀਮੈਂਟਸ ਨਾਲ ਕਨੈਕਟਡ ਹੈ ਉਹ ਆਪਾਂ ਇਸ ਦੇ ਨਾਲ ਐਡ ਕਰ ਦਿਆਂਗੇ ਇਹਦੀ ਐਡਜਸੈਂਸੀ ਲਿਸਟ ਦੇ ਨਾਲ। ਓਕੇ, ਤਾਂ ਆਪਾਂ ਦੇਖਦੇ ਹਾਂ ਇਹ ਆਪਾਂ ਲਿੰਕ ਲਿਸਟ ਰਿਪ੍ਰੈਜੈਂਟੇਸ਼ਨ 'ਚ ਸਪੋਜ਼ ਕਰੋ ਆਪਾਂ ਨੇ 8 ਜਿਹੜਾ ਹੈ ਉਹ ਐਡ ਕਰਨਾ ਹੈ ਵਰਟੈਕਸ, ਤਾਂ ਸਿੰਪਲੀ ਕੀ ਹੈ ਆਪਣੇ ਕੋਲ ਇਸ ਲਿਸਟ 'ਚ ਪਹਿਲਾਂ 8 ਐਡ ਹੋ ਜਾਏਗਾ ਵਰਟੈਕਸ ਲਿਸਟ ਦੇ ਵਿੱਚ, ਫਿਰ ਵਰਟੈਕਸ ਲਿਸਟ ਦੇ ਕੋਰਸਪੋਂਡਿੰਗ ਜਿਹੜੀ ਐਡਜਸੈਂਸੀ ਲਿਸਟ ਹੈ ਉਹਦੇ 'ਚ 7 ਅਤੇ 3 ਦੀ ਐਂਟਰੀ ਹੋ ਜਾਏਗੀ, ਕਿਉਂਕਿ ਇਹ ਇਸ ਐਜ ਨੂੰ ਇਸ ਵਰਟੈਕਸ ਨੂੰ ਆਪਾਂ ਨੇ ਇਸ 7 ਐਂਡ 3 ਨਾਲ ਕਨੈਕਟ ਕੀਤਾ ਹੈ। ਓਕੇ, ਬਟ ਇਹਦੇ ਵਿੱਚ ਕੀ ਹੈ ਆਪਾਂ ਨੂੰ 3 ਅਤੇ 7 ਦੀ ਜਿਹੜੀ ਲਿੰਕ ਲਿਸਟ ਹੈ ਉਹਦੇ ਵਿੱਚ ਵੀ ਇਸ 8 ਨੰਬਰ ਨੋਡ ਦੀ ਐਂਟਰੀ ਕਰਨੀ ਪਏਗੀ। ਓਕੇ, ਤਾਂ ਇਸ ਤਰੀਕੇ ਨਾਲ ਆਪਾਂ 8 ਨੂੰ 3 ਐਂਡ 7 ਦੀ ਐਡਜਸੈਂਸੀ ਲਿਸਟ ਦੇ ਵਿੱਚ ਐਡ ਕਰਨਾ ਹੈ ਔਰ 3 ਐਂਡ 7 ਨੂੰ 8 ਨੰਬਰ ਨੋਡ ਦੀ ਜਿਹੜੀ ਐਡਜਸੈਂਸੀ ਲਿਸਟ ਹੈ ਉਹਦੇ 'ਚ ਐਡ ਕਰਨਾ। ਦੂਸਰੀ, ਅਗਰ ਆਪਾਂ ਨੇ ਮੈਟ੍ਰਿਕਸ ਦੀ ਫਾਰਮ 'ਚ ਇੰਪਲੀਮੈਂਟ ਕਰ ਰਹੇ ਹਾਂ, ਆਪਾਂ ਨੂੰ ਪਤਾ ਕਿ ਸ਼ੁਰੂ ਦੇ ਵਿੱਚ ਅਗਰ ਆਪਾਂ ਕਈ ਵਾਰੀ ਹੁੰਦਾ ਕਿ ਅਗਰ ਮੇਰੇ ਕੋਲ ਐਨ ਐਲੀਮੈਂਟਸ ਦਾ ਗ੍ਰਾਫ ਹੈ ਐਨ ਵਰਟਿਸਿਸ ਦਾ, ਤਾਂ ਮੈਂ ਐਨ ਤੋਂ ਵੱਡੇ ਸਾਈਜ਼ ਦਾ ਐਰੇ ਵੀ ਲੈ ਸਕਦਾ ਫਿਊਚਰ ਦੇ ਵਿੱਚ ਐਡ ਹੋਣ ਵਾਲੇ ਜਿਹੜੇ ਨੋਡਸ ਨੇ ਜਾਂ ਵਰਟਿਸਿਸ ਨੇ ਉਹਨਾਂ ਨੂੰ ਹੈਂਡਲ ਕਰਨ ਵਾਸਤੇ। ਬਟ ਅਗਰ ਮੈਂ ਨਹੀਂ ਲਿਆ, ਅਗਰ ਮੇਰੇ ਕੋਲ ਐਰੇ ਜਿਹੜਾ ਉਹ ਐਨ ਕ੍ਰੋਸ ਐਨ ਦਾ ਹੈ, ਤਾਂ ਇੱਕ ਨੋਡ ਨੂੰ ਐਡ ਕਰਨ ਤੋਂ ਬਾਅਦ ਆਪਾਂ ਨੂੰ ਐਰੇ ਹੈ ਜਿਹੜਾ ਐਨ ਪਲੱਸ 1 ਇੰਟੂ ਐਨ ਪਲੱਸ 1 ਸਾਈਜ਼ ਦਾ ਜਿਹੜਾ ਹੈ ਚਾਹੀਦਾ ਹੋਏਗਾ। ਤਾਂ ਆਪਾਂ ਦੇਖਦੇ ਹਾਂ ਇਹੀ ਐਰੇ ਗ੍ਰਾਫ ਦੀ ਜਿਹੜੀ ਹੈ ਮੈਟ੍ਰਿਕਸ ਰਿਪ੍ਰੈਜੈਂਟੇਸ਼ਨ ਹੈ। ਹੁਣ ਇਹਦੇ ਵਿੱਚ ਆਪਾਂ ਜਿਹੜਾ ਨਿਊ ਬਣਾਵਾਂਗੇ ਮੈਟ੍ਰਿਕਸ ਉਹਦੇ ਵਿੱਚ ਇਹ ਸਾਰੀਆਂ ਵੈਲਿਊਜ਼ ਤਾਂ ਸੇਮ ਰਹਿਣਗੀਆਂ, ਬਟ ਸਿਰਫ ਵੈਲਿਊਜ਼ ਨੇ ਜਿਹੜੀਆਂ 8th ਨੋਡ ਜਿਹੜੀ ਆਪਾਂ ਨੈਕਸਟ ਇੰਸਰਟ ਕਰ ਰਹੇ ਹਾਂ ਉਹਦੀਆਂ ਚੇਂਜ ਹੋਣਗੀਆਂ। ਓਕੇ, ਤਾਂ ਇੱਥੇ ਜਿਹੜੀ 8 ਨੰਬਰ ਨੋਡ ਹੈ ਉਹ ਇੰਸਰਟ ਹੋਈ ਹੋਈ ਹੈ ਔਰ ਇੱਥੇ ਉਹਨਾਂ ਦੇ ਕੋਰਸਪੋਂਡਿੰਗ ਜਿਹੜੀ ਪੁਰਾਣੇ ਵਰਸਿਸ ਦੀ ਐਂਟਰੀ ਹੈ ਉਹ ਆਪਾਂ ਜਿਹੜੀ ਹੈ 8 ਨੰਬਰ ਨੋਡ ਜਿਹੜੀ ਹੈ 3 ਨੰਬਰ ਨੋਡ ਨਾਲ ਕਨੈਕਟ ਹੈ ਔਰ 7 ਨਾਲ ਕਨੈਕਟ ਹੈ, ਇਹਨੂੰ 3 ਨੰਬਰ ਨੋਡ ਵੀ 8 ਨਾਲ ਕਨੈਕਟ ਹੋ ਜਾਏਗੀ ਔਰ 7 ਨੰਬਰ ਨੋਡ ਵੀ। ਆਪਾਂ ਜਿਵੇਂ ਮੈਟ੍ਰਿਕਸ ਫਾਰਮ 'ਚ ਕੀਤਾ ਹੈ ਕਿ ਅਗਰ ਨੋਡ ਕਨੈਕਟਡ ਨੇ ਤਾਂ ਆਪਾਂ 1 ਸਟੋਰ ਕਰਾ ਦਿੰਦੇ ਹਾਂ, ਅਦਰਵਾਈਜ਼ 0। ਓਕੇ, ਇਸ ਤਰੀਕੇ ਨਾਲ ਆਪਾਂ ਨੂੰ, ਬਟ ਪ੍ਰੋਬਲਮ ਇੱਥੇ ਕੀ ਹੈ ਕਿ ਮੈਨੂੰ ਪਹਿਲਾਂ ਪੁਰਾਣਾ ਐਰੇ ਪੂਰਾ ਦੇ ਪੂਰਾ ਕਾਪੀ ਕਰਨਾ ਪਏਗਾ ਨਵੇਂ ਸੋਰੀ ਮੈਟ੍ਰਿਕਸ ਦੇ ਵਿੱਚ 2 ਡਾਇਮੈਂਸ਼ਨਲ ਐਰੇ, ਔਰ ਉਸ ਤੋਂ ਬਾਅਦ ਦੇ ਵਿੱਚ ਮੈਂ ਨਵੇਂ ਵਰਟੈਕਸ ਦੀਆਂ ਜਿਹੜੀਆਂ ਡਿਟੇਲ ਹੈ ਉਹ ਫਿਲ ਆਊਟ ਕਰ ਸਕਦਾ। ਨੈਕਸਟ ਆਪਣੇ ਕੋਲ ਆਉਂਦਾ ਕਿ ਮੈਂ ਇੱਕ ਐਜ ਇਨਸਰਟ ਕਿਵੇਂ ਕਰ ਸਕਦਾ। ਐਜ ਦੇ ਲਈ ਕੋਈ ਖਾਸ ਆਪਾਂ ਨੂੰ ਐਫਰਟ ਨਹੀਂ ਕਰਨਾ ਪੈਂਦਾ, ਆਪਾਂ ਸਿੰਪਲੀ ਐਡਜਸੈਂਸੀ ਮੈਟ੍ਰਿਕਸ ਦੇ ਵਿੱਚ ਉਸਦੀ ਐਂਟਰੀ ਕਰ ਸਕਦੇ ਹਾਂ, ਕਿਉਂਕਿ ਵਰਟੈਕਸ ਮੇਰੇ ਕੋਲ ਨਵਾਂ ਨਹੀਂ ਐਡ ਹੋ ਰਿਹਾ, ਮੇਰੇ ਕੋਲ ਐਜ ਐਡ ਹੋ ਰਿਹਾ, ਵਰਟੈਕਸ ਆਲਰੇਡੀ ਪੁਰਾਣੇ ਹੀ ਮੇਰੇ ਕੋਲ ਹੈਗੇ ਨੇ। ਸਪੋਜ਼ ਕਰੋ ਜਿਵੇਂ 4 to 0 ਜਾਂ 0 to 4 ਵਾਲਾ ਐਜ ਆਪਾਂ ਨੇ ਐਡ ਕਰਨਾ, ਤਾਂ ਸਿੰਪਲੀ ਲਿੰਕਡ ਰਿਪ੍ਰੈਜੈਂਟੇਸ਼ਨ ਦੇ ਵਿੱਚ 0 ਵਾਲੀ ਲਿੰਕ ਲਿਸਟ ਦੇ ਵਿੱਚ ਮੈਂ 4 ਦੀ ਐਂਟਰੀ ਕਰ ਦਿਆਂਗਾ ਇਸ ਤਰੀਕੇ ਨਾਲ, ਔਰ 4 ਵਾਲੀ ਲਿੰਕ ਲਿਸਟ ਦੇ ਵਿੱਚ 0 ਦੀ ਐਂਟਰੀ ਆਪਾਂ ਕਰ ਦਿਆਂਗੇ। ਔਰ ਮੈਟ੍ਰਿਕਸ ਫਾਰਮ ਦੇ ਵਿੱਚ ਸਿੰਪਲੀ ਅਗਰ ਯੂ ਐਂਡ ਵੀ ਕੋਈ ਪਰਟੀਕੂਲਰ ਵਰਟਿਸਿਸ ਨੂੰ ਆਪਾਂ ਕਨੈਕਟ ਕਰਨ ਵਾਸਤੇ ਐਜ ਇੰਟਰੋਡਿਊਸ ਕੀਤਾ, ਤਾਂ ਆਪਾਂ ਉੱਥੇ ਜਿਵੇਂ ਉਰੇ ਪੁਰਾਣੀ ਜਿਹੜੀ ਹੈ ਰਿਪ੍ਰੈਜੈਂਟੇਸ਼ਨ ਉੱਥੇ ਆਪਾਂ ਜਿਹੜੀਆਂ ਪਹਿਲਾਂ ਵੈਲਿਊਜ਼ ਨੇ ਜਿਹੜੀਆਂ ਉਹ 0 0 ਨੇ, ਔਰ ਉਸ ਤੋਂ ਬਾਅਦ 'ਚ ਹਾਈਲਾਈਟ ਹੋ ਕੇ ਵੈਲਿਊਜ਼ ਰੈੱਡ ਕਲਰ ਦੇ ਵਿੱਚ 1 1 ਹੋ ਜਾਣਗੀਆਂ। 4 ਨੋਡ 0 ਨਾਲ ਕਨੈਕਟਡ ਐਂਡ 0 4 ਨੰਬਰ ਨੋਡ ਨਾਲ ਕਨੈਕਟਡ ਹੈ। ਓਕੇ, ਨੈਕਸਟ ਆਪਣੇ ਕੋਲ ਆਉਂਦੇ ਨੇ ਗ੍ਰਾਫ ਦੀ ਟ੍ਰਾਵਰਸਲ ਮੈਥਡ। ਆਪਣੇ ਕੋਲ 2 ਮੈਥਡ ਨੇ, ਡੈਪਥ ਫਸਟ ਐਂਡ ਬ੍ਰੈਡਥ ਫਸਟ। ਤਾਂ ਡੈਪਥ ਫਸਟ ਦੇ ਵਿੱਚ ਕੀ ਹੈ ਕਿ ਆਪਾਂ ਸਿੰਪਲ ਮਕੈਨਿਜ਼ਮ ਕੀ ਹੈ ਕਿ ਆਪਾਂ ਇੱਕ ਨੋਡ ਚੂਜ਼ ਕਰਦੇ ਹਾਂ ਜਿੱਥੋਂ ਆਪਾਂ ਐਕਸੈਸ ਕਰਨਾ ਸ਼ੁਰੂ ਕਰਨਾ ਹੈ ਗ੍ਰਾਫ ਨੂੰ, ਉੱਥੋਂ ਆਪਾਂ ਉਸਦੀ ਨੇਬਰ ਨੂੰ ਐਕਸੈਸ ਕਰਦੇ ਹਾਂ, ਫਿਰ ਉਹਦੀ ਗਾਂ ਨੇਬਰ ਨੂੰ, ਫਿਰ ਉਹਦੀ ਗਾਂ ਨੇਬਰ ਨੂੰ, ਨੇਬਰ ਮਤਲਬ ਐਡਜਸੈਂਟ ਵਰਸਿਸ ਨੂੰ। ਤਾਂ ਆਪਾਂ ਇੱਕ ਪਾਥ ਦੇ ਵਿੱਚ ਹੀ ਪਹਿਲਾਂ ਡੈਪਥ ਤੱਕ ਜਾਂਦੇ ਹਾਂ, ਫਿਰ ਉਸਦਾ ਦੂਸਰਾ ਜਿਹੜਾ ਹੈ ਵਰਟੈਕਸ ਕਹਿ ਦਈਏ ਉਹ ਚੂਜ਼ ਕਰਦੇ ਹਾਂ। ਤਾਂ ਸਿੰਪਲ ਇਹਦੇ ਵਿੱਚ ਕੀ ਮਕੈਨਿਜ਼ਮ ਹੈ ਕਿ ਆਪਾਂ ਇੱਕ ਵਰਟੈਕਸ ਨੂੰ ਸਟਾਰਟਿੰਗ ਸਿੰਬਲ ਬਣਾਵਾਂਗੇ ਔਰ ਉਸਨੂੰ ਸਿੰਪਲੀ ਸਟੈਕ 'ਚ ਪਾ ਦਿਆਂਗੇ। ਸਟੈਕ ਆਪਾਂ ਯੂਜ਼ ਕਰਦੇ ਹਾਂ ਕਿਉਂਕਿ ਇਹ ਬੇਸਿਕਲੀ ਜਿਹੜਾ ਮੈਥਡ ਹੈ ਬੈਕ ਟਰੈਕਿੰਗ ਦੇ ਉੱਪਰ ਬੇਸਡ ਹੈ ਕਿ ਜਦੋਂ ਇੱਕ ਪਾਥ ਜਾਂ ਇੱਕ ਨੇਬਰ ਨੇਬਰ ਦਾ ਨੇਬਰ ਮੈਂ ਅੱਗੇ ਐਕਸੈਸ ਕਰ ਲਿਆ ਐਂਡ ਤੱਕ, ਤਾਂ ਮੈਂ ਬੈਕ ਦੂਸਰੇ ਜਿਹੜੇ ਹੈ ਨੇਬਰ ਦੇ ਉੱਪਰ ਆਊਂਗਾ ਸਟਾਰਟਿੰਗ ਸਿੰਬਲ ਦੇ। ਇਹੀ ਸਟੈਪ ਆਪਾਂ ਕਹਿ ਦਈਏ ਕਿ ਨੈਕਸਟ ਸਾਰੇ ਹੀ ਆਪਣੇ ਕੋਲ ਹੈ ਜਿਹੜੇ ਵਰਡਸਿਸ ਉਹਨਾਂ ਦੇ ਉੱਪਰ ਰਿਪੀਟ ਹੁੰਦਾ ਹੈ। ਤਾਂ ਰਿਪੀਟ 5 to 6 ਸਟੈਪਸ ਅੰਟਿਲ ਸਟੈਕ ਇਜ਼ ਐਮਪਟੀ। ਤਾਂ ਇਹ 2 ਸਟੈਪਸ ਦੇ ਵਿੱਚ ਕੀ ਹੈ ਮੇਨ ਫੰਕਸ਼ਨੈਲਿਟੀ ਹੈ ਇਹਦੀ,
ਪਹਿਲਾਂ ਆਪਾਂ ਸਟਾਰਟਿੰਗ ਸਿੰਬਲ ਬਣਾ ਲਿਆ, ਉਸਨੂੰ ਸਟੈਕ 'ਚ ਪਾ ਲਿਆ। ਉਸ ਤੋਂ ਬਾਅਦ ਦੇ ਵਿੱਚ ਆਪਾਂ ਸਟੈਕ 'ਚੋਂ ਟੌਪ 'ਤੇ ਜਿਹੜਾ ਐਲੀਮੈਂਟ ਉਸਨੂੰ ਰਿਮੂਵ ਕਰਾਂਗੇ ਔਰ ਉਹਦੇ ਉਸਨੂੰ ਪ੍ਰਿੰਟ ਕਰਾਂਗੇ ਔਰ ਉਸਦੇ ਸਾਰੇ ਨੇਬਰ ਨੇ ਜਿਹੜੇ ਉਹਨਾਂ ਨੂੰ ਸਟੈਕ ਦੇ ਵਿੱਚ ਪਾ ਦਿਆਂਗੇ ਇਫ ਇਟ ਇਜ਼ ਨੋਟ ਵਿਜ਼ਿਟਡ। ਇੱਥੇ ਇੱਕ ਕੰਸੈਪਟ ਹੋਰ ਆਉਂਦਾ ਕਿਉਂਕਿ ਗ੍ਰਾਫ ਦੇ ਵਿੱਚ ਇੱਕ ਨੋਡ ਤੱਕ ਪਹੁੰਚਣ ਦੇ ਕਈ ਰਸਤੇ ਬਣ ਸਕਦੇ ਨੇ, ਠੀਕ ਹੈ ਨਾ। ਕੁਛ ਇੱਕ ਪਾਰਟੀਕੂਲਰ ਵਰਟਸਿਸ ਤੱਕ ਮੈਂ ਸਟਾਰਟਿੰਗ ਸਿੰਬਲ ਤੋਂ ਕਿਸੇ ਹੋਰ ਪਾਥ ਦੇ ਥਰੂ ਵੀ ਪਹੁੰਚ ਸਕਦਾ ਅਤੇ ਮਲਟੀਪਲ ਵੇਜ਼ ਬਣ ਸਕਦੇ ਨੇ ਤਾਂ ਉੱਥੇ। ਬਟ ਟਰਾਵਰਸ ਦੇ ਵਿੱਚ ਕੀ ਹੈ, ਆਪਾਂ ਸਿਰਫ ਕਿਸੇ ਵਰਟੈਕਸ ਨੂੰ ਇੱਕ ਵਾਰ ਹੀ ਐਕਸੈਸ ਕਰਨਾ। ਸੋ ਆਪਾਂ ਇਹਦੇ ਲਈ ਇੱਕ ਸੈਪਰੇਟ ਐਰੇ ਲਵਾਂਗੇ ਐਨ ਸਾਈਜ਼ ਦਾ, ਜਿਹੜਾ ਕਿ ਰਿਪ੍ਰਜੈਂਟ ਕਰੇਗਾ ਕਿ ਕੋਈ ਵਰਟੈਕਸ ਆਪਾਂ ਕਹਿ ਦਈਏ ਕਿ ਵਿਜ਼ਿਟ ਹੋ ਚੁੱਕਿਆ ਜਾਂ ਐਕਸੈਸ ਹੋ ਚੁੱਕਿਆ, ਤਾਂ ਕਿ ਉਹ ਦੁਬਾਰਾ ਨਾ ਕਿਤੇ ਐਕਸੈਸ ਹੋ ਜਾਵੇ। ਤਾਂ ਉਹਦੇ ਲਈ ਆਪਾਂ ਉਸਨੂੰ ਜਦੋਂ ਸਟੈਕ ਦੇ ਵਿੱਚ ਪਾਵਾਂਗੇ ਤਾਂ ਬੇਸਿਕਲੀ ਆਪਾਂ ਉਹ ਫਲੈਗ ਬਿਟ ਉਹਦੀ ਜਾਂ ਵੈਲਿਊ ਹੈ ਉਹਦੇ ਕੋਰਸਪੋਂਡਿੰਗ ਐਰੇ ਦੇ ਵਿੱਚ ਸੈੱਟ ਕਰ ਦੇਵਾਂਗੇ ਕਿ ਯੈਸ ਦਿਸ ਇਜ਼ ਵਿਜ਼ਿਟਡ, ਤਾਂ ਕਿ ਉਹ ਦੁਬਾਰਾ ਵਿਜ਼ਿਟ ਨਾ ਹੋਵੇ। ਤਾਂ ਆਪਾਂ ਇਹਦੀ ਪ੍ਰੈਕਟੀਕਲੀ ਪਹਿਲਾਂ ਐਗਜ਼ਾਮਪਲ ਦੇਖਦੇ ਹਾਂ। ਤਾਂ ਸਿੰਪਲ ਰੂਲ ਇਹਦਾ ਇਹ ਹੈ ਕਿ ਪਹਿਲਾਂ ਕਿਸੇ ਵੀ ਅਨਵਿਜ਼ਿਟਡ ਨੇਬਰ ਨੂੰ ਐਕਸੈਸ ਕਰੋ, ਟਰਾਵਰਸ ਇਟ ਰਿਕਰਸਿਵਲੀ, ਮਤਲਬ ਉਹਦੀ ਵੀ ਅੱਗੇ ਫਿਰ ਰਿਕਰਸਿਵ ਮੈਥਡ ਲਗਾ ਕੇ ਨੇਬਰ ਨੂੰ ਐਕਸੈਸ ਕਰੋ, ਫਿਰ ਉਹਦੇ ਵਿੱਚ ਵੀ ਅੱਗੇ ਨੇਬਰ ਨੂੰ ਐਕਸੈਸ ਕਰੋ। ਅਗਰ ਨੇਬਰ ਨਹੀਂ ਹੈ, ਅਨਵਿਜ਼ਿਟਡ ਨੇਬਰ ਨਹੀਂ ਹੈ, ਤਾਂ ਆਪਾਂ ਸਿੰਪਲੀ ਉਸਨੂੰ ਬੈਕ ਟਰੈਕ ਕਰਕੇ ਸੈਕਿੰਡ ਨੇਬਰ ਦੇ ਉੱਪਰ ਆ ਜਾਵਾਂਗੇ ਵੀ ਦੀ। ਚਲੋ ਆਪਾਂ ਇਹਦੀ ਐਗਜ਼ਾਮਪਲ ਦੇਖਦੇ ਹਾਂ। ਤਾਂ ਸਟੈਕਸ ਆਪਾਂ ਯੂਜ਼ ਕਰਾਂਗੇ ਇਸਨੂੰ ਐਕਸੈਸ ਕਰਨ ਦੇ ਲਈ। ਤਾਂ ਇਹ ਆਪਣੇ ਕੋਲ ਇੱਕ ਠੀਕ ਹੈ ਜੀ ਆਪਾਂ ਗ੍ਰਾਫ ਹੈ, ਇਸ ਦੀ ਮੈਟ੍ਰਿਕ ਰਿਪ੍ਰਜੈਂਟੇਸ਼ਨ ਹੈ ਔਰ ਇੱਧਰ ਇੱਕ ਲਿੰਕਡ ਲਿਸਟ ਦੇ ਵਿੱਚ ਵੀ ਆਪਾਂ ਇਹਨੂੰ ਰਿਪ੍ਰਜੈਂਟ ਕੀਤਾ ਹੋਇਆ। ਤਾਂ ਆਹ ਜਿਹੜੀ ਇੱਕ ਮੈਟ੍ਰਿਕਸ ਹੈ ਇਹ ਆਪਾਂ ਕੋਰਸਪੋਂਡਿੰਗ ਯੂਜ਼ ਕਰਦੇ ਹਾਂ। 0 ਵਰਟੈਕਸ ਦੇ ਲਈ ਐਂਟਰੀ ਹੈ ਵਿਜ਼ਿਟਡ 0, 1 ਵਰਟੈਕਸ ਦੇ ਲਈ ਹੈ ਵਿਜ਼ਿਟਡ 1, 2 ਵਰਟੈਕਸ ਦੇ ਲਈ ਹੈ ਵਿਜ਼ਿਟਡ 2। ਸੋ ਇਹ ਇੱਕ ਆਪਾਂ ਵਨ ਡਾਇਮੈਂਸ਼ਨਲ ਐਰੇ ਲਿਆ ਹੈ ਜਿਹਦੇ ਵਿੱਚ ਆਪਾਂ ਕੋਰਸਪੋਂਡਿੰਗ ਐਂਟਰੀਜ਼ ਨੇ ਜਿਹੜੀਆਂ ਉਹ ਵਿਜ਼ਿਟਡ ਹੋ ਗਈ ਹੈ ਕੋਈ ਇੱਕ ਪਰਟੀਕੁਲਰ ਨੋਡ ਜਾਂ ਹਜੇ ਵਿਜ਼ਿਟ ਉਹਨੂੰ ਕਰਨਾ ਹੈ, ਮੀਨਸ ਪ੍ਰਿੰਟ ਕਰਨਾ ਹੈ, ਉਸਨੂੰ ਇੰਡੀਕੇਟ ਕਰਨ ਸੇਵ ਕਰਨ ਦੇ ਲਈ ਆਪਾਂ ਇੱਥੇ ਇੱਕ ਵਨ ਡਾਇਮੈਂਸ਼ਨਲ ਐਰੇ ਲਿਆ। ਚਲੋ ਸਟਾਰਟ ਕਰਦੇ ਹਾਂ ਆਪਾਂ। ਲੈਟ ਅਸ ਸੇ ਕਿ ਆਪਾਂ 0 ਤੋਂ 0 ਨੂੰ ਜਿਹੜਾ ਹੈ ਸਟਾਰਟਿੰਗ ਸਿੰਬਲ ਮੰਨਦੇ ਹਾਂ। ਤਾਂ ਜਿਹੜੇ ਆਪਾਂ ਪਿਛਲੇ ਪੇਜ ਦੇ ਉੱਪਰ ਦੇਖ ਕੇ ਆਏ ਹਾਂ ਕਿ ਕੀ ਕਰਨਾ ਆਪਾਂ, ਸਿੰਪਲ ਇੱਕ ਸਟਾਰਟਿੰਗ ਸਿੰਬਲ ਯੂਜ਼ ਕਰਨਾ, ਉਹਨੂੰ ਪਹਿਲਾਂ ਸਟੈਕ ਦੇ ਵਿੱਚ ਪਾ ਦੇਣਾ, ਠੀਕ ਹੈ। ਉਸ ਤੋਂ ਬਾਅਦ ਸਟੈਕ 'ਚੋਂ ਇੱਕ ਐਲੀਮੈਂਟ ਕੱਢਣਾ, ਉਹਨੂੰ ਪ੍ਰਿੰਟ ਕਰਨਾ ਅਤੇ ਉਹਦੇ ਨੇਬਰਸ ਨੂੰ ਦੁਬਾਰਾ ਸਟੈਕ 'ਚ ਪਾ ਦੇਣਾ, ਸਾਰੇ ਨੇਬਰਸ ਨੂੰ। ਤਾਂ ਆਪਾਂ ਦੇਖਦੇ ਹਾਂ ਸੇ 0 ਤੋਂ ਆਪਾਂ ਸਟਾਰਟ, ਕੋਈ ਵੀ ਆਪਾਂ ਵਰਟੈਕਸ ਚੂਜ਼ ਕਰ ਸਕਦੇ ਹਾਂ, ਜ਼ਰੂਰੀ ਨਹੀਂ 0 ਤੋਂ ਸਟਾਰਟ ਕਰਨਾ। ਤਾਂ ਬੇਸਿਕਲੀ ਕੀ ਹੈ, ਸਭ ਤੋਂ ਪਹਿਲਾਂ ਇਹ ਆਪਾਂ ਇੱਕ ਸਟੈਕ ਲਿਆ, ਉਹਦੇ ਵਿੱਚ ਆਪਾਂ 0 ਜਿਹੜਾ ਮੰਨਿਆ ਸਟਾਰਟਿੰਗ ਸਿੰਬਲ ਉਹ ਸਟੈਕ ਦੇ ਵਿੱਚ ਪਾਤਾ। ਤਾਂ ਜਦੋਂ ਹੀ ਉਹ ਸਟੈਕ ਦੇ ਵਿੱਚ ਗਿਆ, ਉਹਨੂੰ ਆਪਾਂ ਵਿਜ਼ਿਟ ਕਰਤਾ। ਮੈਂ ਵਿਜ਼ਿਟ ਸ਼ੋ ਕਰਨ ਦੇ ਲਈ ਇਹਨਾਂ ਦੇ ਜਿਹੜੇ ਕਲਰ ਨੇ ਉਹ ਚੇਂਜ ਕਰਤੇ ਨੇ ਔਰ ਉਹਦੀ ਐਂਟਰੀ ਕੀ ਹੈ ਇਸ ਐਰੇ ਦੇ ਵਿੱਚ ਵੀ ਟਿੱਕ ਕਰਕੇ ਹੋ ਗਈ ਹੈ ਕਿ ਇਹ ਨੋਡ ਹੁਣ ਵਿਜ਼ਿਟ ਹੋ ਗਈ ਹੈ, ਇਹ ਦੁਬਾਰਾ ਇਹਦੀ ਵਾਰੀ ਨਹੀਂ ਆਏਗੀ, ਓਕੇ। ਤਾਂ 0 ਦੂਸਰਾ ਸਟੈਪ ਕੀ ਹੈ ਕਿ ਸਟੈਕ 'ਚੋਂ ਰਿਪੀਟਲੀ ਆਪਾਂ ਪੌਪ ਕਰ ਲੈਣੇ ਐਲੀਮੈਂਟ ਔਰ ਉਹਨਾਂ ਦੇ ਨੇਬਰਸ ਨੂੰ ਸਟੈਕ 'ਚ ਪਾਈ ਜਾਣਾ। ਤਾਂ 0 ਜਦੋਂ ਸਟੈਕ 'ਚੋਂ ਬਾਹਰ ਆਈ ਤਾਂ 0 ਦੇ ਜਿਹੜੇ ਐਡਜਸੈਂਟ ਲਿਸਟ ਦੇ ਵਿੱਚ ਆਪਾਂ ਦੇਖਦੇ ਹਾਂ 2 ਔਰ 1 ਇਹਦੇ ਨਾਲ ਕਨੈਕਟਡ ਨੇ, ਤਾਂ 2 ਐਂਡ 1 ਨੂੰ ਆਪਾਂ ਸਟੈਕ 'ਚ ਪਾ ਲਾਂਗੇ, ਸਭ ਤੋਂ ਪਹਿਲਾਂ 2 ਨੂੰ, ਉਸ ਤੋਂ ਬਾਅਦ ਦੇ ਵਿੱਚ 1 ਨੂੰ, ਓਕੇ। ਤਾਂ 0 ਪਹਿਲਾਂ ਸਟੈਕ 'ਚੋਂ ਬਾਹਰ ਆਈ ਔਰ 0 ਦੇ ਜਿਹੜੇ ਨੇਬਰਸ ਨੇ ਜਾਂ ਐਡਜਸੈਂਸੀ ਲਿਸਟ ਦੇ ਵਿੱਚ ਜਿਹੜੇ ਵਰਟੈਕਸ ਆਉਂਦੇ ਨੇ ਉਹਨਾਂ ਨੂੰ ਆਪਾਂ ਸਟੈਕ ਦੇ ਵਿੱਚ ਇੰਸਰਟ ਕਰ ਲਿਆ। ਹੁਣ ਫਿਰ ਸਟੋਪ ਆਫ ਸਟੈਕ 'ਚੋਂ ਇੱਕ ਐਲੀਮੈਂਟ ਕੱਢਾਂਗੇ ਕਿਹੜਾ ਹੈ 1। ਹੁਣ ਜਦੋਂ ਇਹ ਸੋਰੀ ਜਦੋਂ ਇਹ 1 ਅਤੇ 2 ਸਟੈਕ ਦੇ ਵਿੱਚ ਪੈ ਗਏ ਪਹਿਲਾਂ 0 ਦੇ ਬਾਹਰ ਹੋਣ 'ਤੇ, ਤਾਂ ਇਹਨਾਂ ਦੀ ਐਂਟਰੀਜ਼ ਵੀ ਓਕੇ ਹੋ ਗਈਆਂ ਕਿ ਦੈਟ ਨੋਡ ਆਰ ਵਿਜ਼ਿਟਡ ਐਂਡ ਇਹਨਾਂ ਦੇ ਕਲਰਸ ਵੀ ਚੇਂਜ ਹੋਏ ਹੋਏ ਨੇ। ਤਾਂ ਉਸ ਤੋਂ ਬਾਅਦ ਜਦੋਂ 1 ਬਾਹਰ ਨਿਕਲਿਆ, ਪ੍ਰਿੰਟ ਹੋ ਗਿਆ, ਐਕਸੈਸ ਹੋ ਗਿਆ, ਤਾਂ 1 ਦੇ ਜਿਹੜੇ ਲਿਸਟ ਦੇ ਵਿੱਚ ਆਪਾਂ ਦੇਖਾਂਗੇ ਨੇਬਰਸ ਕਿਹੜੇ ਕਿਹੜੇ ਆਉਂਦੇ ਨੇ, 4, 3 ਐਂਡ 0, ਇਹਨਾਂ ਤਿੰਨਾਂ ਨੂੰ ਆਪਾਂ ਸਟੈਕ 'ਚ ਪਾਵਾਂਗੇ। ਬਟ 4 ਐਂਡ 3 ਹੀ ਜਾਣਗੇ, 0 ਨਹੀਂ ਜਾਏਗੀ ਦੁਬਾਰਾ ਸਟੈਕ 'ਚ ਕਿਉਂਕਿ ਉਹ ਪਹਿਲਾਂ ਹੀ ਵਿਜ਼ਿਟ ਹੋ ਚੁੱਕੀ ਹੈ, ਓਕੇ। ਤਾਂ ਆਪਾਂ ਦੇਖਦੇ 1 ਜਦੋਂ ਬਾਹਰ ਆਇਆ, 1 ਸਟੈਕ 'ਚੋਂ ਬਾਹਰ ਆਇਆ ਐਂਡ ਇਸਦੇ ਦੋਨੋਂ ਹੀ ਜਿਹੜੇ ਪਹਿਲਾਂ 4 ਦਾ ਲਿਸਟ ਦੇ ਵਿੱਚ, ਫਿਰ ਆਉਂਦਾ 3 ਇਹ ਸਟੈਕ ਦੇ ਵਿੱਚ ਚਲੇ ਗਏ, ਓਕੇ। ਫਿਰ ਆਪਾਂ ਫਿਰ ਰਿਪੀਟਲੀ ਕੀ ਕਰਨਾ, ਇੱਕ ਐਲੀਮੈਂਟ ਸਟੈਕ 'ਚੋਂ ਬਾਹਰ ਕੱਢਣਾ, ਇੱਥੇ ਆਏਗਾ ਆਪਣਾ 3 ਬਾਹਰ ਆਏਗਾ ਔਰ 3 ਦੇ ਜਿਹੜੇ ਨੇਬਰਸ ਨੇ, 3 ਦੇ ਨੇਬਰਸ ਨੇ ਆਪਣੇ ਕੋਲ 7 ਐਂਡ 1, ਤਾਂ ਇਹ ਦੋਨੋਂ ਹੀ ਸਟੈਕ ਦੇ ਵਿੱਚ ਆ ਸਕਦੇ ਨੇ। ਬਟ 1 ਕਿਉਂਕਿ ਪਹਿਲਾਂ ਹੀ ਵਿਜ਼ਿਟਡ ਹੈ, ਸੋ ਇਹ ਸਟੈਕ ਦੇ ਵਿੱਚ ਨਹੀਂ ਜਾਏਗਾ, ਸਿਰਫ ਕੀ ਆਪਣੇ ਕੋਲ 7 ਨੰਬਰ ਨੋਡ ਹੈ ਉਹ ਸਟੈਕ ਦੇ ਵਿੱਚ ਜਾਏਗੀ। ਉਸ ਤੋਂ ਬਾਅਦ 7 ਨੰਬਰ ਨੋਡ ਜਦੋਂ ਬਾਹਰ ਨਿਕਲੀ, ਇੱਕ ਐਲੀਮੈਂਟ ਪੌਪ ਹੋਇਆ, ਤਾਂ 7 ਦੇ ਐਡਜਸੈਂਟ ਕਿਹੜੇ ਕਿਹੜੇ ਨੇ ਆਪਣੇ ਕੋਲ, 6, 5, 4 ਐਂਡ 3। ਇਹਦੇ 'ਚ 3 ਐਂਡ 4 ਪਹਿਲਾਂ ਹੀ ਵਿਜ਼ਿਟ ਨੇ, ਇਹ ਨਹੀਂ ਜਾਣਗੇ ਸਟੈਕ ਦੇ ਵਿੱਚ, ਸਿਰਫ 6 ਐਂਡ 5 ਨੇ ਜਿਹੜੇ ਉਹ ਸਟੈਕ ਦੇ ਵਿੱਚ ਜਾਣਗੇ, ਪਹਿਲਾਂ 6 ਦੈਨ 5। ਫਿਰ ਆਪਾਂ ਸਟੈਕ 'ਚੋਂ ਇੱਕ ਐਲੀਮੈਂਟ ਬਾਹਰ ਕੱਢਿਆ, 5 ਦੇ ਐਡਜਸੈਂਸ ਦੇ ਵਿੱਚ ਹੈਗੇ ਨੇ 7 ਐਂਡ 2, ਬਟ ਇਹ ਦੋਨੋਂ ਹੀ ਆਲਰੇਡੀ ਵਿਜ਼ਿਟ ਹੋ ਚੁੱਕੇ ਨੇ, ਸੋ ਆਪਾਂ ਕੋਈ ਵੀ ਇਨਪੁਟ ਨਹੀਂ ਦਿਆਂਗੇ। ਫਿਰ 6 ਬਾਹਰ ਆਇਆ, 6 ਦੇ ਐਡਜਸੈਂਸ ਨੇ 7 ਐਂਡ 2, ਇਹਨਾਂ ਇਹ ਵੀ ਆਪਣੇ ਕੋਲ ਕੀ ਨੇ, ਆਲਰੇਡੀ ਵਿਜ਼ਿਟ ਹੋ ਚੁੱਕੇ ਨੇ। ਫਿਰ ਆਏਗਾ 4 ਬਾਹਰ, ਤਾਂ 4 ਦੇ ਵੀ ਸਾਰੇ ਜਿਹੜੇ 7 ਐਂਡ 1 ਐਡਜਸੈਂਸੀ ਲਿਸਟ ਦੇ ਵਿੱਚ ਨੇ
एलीमेंट वह एक्सैस हो चुके हैं, तो फिर रह गया टू, टू के भी सारे ये एक्सैस हो चुके हैं ऑलरेडी। सो ये अपने को बनता है ऑर्डर डी एस एफ डी एफ एस का डेप्थ फर्स्ट सर्च। ओके तो सिंपल मकैनिजम यदा की है, सॉरी कि एलगोरिथम आप दोबारा देखते हैं। एक स्टार्टिंग सिंबल चूज करना है जितों आपने शुरू करना है, कोई भी आप चूज कर सकते हैं, तो उसको स्टैक च पा दो। उस तो बाद रिपीट करो प्रोसैस में, स्टैक च एक एलीमेंट कटो उसको प्रिंट करो और वो जिन्हें भी एडजेसेंट नेबर्स ने या कनेक्ट है जिहड़े जिहड़े भी एजिस के नाल नोड वर्सिज के नाल उन्होंने स्टैक च पा दो। फिर इस तरीके स्टैक चो एलीमेंट्स रिमूव करो। सिर्फ इतने एक ध्यान देना कि विजिटड जी नोड नहीं हुई उन्हों ही स्टैक के पाँना है दोबारा, फस्ट टाइम दोबारा कोई भी नोड है जी स्टैक के नहीं जाएगी। ओके जीरो बार आई और जीरो के दोनों चिल्ड्रन वन वन सॉरी एडजेसेंसी लिस्ट दे। फिर थ्री फोर थ्री बार आया तो सैवन अंदर जाएगा, सैवन बार आया तो सिक्स एंड फाइव अंदर चलेगी, फिर फाइव बाहर सिक्स बार फोर बार ते दो बार। ओके तो नैक्सट अपने को है ब्रेथ फर्स्ट सर्च। ये की है आप पहला जी नोड स्टार्ट की वो नेबर एक्सैस करा दोनों नेबर तीनों नेबर जिन्हें भी ये है, फिर आप एक पर्टिकुलर चूज करके वो अगे नेबरस के नेबर, फिर सैकेंड नेबर के स्टार्टिंग सिंबल के वो नेबरस के नेबर इस तरीके एक्सैस करा। इतने आप यूज़ करा क्यू डाटा स्ट्रक्चर। टैक्नीक सेम है कि एक एलीमेंट नू स्टार्टिंग सिंबल चूज करो उसको क्यू के असाइन कर दो और जिन्ना चर क्यू खाली नहीं होंगे दो स्टैप्स में फॉलो करो किड़े कि एलीमेंट नू एक क्यू के बाहर कटो। क्यू के आप फ्रंट इंडैक्स तो बाहर कटते हैं एलीमेंट, तो एक एलीमेंट क्यू चो बाहर कटो और वो जिन्हें भी नेबरस ने उन्होंने क्यू के इंसर्ट कर दो। तो सिंपल इतने भी उही कॉन्सैप्ट आता विजिटर नोड का कि आप किसी नोड में सिर्फ एक बार ही एक्सैस करना है, दो बार उसकी वारी नहीं होनी चाहिए। तो सेम एग्जाम्पल आप बी एफ एस के विजिट करते हैं, तो जीरो तो स्टार्ट किया जाए तो सब तो पहला जीरो है जी क्यू के एंटर हो जाएगी और यदा विजिटड हो गया यस इधर एरे के और यदा कलर भी चेंज हो गया। तो नैक्सट जीरो जो क्यू के एक एलीमेंट पॉप हो रिमूव हो जीरो के जोड़े एडजेसेंस एलीमेंट्स ने टू एंड वन ये दोनों ही अपने को क्यू के जाएंगे, पहला टू फिर वन। ओके तो एक क्यू जो बनाया आप क्यू चुनाव पता है कि एक एंड के उपर इंसर्शन होंगी है तो एक एंड चो डिलीट होंगी, आप एलीमेंट इधर वाले एंड से इंसर्ट कर रहे हैं और डिलीट इधरों कर रहे हैं। ओके तो हूँ जो एक एलीमेंट डिलीट होगा क्यू चो वो कि होगा अपने को जीरो ने जो आप क्यू चो बाहर कटिया जी दोनों ही जोड़े एडजेसेंट वर्डसिस उन्होंने दोनों ही आप क्यू के पा लिया। हूँ कि बार निकलेगा पहला दो, दो बार आया प्रिंट हो गया और ये जेडे वर्डसिस ने एडजेसेंट सिक्स एंड फाइव ये स्टै अपने को दिए क्यू के इंसर्ट हो जाएंगे सिक्स एंड दैन फाइव। ओके दो दे जीरो नहीं होएगी क्योंकि जीरो ऑलरेडी विजिटेड है। उस तो बाद क्यू तो एक एलीमेंट बार निकलिया वन, तो वन के जोड़े लिस्ट के बनने ने एडजेसेंट एलीमेंट्स फोर थ्री एंड जीरो, ये सिर्फ फोर तो थ्री ही क्यू के जाएंगे। ओके जीरो नहीं जाएगा क्योंकि जीरो ऑलरेडी विजिट हो चुका है। तो नैक्सट सिक्स बार आया जो तो सिक्स के जोड़े भी अनविजिटड नेबरस ने या अनविजिटड एडजेसेंट नोड्स ने वो सिर्फ अपने को है सैवन, तो इस लिस्ट के आप सैवन में क्यू के पा देंगे। फाइव फोर एंड थ्री नहीं जाएंगे क्योंकि ऑलरेडी विजिट हो चुके हैं। ओके तो फिर फाइव बाहर आया, फाइव का कोई भी एडजेसेंट एलीमेंट नहीं बचा जिहड़ा कि विजिट ना होया होवे, इस तरीके नाल फोर का भी नहीं बचा, थ्री का भी नहीं बचा एंड सैवन का भी नहीं बचा। यह अपने को आ कि ब्रेथ फर्स्ट सर्च आ गई है। सिंपल टैक्निक की है इतने आप क्यू यूज़ करना है, मैथड लगभग डी एस एफ डी एफ एस का एंड बी एफ एस का सेम है। तो आप वी का नेबर ट्रैवर्स करना है, फिर वो नेबरस के नेबर न ट्रैवर्स करना, नेबर दे नेबर की वारी बाद आएगी। ओके तो नैक्सट अपने को एप्लीकेशन आदि ने ग्राफ दियाँ, बहुत ज़्यादा है एप्लीकेशन ने यदियाँ बहुत जगह के उपर यूज हों। तो सब तो पहला आप एलगोरिदम देखते हैं दो तीन चार शॉर्टेस्ट पाथ फाइंड आउट करने का, तो मिनीम स्पैनिंग ट्री का। मिनीम स्पैनिंग ट्री की है बेसिकली एक ग्राफ का जोड़ा है स्पैनिंग ट्री की होंगे, एक ग्राफ के मन लो अपने को कई सारे एजिज हो सकते हैं, तो आप एक इस तरीके का ट्री बनाना है वो तो एजिज़ को रिमूव करके कि जिद सारा ही ग्राफ जोड़ा कनैक्टड भी होर नंबर ऑफ व एजिज़ ने जोड़े वो भी एन माइनस वन हो जाए। यानी कि ग्राफ तो अपने ट्री बनाना है,
पर उहदे च सारे ही कनैक्ट होने चाहीदे ने कंपोनेंट जिन्ने भी ने। ओके तो ये जिवें एक एग्जाम्पल है, ये तो मैं ए ट्री भी बना सकता, ए भी बना सकता और ए भी बना सकता एज नू रिमूव करके। एनी ट्री कंसिस्टिंग ओनली एजिज इन जी एंड इनकलूड आल वर्सिज इन जी इज कॉल्ड ए स्पैनिंग ट्री। मतलब की है कि वर्सिज सारे आने चाहिए ने, एज कोई भी आ सकता है, जेडे ऑलरेडी एग्जिस्टिंग एजिज ने चूज आप उही करने ने, जेडे एग्जिस्टिंग एजिज, कोई नवा एज नहीं मैं लगा सकता, तो वो अपना की बन जाता है स्पैनिंग ट्री। फॉर एग्जाम्पल ए इसका एक स्पैनिंग ट्री बनाया हुआ, तो ये अपने वन तो टू वाला एज चूज़ किया हुआ, टू तो सिक्स वाला चूज़ किया हुआ, सिक्स टू फोर एंड सिक्स टू थ्री, थ्री टू फाइव वाला चूज़ किया हुआ और ये अपना स्पैनिंग ट्री एक बनाया हुआ। तो इनू बनाने के अपने को कई मैथड ने, आप ट्रावर्जिंग वाला मैथड भी यूज़ कर सकते हैं, जिहड़ा आप डैप्थ फस्ट सर्च या ब्रैथ फस्ट सर्च यूज़ किया। ओके तो डैप्थ फस्ट सर्च के अकॉर्डिंग अगर कर रहे तो उन्होंने डैप्थ फस्ट स्पैनिंग ट्री कह देंगे, ब्रैथ फस्ट वाले ब्रैथ फस्ट स्पैनिंग ट्री कह देंगे। आप सैकेंड करते हैं, फस्ट भी तुम ईजली कर सकते हो, तो ब्रैथ फस्ट करते हैं, उसके विच स्पैनिंग ट्री किवें बनेगा। तो टैक्नीक सेम लगानी है ब्रैथ फस्ट की, क्यू यूज़ करा आप, जिमें जिमें ये की है कि एलीमेंट एक्सैस हो जाएंगे और जिमें जिमें एलीमेंट आप कह दी कि क्यू के पई जाएंगे अनविजिटड एलीमेंट्स, तो वो एजिज में आप इनकलूड करी जावे स्पैनिंग ट्री के। मैं जो भी एज इनकलूड कर रहा उन्होंने मैं इधर हाईलाइट कर दिना रैड कलर के नाल। तो शुरू के आप जीरो तो स्टार्ट करते हैं, तो जीरो क्यू के गई और जो जीरो पहला फस्ट एलीमेंट क्यू चो निकलिया, तो अपने को जीरो के जो रजिस्टेंसी लिस्ट के एलीमेंट्स ने टू एंड वन, वो अपने को है स्टैक के गए और जीरो टू एंड जीरो वन ये दोनों एज मैं रेड करते हैं, मतलब इन्हों आप इनकलूड करा स्पैनिंग ट्री के। ओके जेडे जेडे आप एलीमेंट्स एक्सैस करी जावे और वो किड़े नोड तो एक्सैस होया, कि वर्टेक्स तो एक्सैस होया, जिमें टू है जो जीरो के थ्रू एक्सैस होया, तो जीरो टू जो एज है वो आप इनकलूड करा एंड जीरो वन एज इनकलूड करा। हूँ सब तो पहला टू बार आया, तो टू के कोरसपोंडिंग जोड़े वर्ड्स वर्ड्स ने एडजेंसी लिस्ट के सिक्स फाइव एंड जीरो, तो पहला सिक्स है जोड़ा वो अपने को क्यू के आ जाएगा और टू सिक्स एज है जोड़ा वो हाईलाइट हो जाएगा, मीनस अपने स्पैनिंग ट्री के इनकलूड हो जाएगा, और टू फाइव एज है जोड़ा वो भी स्पैनिंग ट्री के आ जाएगा। नैक्सट वन बार आया स्टैक क्यू चो, तो वन के जोड़े एडजेंट ने नोड्स फोर एंड थ्री ये इनपुट हो जाएंगे क्यू के, और इन्हों के जोड़े एजिज ने वह की ने स्पैनिंग ट्री इनकलूड हो जाएंगे। जीरो नूं नहीं आप ऐड करा क्योंकि जीरो ऑलरेडी विजिट हो चुकी है नोड। ओके तो हूँ क्यू के आया बार सैव सिक्स, सिक्स के एडजसेंट सिर्फ अनविजिटड नोड कि बचती है सैवन, तो ये जोड़े जोड़े हम अपने सारे एलीमेंट विजिट हो गए, आप एक करके एलीमेंट्स बाहर कट देंगे, तो ये जोड़े विजिट हाईलाइटड एजिज रह गए ये इनकलूड होकर अपना की बन जाएगा, ये स्पैनिंग ट्री बन जाएगा किसी भी ग्राफ का। दोनों मैथड आप लगा सकते हैं, कोई भी ब्रैथ फस्ट भी और डैप्थ फस्ट भी, मैं एग्जाम्पल से ब्रैथ फस्ट मैथड यूज़ किया। टैक्नीक सेम है, जिहड़े जिहड़े एजिज सॉरी वर्ड्सिज आप एक्सैस करी जाते हैं और जिहड़े वर्डसैक्स ने उन्होंने स्टैक और क्यू के पाया है वो वर्डसिज में ज्वाइनिंग करने वाला एज है जोड़ा वो आप इनकलूड कर लेंगे अपने स्पैनिंग ट्री के। हुण गल दूजी आती है कि मिनीम कॉस्ट स्पैनिंग ट्री, तो उरे मिनीम कॉस्ट का की मतलब है कि ग्राफ के अपने को बहुत सारे एग्जाम्पल ने जिथे की है अपने को वेट दिता हों किसी भी एज का। वेट बेसिकली की होंगे मैं पहला भी दस्या कि कॉस्ट होंगी है एक वर्टैक्स तो दूसरे वर्टैक्स तक जाने की। ओके ग्राफ दियाँ आप कह दिए कि एक वर्टैक्स तो दूसरा वर्टैक्स एक्सैस कर जो एज है वो ट्रैवल कर कॉस्ट आप कह सकते हैं कि वह वेट है या वो लेंथ भी कह सकते हैं कई एग्जाम्पल के। मिनीम कॉस्ट स्पैनिंग ट्री की है, हूँ आ जो आप ट्री बनाया है ये जरूरी नहीं है कि कॉस्ट यदि कॉस्ट बेसिकली की है कि सारे एजिज की जिनी बनती है आप कह दिए कि वेट उन्होंने एडिशन करके जी कॉस्ट है वह बनती है, तो मिनीम बनानी है उस कॉस्ट आप मिनीम रखनी है, यानी कि कहने का मतलब की आप छोटी लेंथ वाले जोड़े एजिज ने या वेट वाले छोटे वेट वाले घट वेट वाले एजिज ने उन्होंने प्रैफर करना है ताकि जी ओवरऑल ट्री की कॉस्ट है वह घट रखी जाए। तो आपको पता ही है कि एन एलीमेंट्स के जो वर्टेक्स ने वो एन माइनस वन एजिज हो गए, आप ट्री के केस भी पढ़ के आए हैं। तो पहला मैथ अपने को तीन मैथड ने क्रिस्कल एलगोरिदम, प्रिम्स एलगोरिदम एंड सोलिन एलगोरिदम। तो फस्ट आप देखते हैं क्रिस्कल एलगोरिदम है जोड़ा ये ग्रीडी स्ट्रैटेजी एक एलगोरिदम डिजाइन की टैक्नीक है, वो की है कि अपन जी चीज़ चाहती है आप उस प्रायोरिटी बना के की है उ चीज़ा सिलैक्ट कर, जिमें इस केस के अपन
ਜਿਹੜੀ ਕੋਸਟ ਹੈ ਉਹ ਘੱਟ ਤੋਂ ਘੱਟ ਚਾਹੀਦੀ ਆ ਆਪਾਂ, ਵੱਡੇ ਜਿਹੜੇ ਹਾਈਟ ਵੇਟ ਵਾਲੇ ਐਜਿਸ ਨੇ ਉਹਨਾਂ ਨੂੰ ਆਪਾਂ ਬਾਅਦ ਦੇ ਵਿੱਚ ਹੀ ਦੇਖਾਂਗੇ, ਆਪਾਂ ਪਹਿਲਾਂ ਛੋਟੀ ਹਾਈਟ ਦੇ ਜਿਹੜੇ ਐਜਿਸ ਨੇ, ਸੋਰੀ ਛੋਟੀ ਘੱਟ ਵੇਟ ਦੇ ਜਿਹੜੇ ਐਜਿਸ ਨੇ ਉਹਨਾਂ ਨੂੰ ਆਪਾਂ ਪਹਿਲਾਂ ਦੇਖਾਂਗੇ। ਓਕੇ, ਤਾਂ ਕ੍ਰਿਸਕਲ ਜਿਹੜਾ ਐਲਗੋਰਿਦਮ ਹੈ ਇਹ ਕੀ ਕਹਿੰਦਾ ਹੈ ਕਿ ਜੋਸਫ ਕ੍ਰਿਸਕਲ ਨੇ ਡਿਵੈਲਪ ਕੀਤਾ ਸੀ, ਤਾਂ ਮਿਨੀਮਮ ਕੋਸਟ ਸਪੈਨਿੰਗ ਟ੍ਰੀ ਨੂੰ ਬਣਾਉਣ ਵਾਸਤੇ ਆਪਾਂ ਕੀ ਕਰਾਂਗੇ, ਆਪਾਂ ਸਭ ਤੋਂ ਪਹਿਲਾਂ ਘੱਟ ਕੋਸਟ ਵਾਲਾ ਐਜ ਇਨਕਲੂਡ ਕਰਾਂਗੇ, ਉਸ ਨੂੰ ਸਪੈਨਿੰਗ ਟ੍ਰੀ ਦੇ ਵਿੱਚ ਐਡ ਕਰ ਦਿਆਂਗੇ। ਓਕੇ, ਫਿਰ ਸੈਕਿੰਡ ਸਟੈਪ ਦੇ ਵਿੱਚ ਆਪਾਂ ਫਿਰ ਘੱਟ ਕੋਸਟ ਵਾਲਾ ਜਿਹੜਾ ਪੈਂਡਿੰਗ ਐਜ ਹੈ ਜਿਹੜਾ ਨਹੀਂ ਇੰਕਲੂਡ ਹੋਇਆ ਉਹਨੂੰ ਐਡ ਕਰਾਂਗੇ। ਓਕੇ, ਫਿਰ ਇਸ ਤਰੀਕੇ ਨਾਲ ਆਪਾਂ ਘੱਟ ਕੋਸਟ ਵਾਲੇ ਐਜਿਸ ਨੂੰ ਇੰਕਲੂਡ ਕਰਦੇ ਜਾਵਾਂਗੇ। ਸਿਰਫ ਇੱਕ ਚੀਜ਼ ਧਿਆਨ ਦੇਣ ਵਾਲੀ ਹੈ ਕਿ ਆਪਾਂ ਉਹ ਕੋਈ ਐਜ ਨਹੀਂ ਐਡ ਕਰਨਾ ਜਿਹਦੇ ਨਾਲ ਕਿਸੇ ਟ੍ਰੀ ਦੇ ਵਿੱਚ ਜਾਂ ਗ੍ਰਾਫ ਦੇ ਵਿੱਚ ਸਾਈਕਲ ਬਣ ਜਾਏ। ਤਾਂ ਜਦੋਂ ਸਾਈਕਲ ਬਣ ਗਿਆ ਤਾਂ ਬੇਸਿਕਲੀ ਉਹ ਟ੍ਰੀ ਨਹੀਂ ਰਹਿ ਜਾਏਗਾ, ਉਹ ਆਪਣਾ ਕੀ ਹੈ ਗ੍ਰਾਫ ਬਣ ਜਾਂਦਾ। ਸੋ ਆਪਾਂ ਨੇ ਟ੍ਰੀ ਹੀ ਰੱਖਣਾ ਉਹਨੂੰ, ਤਾਂ ਆਪਾਂ ਛੋਟੀ ਹਾਈਟ ਦੇ ਤਾਂ ਐਜਿਸ ਐਡ ਕਰਨੇ ਨੇ, ਪਰ ਅਗਰ ਛੋਟੀ ਹਾਈਟ ਸੋਰੀ ਛੋਟੇ ਵੇਟ ਘੱਟ ਵੇਟ ਦਾ ਐਜ ਇੰਟਰੋਡਿਊਸ ਕਰਨ ਦੇ ਬਾਅਦ ਦੇ ਵਿੱਚ ਆਪਣੇ ਕੋਲੇ ਕੀ ਹੈ ਸਾਈਕਲ ਬਣਦਾ, ਤਾਂ ਉਹ ਆਪਾਂ ਛੱਡ ਦਿਆਂਗੇ ਐਜ ਨੂੰ। ਓਕੇ, ਤਾਂ ਇਹਦਾ ਫਸਟ ਸਿੰਪਲ ਸਟੈਪ ਹੈ ਕਿ ਆਪਾਂ ਨੋਨ ਡਿਕਰੀਜ਼ਿੰਗ ਆਰਡਰ ਦੇ ਵਿੱਚ ਉਹਨਾਂ ਨੂੰ ਸੋਰਟ ਕਰ ਲਿਆਂਗੇ, ਠੀਕ ਹੈ। ਔਰ ਉਸ ਤੋਂ ਬਾਅਦ ਇੱਕ ਇੱਕ ਕਰਕੇ ਐਜਿਸ ਨੂੰ ਸਮਾਲ ਵੇਟ ਤੋਂ ਲਾਰਜ ਵੇਟ ਤੱਕ ਜਾਂਦੇ ਜਾਂਦੇ ਐਡ ਕਰੀ ਜਾਵਾਂਗੇ, ਠੀਕ ਹੈ। ਆਪਾਂ ਇਹਦੀ ਇੱਕ ਐਗਜ਼ਾਮਪਲ ਦੇਖਦੇ ਹਾਂ। ਇਹ ਆਪਣੇ ਕੋਲ ਇੱਕ ਗ੍ਰਾਫ ਬਣਿਆ ਹੋਇਆ, ਇੱਥੇ ਆਪਾਂ ਨੇ ਕੀ ਇਨਕਲੂਡ ਕੀਤਾ, ਵਨ ਕੋਸਟ ਵਾਲੇ ਕਿੰਨੇ ਐਜ ਨੇ ਆਪਣੇ ਕੋਲ, ਇੱਕ ਏ ਹੈ ਔਰ ਇੱਕ 4-9 ਹੈ। ਤਾਂ ਇਹਨਾਂ ਦੀ ਡਿਟੇਲ ਲਿਖੀ ਵੀ ਹੈ ਕਿ ਪਹਿਲਾ ਵਰਟੈਕਸ ਉਹਦਾ 3-7 ਹੈ, ਉਹ ਆਪੋਜਿਟ ਵੀ ਲਿਖ ਸਕਦੇ ਹਾਂ, 7-3 ਵੀ ਲਿਖ ਸਕਦੇ ਹਾਂ। ਜਸਟ ਇੱਕ ਰਿਪ੍ਰਜੈਂਟੇਸ਼ਨ ਦੇ ਲਈ ਲਿਖਿਆ ਹੈ, ਉੱਪਰ ਛੋਟੀਆਂ ਵੈਲਿਊਜ਼ ਨੇ ਔਰ ਨੀਚੇ ਵੱਡੀਆਂ ਵੈਲਿਊਜ਼ ਨੇ। ਓਕੇ, ਤਾਂ ਵਨ ਵਨ ਵੇਟ ਦੇ ਜਿਹੜੇ ਆਪਣੇ ਕੋਲ ਐਜਿਸ ਨੇ ਉਹ 2 ਆ ਗਏ। ਇਸੇ ਤਰੀਕੇ ਨਾਲ 2 ਵੇਟ ਦੇ ਜਿਹੜੇ ਐਜਿਸ ਨੇ, ਇੱਕ ਇੱਕ ਹੈ ਇੱਕ ਹੈ, 1-2, 2-3 ਐਂਡ 3-6। ਤਾਂ ਇਹ ਇੱਕ ਐਜਿਸ ਨੂੰ ਕੀ ਹੈ ਸੋਰਟਿੰਗ ਆਰਡਰ ਦੇ ਵਿੱਚ ਆਪਾਂ ਅਕੋਰਡਿੰਗ ਟੂ ਵੇਟ ਨੋਨ ਡਿਕਰੀਜ਼ਿੰਗ ਆਰਡਰ 'ਚ ਇਹਨਾਂ ਨੂੰ ਲਿਖ ਲਿਆ। ਤਾਂ ਆਪਾਂ ਕੀ ਕਰਾਂਗੇ, ਸਭ ਤੋਂ ਪਹਿਲਾਂ ਵਰਟਿਸਿਸ ਨੂੰ ਐਡ ਕਰ ਦਿਆਂਗੇ ਟ੍ਰੀ ਦੇ ਵਿੱਚ, ਔਰ ਐਜ ਕਿਹੜੇ ਕਿਹੜੇ ਕਰਨੇ ਨੇ ਇਨਕਲੂਡ ਉਹ ਆਪਾਂ ਦੇਖਦੇ ਹਾਂ। ਸਭ ਤੋਂ ਪਹਿਲਾਂ ਛੋਟੀ ਹਾਈਟ ਦਾ ਕਿਹੜਾ ਐਜ ਹੈ, 3-7। ਓਕੇ, ਇਸ ਨੂੰ ਆਪਾਂ ਸਿੰਪਲੀ ਕੀ ਹੈ ਮਿਨੀਮਮ ਹਾਈਟ ਹੈ ਸੋਰੀ ਮਿਨੀਮਮ ਵੇਟ ਹੈ ਉਹਨੂੰ ਆਪਾਂ ਐਡ ਕਰ ਦਿਆਂਗੇ, ਔਰ ਇਹ ਐਜ ਕੀ ਹੈ ਐਡ ਹੋ ਜਾਏਗਾ ਵਿਦ ਵੇਟ 1। ਉਸ ਤੋਂ ਬਾਅਦ 'ਚ ਬਾਕੀ ਜਿਹੜੇ ਐਜਿਸ ਨੇ ਇਹਨਾਂ ਦੇ ਵਿੱਚੋਂ ਫਿਰ ਮਿਨੀਮਮ ਵੇਟ ਵਾਲਾ ਹੈਗਾ 4-9। 4-9 ਦਾ ਐਜ ਇਨਸਰਟ ਕਰਕੇ ਆਪਣੇ ਕੋਲ ਸਾਈਕਲ ਨਹੀਂ ਬਣਦਾ, ਸੋ ਆਪਾਂ ਇਹਨੂੰ ਵੀ ਲੈ ਸਕਦੇ ਹਾਂ। ਨੈਕਸਟ ਹੈ ਆਪਣੇ ਕੋਲ 2 ਹਾਈਟ ਦਾ ਸੋਰੀ 2 ਵੇਟ ਦਾ ਐਜ 1-2, 1 ਨੰਬਰ ਵਰਟੈਕਸ ਤੋਂ ਲੈ ਕੇ 2 ਤੱਕ ਇਹ ਵਾਲਾ, ਹਾਂ ਇਸ ਨੂੰ ਆਪਾਂ ਸਿੰਪਲੀ ਐਡ ਕਰ ਦਿਆਂਗੇ। ਫਿਰ ਨੈਕਸਟ ਹੈ ਆਪਣੇ ਕੋਲ 2-3, ਇਹ ਵੀ ਆਪਾਂ ਐਡ ਕਰ ਸਕਦੇ ਹਾਂ। 2-3 ਇਹ ਵਾਲਾ ਵਰਟੈਕਸ ਵੀ ਆਪਾਂ ਐਡ ਕਰ ਸਕਦੇ ਹਾਂ, ਇਹਨੂੰ ਐਡ ਕਰਨ ਨਾਲ ਆਪਣੇ ਕੋਲ ਕੋਈ ਸਾਈਕਲ ਨਹੀਂ ਬਣਦਾ। ਅਤੇ ਨੈਕਸਟ 2 ਕੋਸਟ ਦਾ ਆਪਣੇ ਕੋਲ 3-6, 3-6 ਦਾ ਇਹ ਵਾਲਾ ਐਜ ਬਣਦਾ, ਇਹਨੂੰ ਵੀ ਆਪਾਂ ਲੈ ਸਕਦੇ ਹਾਂ, ਇਹਦੇ ਨਾਲ ਵੀ ਆਪਣੇ ਕੋਲ ਸਾਈਕਲ ਨਹੀਂ ਬਣਦਾ। ਉਸ ਤੋਂ ਬਾਅਦ 3 ਹਾਈਟ ਦੇ ਆ ਜਾਂਦੇ ਨੇ, 3 ਹਾਈਟ ਦਾ ਸੋਰੀ 3 ਵੇਟ ਦਾ 1-9, 1-9 ਦਾ ਐਜ ਆਪਣੇ ਕੋਲ ਇਹ ਬਣਦਾ, ਇਸ ਨੂੰ ਵੀ ਆਪਾਂ ਲੈ ਸਕਦੇ ਹਾਂ, ਇਹਦੇ ਨਾਲ ਕੋਈ ਵੀ ਸਾਈਕਲ ਨਹੀਂ ਬਣਦਾ। ਤਾਂ ਨੈਕਸਟ ਹੈ ਆਪਣੇ ਕੋਲ 1-5, ਇਹ ਵੀ ਆਪਾਂ ਇਨਕਲੂਡ ਕਰ ਸਕਦੇ ਹਾਂ, 4 ਹਾਈਟ ਦਾ, 4 ਹਾਈਟ ਦੇ ਸਟਾਰਟ ਹੋ ਗਏ, ਇਹਦੇ ਨਾਲ ਵੀ ਸਾਈਕਲ ਨਹੀਂ ਬਣਦਾ। ਨੈਕਸਟ ਹੈ 3-9, ਇਸ ਵਰਟੈਕਸ ਨੂੰ ਆਪਾਂ ਨਹੀਂ ਲੈ ਸਕਦੇ, ਸੋਰੀ ਇਸ ਐਜ ਨੂੰ 3-9, ਕਿਉਂਕਿ ਜੇ ਇਹ 3-9 ਕਨੈਕਟ ਹੋ ਜਾਏਗਾ ਇਹ ਬੇਸਿਕਲੀ ਆਪਣਾ ਇੱਕ ਸਾਈਕਲ ਬਣ ਜਾਏਗਾ ਗ੍ਰਾਫ ਦੇ ਵਿੱਚ। ਔਰ ਨੈਕਸਟ ਜਿਹੜਾ ਹੈ 2-6, 2-6 ਵੀ ਨਹੀਂ ਆਪਾਂ ਲੈ ਸਕਦੇ ਵਰਟੈਕਸ, ਇਹਦੇ ਨਾਲ ਇੱਧਰ ਸਾਈਕਲ ਬਣ ਜਾਏਗਾ। ਓਕੇ, ਸੋ ਇਹ ਦੋਨੋਂ ਵਰਟੈਕਸ ਨੇ ਜਿਹੜੇ ਇਹ ਆਪਾਂ ਨਹੀਂ ਇਨਕਲੂਡ ਕਰਾਂਗੇ, ਭਾਵੇਂ ਕਿ ਇਹਨਾਂ ਦੀ ਹਾਈਟ ਵੇਟ 4 ਹੈ ਨਾਲ ਵਾਲੇ ਜਿਹੜੇ ਵਰਟਿਸਿਸ ਨੇ ਉਹਨਾਂ ਦੇ ਨਾਲੋਂ। ਨੈਕਸਟ ਆਪਾਂ ਆਪਣੇ ਕੋਲ ਸਿਰਫ ਇੱਕ ਵਰਟੈਕਸ ਰਹਿ ਗਿਆ, ਸੋ ਇਹਦੇ ਲਈ ਆਪਾਂ ਨੈਕਸਟ ਜਿਹੜਾ ਹੈ 5 ਹਾਈਟ ਦਾ ਸੋਰੀ 5 ਵੇਟ ਦਾ ਜਿਹੜਾ ਐਜ ਹੈ ਇਸ ਨੂੰ ਆਪਾਂ ਇਨਕਲੂਡ ਕਰ ਸਕਦੇ ਹਾਂ, ਇਹ ਆਪਣੇ ਕੋਲ ਕੀ ਹੈ ਆ ਸਕਦਾ, ਇਹਦੇ ਨਾਲ ਸਾਈਕਲ ਨਹੀਂ ਬਣਦਾ। ਤਾਂ ਇਹ ਆਪਾਂ ਸਾਰੇ ਵਰਟਿਸਿਸ ਐਡ ਕਰ ਲਏ, ਔਰ ਇਹਦੇ ਵਿੱਚ ਟੋਟਲ ਜਿਹੜੇ ਨੇ ਆਪਣੇ ਕੋਲ 1-9 ਆਪਣੇ ਕੋਲ ਕੀ ਨੇ ਵਰਟਿਸਿਸ ਨੇ, ਔਰ 8 ਆਪਣੇ ਕੋਲ ਐਜ ਹੋਣੇ ਚਾਹੀਦੇ ਨੇ ਸਪੈਨਿੰਗ ਟ੍ਰੀ ਦੇ ਵਿੱਚ, 1-2-3-4-5-6-7 ਐਂਡ 8। ਓਕੇ, ਸੋ ਐਨ ਹੈ 9, ਔਰ ਐਨ-1 ਨੰਬਰ ਆਫ ਐਜਿਸ ਦੇ ਵਿੱਚ ਸਪੈਨਿੰਗ ਟ੍ਰੀ ਦੇ ਵਿੱਚ ਆ ਗਏ ਨੇ ਆਪਣੇ ਕੋਲ।
8। सो इस तरीके ਨਾਲ ਆਪਾਂ ਸੋਰਟਿੰਗ ਆਰਡਰ ਦੇ ਵਿੱਚ ਕਰਨਾ ਹੈ ਪਹਿਲਾਂ ਤਾਂ ਸਿੰਪਲ ਕੀ ਕਹਿ ਰਿਹਾ ਕ੍ਰਿਸਕਲ ਐਲਗੋਰਿਦਮ ਗ੍ਰਾਫ ਹੈ ਆਪਣੇ ਕੋਲੇ ਇੱਕ ਗਿਵਨ ਤਾਂ ਆਪਾਂ ਟੀ ਬਣਾਉਣਾ ਹੈ ਮੀਨਸ ਟ੍ਰੀ ਬਣਾਉਣਾ ਹੈ ਉਹਦੇ ਤਾਂ ਸਪੈਨਿੰਗ ਟ੍ਰੀ ਮਿਨੀਮਮ ਸਪੈਨਿੰਗ ਟ੍ਰੀ ਆਪਾਂ ਇੱਕ ਐਜ ਈ ਚੂਜ਼ ਕਰਾਂਗੇ ਲੋਐਸਟ ਵੇਟ ਦਾ ਇਫ ਬੋਥ ਵਰਸਿਸ ਫਰੋਮ ਈ ਐਂਡ ਆਰ ਸੇਮ ਸੈਟ ਇਨ ਦਾ ਟ੍ਰੀ ਫੋਰ ਆਲ ਸੱਚ ਸਬਜੈਕਟ ਪਹਿਲਾਂ ਆਪਾਂ ਚੈੱਕ ਕਰਾਂਗੇ ਕਿ ਜਿਹੜਾ ਅੱਜ ਆਪਾਂ ਇੰਟਰੋਡਿਊਸ ਕਰਨਾ ਹੈ ਉਸੇ ਤਰੀਕੇ ਦਾ ਸੇਮ ਐਜ ਕੋਈ ਹੋਰ ਜਿਹਦੇ ਐਂਡ ਪੁਆਇੰਟ ਸੇਮ ਮੰਨ ਲਓ ਆਪਣੇ ਕੋਲ ਕੀ ਹੈ 3 to 6 ਦੇ ਦੋ ਐਜ ਹੁੰਦੇ ਤਾਂ ਮਤਲਬ ਇਸ ਤਰ੍ਹਾਂ ਦਾ ਆਪਾਂ ਨਹੀਂ ਇੰਟਰੋਡਿਊਸ ਕਰਨਾ ਕਿ ਪਹਿਲਾਂ ਆਹ ਵੀ ਲੈ ਲਿਆ ਅਤੇ ਇਹ ਵੀ ਲੈ ਲਿਆ ਨੋ ਡਾਊਟ ਐਜ ਡਿਫਰੈਂਟ ਨੇ ਤਾਂ ਉਹ ਆਪਾਂ ਨੇ ਇਹਦੇ 'ਚ ਨਹੀਂ ਇਨਕਲੂਡ ਕਰਨੇ ਆਪਾਂ ਸਿਰਫ ਉਹ ਐਜ ਹੀ ਇਨਕਲੂਡ ਕਰਨੇ ਨੇ ਜਿਨ੍ਹਾਂ ਦੀ ਇਨਕਲੂਜਨ ਹੋਣ ਦੇ ਨਾਲ ਆਪਣੇ ਕੋਲ ਨਵਾਂ ਵਰਟੈਕਸ ਜਿਹੜਾ ਕੰਟੈਕਟ 'ਚ ਆ ਰਿਹਾ ਹੋਵੇ ਓਕੇ ਇਫ ਇਟ ਇਜ਼ ਨੋਟ ਪ੍ਰੈਜੈਂਟ ਦੈਨ ਐਡ ਦਾ ਐਜ ਟੂ ਟ੍ਰੀ ਮਤਲਬ ਕਿ ਮੈਂ ਉਸ ਤਰ੍ਹਾਂ ਦਾ ਐਜ ਨਹੀਂ ਚੂਜ਼ ਕਰਨਾ ਜਿਹਦੇ ਨਾਲ ਸਾਈਕਲ ਬਣੇ ਜਾਂ ਉਸ ਤਰ੍ਹਾਂ ਦਾ ਵੀ ਐਜ ਨਹੀਂ ਇਨਕਲੂਡ ਕਰਨਾ ਜਿਹਦੇ ਦੋਨੋਂ ਐਂਡ ਪੁਆਇੰਟਸ ਪਹਿਲਾਂ ਹੀ ਟ੍ਰੀ ਦੇ ਵਿੱਚ ਨੇ ਓਕੇ ਤਾਂ ਆਪਾਂ ਨੇ ਕੀ ਕਰਨਾ ਉਸ ਐਜ ਨੂੰ ਗ੍ਰਾਫ 'ਚੋਂ ਡਿਲੀਟ ਕਰਕੇ ਟ੍ਰੀ ਦੇ ਵਿੱਚ ਐਡ ਕਰੀ ਜਾਣਾ ਜਿੰਨਾ ਚਿਰ ਆਪਣੇ ਕੋਲ ਕੀ ਹੈ ਟੋਟਲ ਐਨ ਮਾਈਨਸ 1 ਵਰਸਿਸ ਨਹੀਂ ਹੁੰਦੇ ਨੈਕਸਟ ਐਲਗੋਰਿਦਮ ਆਪਣੇ ਕੋਲ ਆਉਂਦਾ ਹੈ ਪ੍ਰਿਮਸ ਐਲਗੋਰਿਦਮ ਇਸ ਐਲਗੋਰਿਦਮ ਦੀ ਟੈਕਨੀਕ ਥੋੜ੍ਹੀ ਜਿਹੀ ਡਿਫਰੈਂਟ ਹੈ 1936 ਦੇ ਵਿੱਚ ਡਿਵੈਲਪ ਕੀਤਾ ਗਿਆ ਸੀ ਔਰ ਰੀਡਿਸਕਵਰ ਕੀਤਾ ਸੀ ਰੋਬਰਟ ਪ੍ਰਿਮ ਨੇ ਪਹਿਲਾਂ ਬਣਾਇਆ ਸੀਗਾ 1936 'ਚ ਵੋਸਟੈਕ ਜੈਰਫਨਿਕ ਨੇ ਓਕੇ ਤਾਂ ਪ੍ਰਿਮਸ ਐਲਗੋਰਿਦਮ ਦੀ ਜਿਹੜੀ ਟੈਕਨੀਕ ਹੈ ਉਹ ਕੀ ਹੈ ਕਿ ਆਪਾਂ ਇੱਕ ਵਰਟੈਕਸ ਚੂਜ਼ ਕੀਤਾ ਪਹਿਲਾਂ ਤਾਂ ਉਸ ਵਰਟੈਕਸ ਤੋਂ ਜਾਣ ਵਾਲੇ ਜਿੰਨੇ ਵੀ ਹੋਰ ਐਜਿਸ ਨੇ ਜਿੰਨੇ ਵੀ ਐਜਿਸ ਨੇ ਉਹਨਾਂ 'ਚੋਂ ਮਿਨੀਮਮ ਕੋਸਟ ਵਾਲਾ ਆਪਾਂ ਨੇ ਚੂਜ਼ ਕਰਕੇ ਉਸਨੂੰ ਟ੍ਰੀ ਦੇ ਵਿੱਚ ਇਨਕਲੂਡ ਕਰ ਲਿਆ ਹੁਣ ਮੰਨ ਲਓ ਆਪਣੇ ਕੋਲ ਯੂ ਵਰਟੈਕਸ ਆ ਗਿਆ ਅਤੇ ਵੀ ਆ ਗਿਆ ਯੂ ਵੀ ਐਜ ਆ ਗਿਆ ਤਾਂ ਨੈਕਸਟ ਤੀਸਰਾ ਵਰਟੈਕਸ ਜਿਹੜਾ ਆਪਾਂ ਦੇਖਣਾ ਹੈ ਉਹ ਆਪਾਂ ਸਾਰਿਆਂ 'ਚੋਂ ਦੇਖਾਂਗੇ ਮਤਲਬ ਯੂ ਦੇ ਔਰ ਵੀ ਦੇ ਦੋਨਾਂ 'ਚੋਂ ਹੀ ਸਾਰਿਆਂ ਤੋਂ ਨੀਅਰੈਸਟ ਕਿਹੜਾ ਹੈ ਓਕੇ ਤਾਂ ਆਪਾਂ ਉਹ ਚੂਜ਼ ਕਰਾਂਗੇ ਇੱਥੇ ਉਹ ਜ਼ਰੂਰੀ ਨਹੀਂ ਹੈ ਕਿ ਆਪਾਂ ਪਹਿਲਾਂ ਛੋਟੇ ਤੋਂ ਸਟਾਰਟ ਕਰਨਾ ਜਿਹੜਾ ਮਿਨੀਮਮ ਵੇਟ ਦਾ ਐਜ ਹੈ ਕਿਉਂਕਿ ਆਪਾਂ ਨੇ ਪ੍ਰੈਕਟੀਕਲੀ ਕੀ ਹੈ ਵਰਟੈਕਸ ਸਾਰੇ ਕਵਰ ਕਰਨੇ ਨੇ ਸੋ ਆਪਾਂ ਸਟਾਰਟ ਕਿਸੇ ਵੀ ਵਰਟੈਕਸ ਤੋਂ ਕਰ ਸਕਦੇ ਹਾਂ ਤਾਂ ਆਪਾਂ ਛੋਟਾ ਐਜ ਇੰਟਰੋਡਿਊਸ ਕਰਾਂਗੇ ਵਰਟੈਕਸ ਜਿਹੜਾ ਆਪਾਂ ਸਟਾਰਟ ਕੀਤਾ ਉੱਥੋਂ ਉਸ ਤੋਂ ਬਾਅਦ 'ਚ ਦੋ ਵਰਟੈਕਸ ਹੋ ਗਏ ਆਪਣੇ ਕੋਲ ਔਰ ਉਹਨਾਂ ਦੋਨਾਂ 'ਚੋਂ ਫਿਰ ਦੇਖਾਂਗੇ ਕਿ ਮਿਨੀਮਮ ਕਿਹੜਾ ਹੈ ਮਿਨੀਮਮ ਵੇਟ ਦਾ ਔਰ ਉਸਨੂੰ ਫਿਰ ਆਪਾਂ ਲੈ ਆਵਾਂਗੇ ਕੰਡੀਸ਼ਨਸ ਉਹੀ ਨੇ ਕਿ ਉਹਨੂੰ ਲਿਆਉਣ ਤੋਂ ਬਾਅਦ 'ਚ ਸਾਈਕਲ ਨਹੀਂ ਬਣਨਾ ਚਾਹੀਦਾ ਐਂਡ ਆਪਣੇ ਕੋਲ ਉਹਦਾ ਜਿਹੜੇ ਦੋਨੋਂ ਐਂਡ ਪੁਆਇੰਟਸ ਨੇ ਪਹਿਲਾਂ ਤੋਂ ਹੀ ਨਹੀਂ ਹੋਣੇ ਚਾਹੀਦੇ ਓਕੇ ਤਾਂ ਉਰੇ ਆਪਣੇ ਕੋਲ ਕੀ ਹੈ ਆਪਾਂ ਕੋਈ ਐਕਸ ਵਰਟੈਕਸ ਚੂਜ਼ ਕੀਤਾ ਓਕੇ ਤਾਂ ਉਹਦੇ ਵਿੱਚ ਹੈਗਾ ਔਰ ਬੀ ਇੱਕ ਸੈੱਟ ਏ ਸੈੱਟ ਹੈਗਾ ਜਿਹਦੇ ਵਿੱਚ ਆਪਾਂ ਵਰਟਿਸਿਸ ਨੂੰ ਇਕੱਠਾ ਕਰ ਰਹੇ ਹਾਂ ਟ੍ਰੀ ਦੇ ਨੂੰ ਔਰ ਬੀ ਇਜ਼ ਇਕੁਅਲ ਟੂ ਵੀ ਮਾਈਨਸ ਐਕਸ ਬੀ ਸੈੱਟ ਦੇ ਵਿੱਚ ਆਪਣੇ ਕੋਲ ਉਹ ਵਰਟਿਸਿਸ ਆ ਜਾਣਗੇ ਜਿਹੜੇ ਹਜੇ ਤੱਕ ਟ੍ਰੀ 'ਚ ਇਨਕਲੂਡ ਨਹੀਂ ਹੋਏ ਓਕੇ ਤਾਂ ਆਪਾਂ ਕੋਈ ਇੱਕ ਯੂ ਵੀ ਐਜ ਇਸ ਤਰ੍ਹਾਂ ਦਾ ਚੂਜ਼ ਕਰਨਾ ਹੈ ਉਹਦਾ ਇੱਕ ਜਿਹੜਾ ਵਰਟੈਕਸ ਹੈ ਉਹ ਤਾਂ ਏ ਸੈੱਟ 'ਚ ਹੋਵੇ ਯਾਨੀ ਕਿ ਜਿਹੜੇ ਟ੍ਰੀ ਦੇ ਵਿੱਚ ਆ ਚੁੱਕੇ ਨੇ ਪਰ ਇੱਕ ਸੈੱਟ ਹੋਵੇ ਇੱਕ ਵਰਟੈਕਸ ਹੋਵੇ ਜਿਹੜੇ ਹਜੇ ਤੱਕ ਟ੍ਰੀ ਦੇ ਵਿੱਚ ਨਹੀਂ ਇਨਕਲੂਡ ਹੋਏ ਸੱਚ ਦੈਟ ਯੂ ਵੀ ਹੈਜ਼ ਸਮਾਲੈਸਟ ਵੇਟ ਬਿਟਵੀਨ ਏ ਐਂਡ ਬੀ ਔਰ ਯੂ ਵੀ ਦਾ ਜਿਹੜਾ ਹੈ ਵੇਟ ਵੀ ਸਮਾਲੈਸਟ ਹੋਣਾ ਚਾਹੀਦਾ ਤਾਂ ਆਪਾਂ ਯੂ ਵੀ ਨੂੰ ਕੀ ਹੈ ਟ੍ਰੀ ਦੇ ਵਿੱਚ ਇਨਕਲੂਡ ਕਰ ਦਿਆਂਗੇ ਔਰ ਨਵਾਂ ਜਿਹੜਾ ਸੈੱਟ ਹੈ ਉਹਦੇ ਵਿੱਚ ਵੀ ਦੀ ਯੂਨੀਅਨ ਹੋ ਜਾਏਗੀ ਔਰ ਜਿਹੜੇ ਬੀ ਸੈੱਟ ਆਪਾਂ ਬਣਾਇਆ ਸੀ ਜਿਹਦੇ ਵਿੱਚ ਆਪਾਂ ਉਹ ਵਰਟੈਕਸ ਲੈ ਰਹੇ ਸੀ ਜਿਹੜੇ ਟ੍ਰੀ ਦੇ ਵਿੱਚ ਨਹੀਂ ਆਏ ਹਜੇ ਤੱਕ ਉਹਦੇ ਸੈੱਟ 'ਚੋਂ ਵੀ ਨਿਕਲ ਜਾਏਗਾ ਔਰ ਟ੍ਰੀ ਦੇ ਸੈੱਟ 'ਚ ਐਡ ਹੋ ਜਾਏਗਾ ਆਪਾਂ ਜੀ ਪ੍ਰੈਕਟੀਕਲ ਐਗਜ਼ਾਮਪਲ ਦੇਖਦੇ ਹਾਂ ਕਲੈਰੀਫਿਕੇਸ਼ਨ ਹੋ ਜਾਏਗੀ ਤਾਂ ਇਹ ਸੇਮ ਐਗਜ਼ਾਮਪਲ ਆਪਾਂ ਕੀਤੀ ਹੈ ਨੀਚੇ ਸੇਮ ਇਹਦੀ ਜਿਹੜੀ ਹੈ ਕੋਸਟ ਜਾਂ ਵੇਟ ਮੈਟ੍ਰਿਕਸ ਬਣਾਈ ਹੋਈ ਹੈ ਤਾਂ ਆਪਾਂ ਸਟਾਰਟਿੰਗ ਅਗਰ ਕਰਦੇ ਹਾਂ 4 ਨੰਬਰ ਵਰਟੈਕਸ ਤੋਂ ਕਰਦੇ ਹਾਂ ਇਸ ਵਾਰ ਤਾਂ 4 ਨੰਬਰ ਵਰਟੈਕਸ ਜਿਹੜਾ ਉਹ ਮੈਂ ਚੂਜ਼ ਕਰ ਲਿਆ ਕਿ ਮੈਂ ਇੱਥੋਂ ਪ੍ਰਿਮਸ ਐਲਗੋਰਿਦਮ ਦੇ ਅਕੋਰਡਿੰਗ ਮਿਨੀਮਮ ਸਪੈਨਿੰਗ ਟ੍ਰੀ ਬਣਾਉਣਾ ਹੈ ਤਾਂ 4 ਨੰਬਰ ਐਜ ਵਰਟੈਕਸ ਤੋਂ ਆਪਾਂ ਸਮਾਲੈਸਟ ਦੇਖਾਂਗੇ ਤਾਂ 4 ਐਜਿਸ ਨਿਕਲ ਰਹੇ ਨੇ ਇਹਦੀ 5 ਨੇ 6, 5, 1, 7 ਐਂਡ 5 ਤਾਂ ਇਹਦੇ 'ਚੋਂ ਸਭ ਤੋਂ ਛੋਟਾ ਜਿਹੜਾ ਹੈ ਐਜ ਉਹ ਹੈ 4 to 9 ਵਾਲਾ ਤਾਂ ਆਪਾਂ 4 to 9 ਵਾਲਾ ਐਜ ਇਹਦੇ 'ਚ ਐਡ ਕਰ ਦੇਵਾਂਗੇ ਓਕੇ ਤਾਂ ਇੱਧਰ ਹਾਈਲਾਈਟ ਕਰ ਦਿੱਤਾ ਕਿ ਇਹ ਐਜ ਇੰਕਲੂਡ ਹੋ ਚੁੱਕਿਆ ਔਰ ਇਹਨੂੰ ਰੈੱਡ ਕਲਰ ਦੇ ਵਿੱਚ ਵਿਦ ਵੇਟ ਇੰਕਲੂਡ ਕੀਤਾ ਗਿਆ ਤਾਂ ਨੈਕਸਟ ਆਪਾਂ ਜਿਹੜਾ ਤੀਸਰਾ ਵਰਟੈਕਸ ਦੇਖਣਾ ਉਹ ਇਹਨਾਂ ਦੋਨਾਂ ਵਰਡਸਿਸ 'ਚੋਂ ਦੇਖਣਾ ਹੈ ਕਿ ਇਹਨਾਂ ਦੋਨਾਂ ਦੇ ਟੋਟਲ ਸੈੱਟ 'ਚੋਂ ਨੇੜੇ ਕਿਹੜਾ ਆਪਾਂ 4 ਦੇ ਵੀ ਦੇਖਾਂਗੇ ਹੁਣ ਅਤੇ 9 ਦੇ ਵੀ ਦੇਖਾਂਗੇ ਓਕੇ ਤਾਂ ਸੈਕਿੰਡ ਸਟੈਪ ਦੇ ਵਿੱਚ ਕੀ ਹੈ 4 ਐਂਡ 9 4 ਦੇ ਜਿਹੜੇ ਐਜਿਸ ਨੇ 6, 5, 7, 5 ਆਹ 1 ਆਪਾਂ ਆਲਰੇਡੀ ਕਰ ਲਿਆ ਇਹਨੂੰ ਨਹੀਂ ਦੇਖਾਂਗੇ ਪਰ 9 ਦੇ ਜਿਹੜੇ ਨੇ 3, 6 ਐਂਡ 4 ਇਹਦੇ ਵਿੱਚੋਂ ਸਭ ਤੋਂ ਘੱਟ ਜਿਹੜਾ ਹੈ ਵੇਟ ਦਾ ਉਹ ਹੈ 9 to 1 ਓਕੇ ਤਾਂ 9 to 1
जिहड़ा एज है वो आपां स्पैनिंग ट्री दे विच ऐड कर देंगे। हुण अपना ग्राफ ट्री है जिहड़ा उहदे विच की है ये तीन जिहड़े वर्डसिज ने वो इनकलूड हो गए। कहने का मतलब की है जिवें जिवें अपना ट्री ग्रो हो ही जाऊगा आपां ये बेसिकली ट्री नूं सब ग्राफ आपां कह दिंदे हां कि ये सब ग्राफ बन गया। हुण मेरे कोल हुण ये पूरे सब ग्राफ चों नीरेस्ट किहड़ा एलीमेंट है, पूरे सब ग्राफ चों नीरेस्ट का मतलब की है, उस नीरेस्ट ये भी हो सकता, ये भी हो सकता और तीसरे वर्टेक्स से भी हो सकता, तो उन्होंने आप ऐड करी जावे जो पूरे के पूरे स्पैनिंग ट्री जो आप बना रहे हैं एक एक वर्टेक्स ऐड करके उदो वो सब तो नीरेस्ट कहड़ा है। हम इतने आप फिर तीनों वर्डसिज दे देखा 1, 9 एंड 4, 4 के अपने को पेंडिंग वर्डसिज 1, 2, 3 एंड 4, 9 के अपने को एक ये पेंडिंग है, एक 6 वाला पेंडिंग है, फिर आ जाएंगे 1 दे, तो 1 का एक ए है, एक दो हाइट वाला सॉरी वेट वाला, एक 10 वाला है, आई थिंक 2 जिहड़ा है ए अपने को की है 1 to 2, ये मिनिमम जिहड़ी हाइट है सॉरी मिनिमम वेट है वह एज बनता है, तो आप उसमें इनकलूड कर लेंगे। तो हुण अपने को जिहड़ा ग्राफ है वो ये सारा बनता है ट्री का, और ये अपने को 4 वर्टेक्स आ गए हैं। हम आप इन्होंने चारों चो देखा नीरेस्ट कहड़ा है, 1, 2, 4 एंड 9 चो सब तो जो नीरेस्ट बन समेस्ट बनता है वो है 2, 3 एज, 2 to 3 एज जोड़ा ये 2 हाइट का है। ओके सो आप इसको की है इनकलूड कर लेंगे, और मेरा ग्राफ है जोड़ा सब ग्राफ या ट्री कह दी स्पैनिंग वो ये बन गया। तो नैक्सट जो एलीमेंट है समेस्ट वो आप इन सारे चो देखा 4 तो 1 तो 9 तो 2 तो एंड 3 तो, वो अपने को है 3 to 7 विद कॉस्ट 1। तो 3 जो इंट्रोड्यूस हो तो वो एक एज भी इंट्रोड्यूस हो गया 1 हाइट का, सो आप उसको भी जोड़ा है ट्री के इनकलूड कर लेंगे। तो नैक्सट अपना जोड़ा ट्री है वो ग्रो हो गया होर ज़्यादा, तो ये नैक्सट जोड़ा हाईएसट है वो सॉरी शॉर्टेस्ट एज या कट वेट वाला वो है 3, 6, तो आप इसको भी ऐड कर देंगे विद हाइट 2। हम 2 नैक्सट अपने को है ये सारे ही वर्डसिज ने जोड़े 1, 2, 3, 4, 6, 7 एंड 9, इन्हों चो इन्हों के नाल लगता जाने के पूरे सब ग्राफ का नियरेस्ट कहड़ा है। ओके ये सब ग्राफ में आप मान लें कि एक यूनिट मान लें। ओके तो यदा जोड़ा सब तो समलैसट बनता है वह है 1 to 5, वैसे बनता तो अपने को है 1 to 5 की जी लेंथ है वो हैगी है 4, एक अपने को 4 का यह भी बनता है 2 to 6, बट आप 2 to 6 वाला नहीं ऐड करा क्योंकि वो साइकिल बन जाएगा। ओके तो सिमिलरली आप जोड़ा है 4 हाइट का 9 to 3 भी नहीं इनकलूड करा क्योंकि ये एज बनता है, तो रह गया अपने को वाला, तो इस आप 5 नोड में कनैक्ट कर लिया 1 के नाल। तो नैक्सट सब ग्राफ मेरा पूरा का पूरा यह बन गया, तो रह गया सिर्फ 8 के नाल अपना जोड़ा लगता है 4, 8 एज इस सब ग्राफ के नाल, उसनों आप इंट्रोड्यूस करके कि यह एक मिनिमम कॉस्ट का स्पैनिंग ट्री बन गया। दोनों ही एलगोरिदम की आउटपुट सेम आ रही है क्रस्कल की भी, और यह जो अपना प्रिंस एलगोरिदम है इन्हों की दोनों की आउटपुट जी वो सेम आ रही है। उन्हें भी सेम एज सिलेक्ट किए थे मिनिमम स्पैनिंग ट्री के लिए, और इन्हें भी सेम किए। तो प्रिंस एलगोरिदम सिंपली की कहता है लेट जी वी सैट ऑफ ग्राफ टी आप एक मिनिमम स्पैनिंग ट्री बनाना है, तो इनिशियल वर्टेक्स आप एक V1 चूज कर लिया, चूज एन एज ई V1 एंड V2 ऑफ जी सच दैट V2 इज़ नॉट इक्वल टू V1, यानी कि कहने का मतलब आप कोई लूप वाला एज नहीं चूज करना जिसे दोनों एंड पॉइंट सेम होन, एंड ई हैज़ स्मॉलेस्ट वेट अमोंग द एजिज ऑफ जी इंसीडेंट विद V1। V1 के नाल लगते जिन्हें भी एजिज ने उन्हों चो सब तो स्मॉलेस्ट एज हैगा यह ई जिहड़ा चूज किया है। ओके और दूसरा की कंडीशन नैक्सट आप कर एक होर जो एज है ई चूज़ किया नैक्स V2 एंड V3, V1 ते V2 तो आपने जोड़ा है ट्री के फस्ट टाइम इनकलूड कर लिया। हूँ जोड़ा V3 चूज़ करना है, ओके V3 चूज़ करना है इस तरीके कि ई हैज़ समॉलेस्ट वेट अमोंग एजिज ऑफ जी इंसीडेंट विद V2। नैक्सट अपने को एलगोरिदम सॉलिन्स एलगोरिदम, ये सिंपल चीज़ की है क्रस्कल की तरह ही है, बट क्रस्कल एलगोरिदम जिमें एट ए 1 स्टेज के उपर या स्टैप के उपर एक एज ही सिलेक्ट करता से, ये आप मल्टीपल एज सिलेक्ट कर सकते हैं और वो मल्टीपल सबट्रीज ने जोड़े वो अगे
एक तो ज़्यादा एजेस ने जोड़े वो सिलेक्ट कर सकते हैं एक पास के पास ये घट जाते हैं सिंपली होर क्रिस्कल के नालों कोई खास डिफरेंस नहीं है। ओके तो आप पहला एग्जाम्पल देखते हैं एलगोरिदम फिर देखा मान लो ये है अपने को ट्री की एग्जाम्पल ग्राफ की सेम तो सब तो पहला की है अपने को वन हाइट के दो एजेस ने वन हाइट के सॉरी वन वेट के अपने को ये दो एजेस ने तो आप इन दोनों ही ऐड कर देंगे जोड़ा स्पैनिंग ट्री है ये कनैक्टड नहीं है क्योंकि हजे तक पूरा जोड़ा है सब ट्री तो ट्री नहीं बनया ये बेसिकली दो सब ट्री बन गए तो आप इन दोनों चो ही हूँ देख लाँगे कि एडजसेंट कि ने मिनिमम हाइट वेट के तो दो दो हाइट के अपने को नैक्सट की ने तीन एजेस ने ए वाले ये जोड़े दो एजेस ने वो तो है ने तीन तीनों एजेस आप कनैक्ट कर देंगे सिंगल पास दे सिंगल ही स्टैप के तीनों ही इंट्रोड्यूस हो जाएंगे क्योंकि इन्होंने तिना ही ऐड करने तो बाद कोई लूप नहीं बनता। तो थर्ड नैक्सट है अपने को थर्ड थ्री वेट का एक एज है सिर्फ 129 और यू आप इंट्रोड्यूस करने से लूप नहीं बनता सो आप इन भी ऐड कर देंगे। तो नैक्सट है फोर हाइट के अपने को तीन जोड़े आप कह दिए कि एजिज ने वो है अपने को पर आप थ्री जोड़ा है 3 9 एंड 2 6 नहीं ऐड कर सकते क्योंकि ये साइकिल की बजाय आप चेक करना है कि जेडे एजिज ने उन्होंने दोनों एंड पॉइंट्स ऑलरेडी जो सब ट्री के ने तो आप नहीं करा जिम्मे हम 3 9 एज है तो यदा थ्री भी आप ऑलरेडी चूज करते हैं और 9 भी स्पैनिंग ट्री के ऑलरेडी है इनकलूड हो चुका है एज यदि कनैक्टिविटी है तो 2 6 भी नहीं आप चूज़ कर रहे क्योंकि 2 और 6 ऑलरेडी है तो इतने साइकिल की बजाय आप चेक करा कि किसी एज के जोड़े ज इंट्रोड्यूस करना वो दोनों एंड पॉइंट तो नहीं है अपने को। ओके सो पिछे रह गया अपना फोर हाइट का सिर्फ 1 5 उसनों आप ऐड कर लेंगे और बाकी के दो ने जोड़े फोर हाइट के वो रहन देंगे। नैक्सट आता है अपने को फाइव हाइट के एजिज ने अपने को 1 2 2 एजिज ने 4 8 एंड 5 हाइट के है ये दो बट आप 4 3 वाला एज नहीं इनकलूड करेंगे क्योंकि 4 ऑलरेडी कनैक्टड है कंपोनेंट है और 3 भी कनैक्टड है सो आप सिर्फ 4 8 में इंट्रोड्यूस करके यदा बना देंगे। तो जो तीसरा एल्गोरिथम है ये भी सिंपल है कि एक पास के मल्टीपल एजिज़ को सिलेक्ट कर लिए जो मिनिमम हाइट के ने और जिन्ह की कहने आप ऑलरेडी इनकलूड नहीं है जिन्ह के एंड पॉइंट्स तो एलगोरिथम की कहता इसका सोलिन्स एल्गोरिथम कंस्ट्रक्ट मिनिमम स्पैनिंग ट्री बाय सिलेक्टिंग सेवरल एजिज एट ईच स्टेज सिलेक्ट फ्यू एजिज ऑफ लोएस्ट हाइट टू फॉर्म ए स्पैनिंग ट्री इफ मोर दैन वन एज एग्जिस्ट विद स्पैनिंग ट्री सिलेक्ट ऑल द एजिज नैक्सट स्टेज वी सिलेक्ट वन एज ऑफ मिनिमम वेट फॉर ईच सब ट्री क्योंकि एक तो ज़्यादा एजिज इनकलूड कर रहे हैं तो ये कनैक्टिविटी का कोई चक्कर नहीं है हो सकता मेरा ग्राफ जो सब ग्राफ बना रहे हैं वो डिसकनैक्टड हो दो सब ट्रीज हो जिमें कि एग्जाम्पल करिए शुरू के वन हाइट के जो दो एजिज कनैक्ट करके अपने को दो ट्री बन जाते सब ट्री और वो आपस के ने डिसकनैक्ट से तो उन्होंने दोनों के ही आप अगे तो की ने वो करा हूँ यह है कि इस स्टैप के एक एज हो सकता है दो बार सिलेक्ट हो जाए मतलब कि एक एज है जोड़ा वो दोनों ही सब ट्रीज का पार्ट हो उस केस आप डुप्लीकेट में एलीमिनेट कर देना सिर्फ एक बार ही ऐड करना बैड एग्जाम्पल करते हैं। आलसो वैन ग्राफ्स हैव सैवरल एजिज विद सेम कॉस्ट इट इज़ पॉसिबल टू सिलेक्ट टू डिफरेंट एजिज दैट कनैक्ट दैम टूगैदर। ओके रिपीट द स्टैप अंटिल नो मोर तो जी मैं पहला गल कर रहा कि एजिज़ में कनैक्ट होने तो बाद दो सब सब ट्री बन गए अलग तो कह दिए और ये फिर आप एक एज सिलेक्ट करना है और ये भी एक या मल्टीपल चूज कर सकते हैं। हम नैक्सट टाइम जोड़ा है अपने को है दो वेट के जोड़े एजिज से वह इन्हें भी सिलेक्ट कर ले और इन्हें भी सिलेक्ट कर ले दो वेट के सारे एजिज इस सब ट्री के नाल कनैक्टड ने। ओके तो इस तरीके अपना प्रिंसीपल यही है कि मल्टीपल एजिज आप सिलेक्ट कर सकते हैं सिंगल पाथ के। तो नैक्सट अपने को शॉर्टेस्ट पाथ ने जोड़े वो आप कैलकुलेट करने ने शॉर्टेस्ट पाथ की होंगे बेसिकली कि किसी एक वर्टेक्स तो लैके बाकी के वर्टसिस तक मिनिमम पाथ आप कटना है बाकी वर्टसिस के थ्रू होंगे हुए तो वो भी अपने को दो तीन एलगोरिदम्स ने देखते हैं। आप पहला सब तो डिजकास्ट्रा एलगोरिदम तो डिजकास्ट्रा एलगोरिदम के है कि आप एक पहला वर्टेक्स चूज करा
सोर्स वर्टेक्स जिद्दी तो आप बाकी वर्टिसेस का मिनिमम पाथ है जोड़ा वो फाइंड करना है। एस डिनोट द सैट ऑफ वर्टिसेस इंक्लूडिंग वी डबल्यू हूज शॉर्टेस्ट पाथ हैव बीन फाउंड। एस आप एक एरे क्रिएट करा जिद आप एलीमेंट्स कह दिए जो वर्टिसेस पाई जावे जिन्हों का पाथ शॉर्टेस्ट पाथ अपन वी जीरो तो मिल चुका है। और डबल्यू फोर डबल्यू इज नॉट एस लैट डिस्टेंस डबल्यू बी द लेंथ ऑफ द शॉर्टेस्ट पाथ स्टार्टिंग फ्रॉम वी जीरो गोइंग थ्रू द वर्टिसेस ओनली इन एस एंड एंडिंग इन डबल्यू। डबल्यू एक अलग तो सैट बनावे वो आप डिस्टेंस जोड़े ने किसी भी एलीमेंट्स के जो डबल्यू एक जनरल एलीमेंट है जिद्द आप डिस्टेंस सेव करा कि करंटली अपने को किसी वर्टेक्स तक पहुँचने का जोड़ा कह दिए कि पाथ है मिनिमम डिस्टेंस का वो कि है ऑलरेडी एग्जिस्टिंग जोड़े आप जिन्हों का पाथ एड कैलकुलेट कर चुके हैं शॉर्टेस्ट पहले ही उन्होंने ही इनकलूड करके उस तो बिना नहीं आप कोई भी वर्टेक्स इनकलूड करना। ओके वैन यू कैन फाइंड ए वर्टेक्स यू इन एस दैन डिस्टेंस यू इज़ मिनिमम एंड एड इट टू एस। जो आप कोई वर्टेक्स जोड़ा कि एस दे विच नहीं है एस इज सैट ऑफ वर्ड्स इज हूज शॉर्टेस्ट पाथ हैव बिन फाउंड जिन्हों का शॉर्टेस्ट पाथ आप कढ़ लिया उन्होंने थ्रू ही अगे आप बाकी वर्ड्स का पाथ कढ़ा। ओके तो उसके विच आपां की करते हैं कि अगर आपां नूं कोई वर्टेक्स यू मिलता है जिहदा शॉर्टेस्ट पाथ जिहड़ा है डिस्टेंस मैट्रिक्स दे विच मिनिमम बनता है और उन्हों आपां एस दे विच ऐड कर देंगे। आपां इहदी एग्जाम्पल देखते हैं पहला तो इहदे विच की है अगर अपने कोल एन वर्टिसिस ने वी वन तो वी एन तक तो ईच एज दे विच अपने कोल की है एक नॉन नैगेटिव वेट और लेंथ दिती होगी। तो डिजकास्ट्रा एलगोरिदम किवें वर्क करता है आपां इहनूं देखते हैं थोड़ा जिहा पहला। ਤਾਂ ਇੱਕ ਆਪਾਂ ਮੈਟ੍ਰਿਕਸ ਲਾਵਾਂਗੇ ਡਬਲਯੂ ਐਨ ਜਿਹੜੀ ਕਿ ਮਿਨੀਮਮ ਕੋਸਟ ਨੂੰ ਔਰ ਕਿਹੜੇ ਵਰਟੈਕਸ ਤੱਕ ਆਈਥ ਵਰਟੈਕਸ ਤੱਕ ਪਹੁੰਚਣ ਦੀ ਜਿਹੜੀ ਕੋਸਟ ਹੁਣ ਤੱਕ ਆਪਾਂ ਕੈਲਕੂਲੇਟ ਕੀਤੀ ਹੈ ਉਹ ਆਪਾਂ ਡਬਲਯੂ ਆਈ ਦੇ ਵਿੱਚ ਜਾਂ ਐਮ ਦੇ ਵਿੱਚ ਕਾਪੀ ਕਰ ਸਕਦੇ ਹਾਂ ਐਮ ਐਥ ਵਰਟੈਕਸ ਦੀ। ਤਾਂ ਸ਼ੁਰੂ ਦੇ ਵਿੱਚ ਸਾਰੇ ਵਰਟੈਕਸਿਸ ਨੇ ਜਿਹੜੇ ਉਹ ਜ਼ੀਰੋ ਨੇ ਮਤਲਬ ਕਿ ਇਨਫਾਈਨਾਈਟ ਕਹਿ ਸਕਦੇ ਹਾਂ ਕਿ ਉਹਨਾਂ ਦੀ ਹਜੇ ਕੋਸਟ ਆਪਾਂ ਨੂੰ ਨਹੀਂ ਮਿਲੀ। ਪਰ ਕਿਉਂ इज़ इक्वल टू वी विच इज़ सैट ऑफ वर्टिसिस इन द ग्राफ क्यों आप एक सैट लवेंगे जिद सारे वर्टेक्स पा देंगे एक बार और जिमें जिमें अपने को क्यों आप क्यू भी रिप्रजेंट कर सकते हैं जिमें जिमें अपने को शॉर्टेस्ट पाथ के जोड़े है वर्टेक्स मिली जाएंगे आप वर्टिसिस क्यू के कटते जावे। ओके सपोज करो एम कोई वर्टेक्स है जोड़ा क्यू के है और जी वेट है हाइट है वह सॉरी कॉस्ट है वो मिनिमम है तो आप उस वर्टिसिस एम न क्यू चो डिलीट कर देंगे तो उसू एस दे सॉरी जी लिस्ट है शॉर्टेस्ट वाली वो असाइन कर देंगे। उस तो बाद उन्होंने की ने अडजसेंट जोड़े मैंबरस ने अडजसेंट वर्डसिज ने जोड़े वो लगे जेडे कि क्यू के मैंबर ने मीनस उन्हों का जोड़ा पाथ है हजे तक मिले नहीं शॉर्टेस्ट पाथ तो आप इस तरीके आई लभनी है इस तरीके का वर्टेक्स लभना है जिदा कि पाथ जोड़ा है मिनीम होलरेडी एग्जिटिंग पाथ चो तो अगर उस वर्टेक्स में इनकलूड करते हैं उदे वाला जिन्ना लेंथ बनती है वो जो मिनिमम है वो आप चूज़ करा एज ए उसका नवे एज का जोड़ा है कॉस्ट या वेट का। ओके तो आप पहला एग्जाम्पल देखते हैं फिर क्लैरिफिकेशन यदि ज़्यादा हो जाएगी। तो इतने आप कर कि एक डायरेक्टेड ग्राफ चूज़ किया और शुरू के क्योंकि किसी भी कह दिए कि ए ए तो लैके अपना सारे दे पाथ कैलकुलेट करने ने मिनिमम पाथ ए टू बी टू सी टू डी वी और शुरू तो आप मन के चलते हैं कि किसी भी वर्टेक्स नाल कोई भी डायरैक्ट पाथ नहीं है और वो सारे की कॉस्ट की है इनफिनिटी है मतलब कि मैं एक वर्टेक्स दूजे वर्टेक्स तक नहीं पहुँच सकता ए तो क्यू की है वो सारे पाथ्स ने या वो सारे सॉरी सारे वर्टिसिस ने जिन्हों का हजे तक अपने पाथ शॉर्टेस्ट पाथ नहीं कैलकुलेट किया। तो शुरू के आप देखते हैं कि ए तो लैके आप ए तक खुद तक तो पहुँच ही सकते हैं विद कॉस्ट जीरो सो आप ए तो ए तक पहुँचने की कॉस्ट है जी वो जीरो नाल इनिशलाइज करके और क्यू दे विचों ए रिमूव कर देंगे क्योंकि ए तो ए तक पहुँचने का शॉर्टेस्ट पाथ अपन पता है मिल गया है। ओके तो ए जी आप पाथ के ऐड कर दें कि ए तो ए तक पहुँचने लिए मैं ए तो किधर मूव करना पेगा कि वर्टेक्स के थ्रू ए के थ्रू। तो नैक्सट अपने को आता है ए नैक्सट अपने को ने दो कनैक्शन ने ये एक बी नाल विद वेट सिक्स तो एक सी नाल विद वेट फाइव। ओके तो आप सब तो पहला की करा इन दोनों के वेट्स को की है इनफिनिटी तो अपडेट करा क्योंकि करंटली मेरे को ए तो सी तो बी तक पहुँचने का रस्ता मैं पता है। ओके और कॉस्ट लेंथ हैगी है फाइव तो सिक्स वो मैक्सीम हैगी है या हजे मिनीम
ਕੈਲਕੂਲੇਟ ਹੋਏਗੀ ਉਹ ਆਪਾਂ ਬਾਅਦ 'ਚ ਦੇਖਦੇ ਹਾਂ, ਪਰ ਫਿਲਹਾਲ ਮੈਨੂੰ ਇੱਕ ਰਸਤਾ ਮਿਲ ਗਿਆ ਬੀ ਅਤੇ ਸੀ ਤੱਕ ਪਹੁੰਚਣ ਦਾ, ਕਿਹਦੇ ਥਰੂ? ਬੀ ਅਤੇ ਸੀ ਦੇ ਥਰੂ। ਸੋ ਏ ਤੋਂ ਮੈਂ ਜੇ ਬੀ ਜਾਣਾ ਤਾਂ ਮੈਂ ਬੀ ਨੂੰ ਕਨੈਕਟ ਕਰਾਂਗਾ ਪਹਿਲਾਂ, ਸੀ ਜਾਣਾ ਤਾਂ ਸੀ ਨੂੰ ਕਨੈਕਟ ਕਰਾਂਗਾ। ਓਕੇ, ਤਾਂ ਇੱਥੇ ਆਪਾਂ ਦੇਖਦੇ ਹਾਂ ਕਿ ਕਰੰਟਲੀ ਜਿੰਨੇ ਵੀ ਵਰਡਸਿਸ ਏ ਨਾਲ ਕਨੈਕਟਡ ਨੇ ਉਹ ਹੈਗੇ ਨੇ ਬੀ ਐਂਡ ਸੀ। ਉਹਦੇ ਵਿੱਚੋਂ ਬੀ ਦੇ ਕੋਲ ਪਹੁੰਚਣ ਦੇ ਕਿੰਨੇ ਰਸਤੇ ਨੇ ਅਤੇ ਸੀ ਦੇ ਕੋਲ ਪਹੁੰਚਣ ਦੇ ਕਿੰਨੇ ਰਸਤੇ ਨੇ, ਪਹਿਲਾਂ ਸੀ ਦੇ ਦੇਖਦੇ ਹਾਂ। ਸੀ ਦੇ ਕੋਲ ਉੱਥੇ ਮੈਂ ਕਿੰਨੇ ਰਸਤੇ ਨੇ, ਏ ਟੂ ਬੀ, ਬੀ ਟੂ ਸੀ ਜਾ ਸਕਦਾ, ਬਟ ਇਹਦੀ ਲੈਂਥ ਕਿੰਨੀ ਆਏਗੀ ਆਪਣੇ ਕੋਲ? 11। ਓਕੇ, 6 ਅਤੇ 5 11, ਬਟ ਜੇ ਮੈਂ ਸਿੱਧਾ ਸੀ ਤੱਕ ਜਾਂਦਾ ਇਸਦੀ ਲੈਂਥ ਮੇਰੇ ਕੋਲ ਆਏਗੀ 5। ਸੋ ਅਗਰ ਆਪਣੇ ਕੋਲ ਕੋਈ ਨਵਾਂ ਮਿਲਦਾ ਹੈ ਪਾਥ ਜਿਹਦੀ ਲੈਂਥ ਪੁਰਾਣੇ ਪਾਥ ਨਾਲੋਂ ਘੱਟ ਹੈ, ਤਾਂ ਉਹ ਆਪਾਂ ਨਵਾਂ ਪਾਥ ਜਿਹੜਾ ਹੈ ਯੂਜ਼ ਕਰਾਂਗੇ ਔਰ ਕੋਸਟ ਵੀ ਆਪਣੀ ਘਟਾ ਦਾਂਗੇ। ਬਟ ਪ੍ਰੈਕਟੀਕਲੀ ਕੀ ਹੈ, ਇੱਥੇ ਆਪਣੇ ਕੋਲ ਕੀ ਹੈ, ਨਵਾਂ ਜਿਹੜਾ ਬੀ ਨੂੰ ਇੰਕਲੂਡ ਕਰਕੇ ਸੀ ਤੱਕ ਪਹੁੰਚਣ ਦਾ ਜਿਹੜਾ ਰਸਤਾ ਹੈ ਉਹ ਵੱਡਾ ਬਣਦਾ ਹੈ। ਅਗਰ ਇਹ ਛੋਟਾ ਬਣਦਾ ਹੁੰਦਾ ਤਾਂ ਆਪਾਂ ਇਹ ਵਾਲਾ ਪਾਥ ਫੋਲੋ ਕਰਨਾ ਸੀ, ਬਟ ਇਸ ਕੇਸ 'ਚ ਨਹੀਂ ਬਣ ਰਿਹਾ। ਸੋ ਆਪਾਂ ਕੀ ਹੈ, ਸੀ ਨੂੰ ਮੰਨ ਲਾਂਗੇ ਕਿ ਸੀ ਦਾ ਜਿਹੜਾ ਆਲਰੇਡੀ ਪਾਥ ਹੈ ਏ ਸੀ ਉਹ ਹੀ ਮਿਨੀਮਮ ਹੈ, ਐਂਡ ਆਪਾਂ ਸੀ ਨੂੰ ਕੀ ਹੈ ਕਿਊ 'ਚੋਂ ਰਿਮੂਵ ਕਰ ਦਿਆਂਗੇ। ਕਹਿਣ ਦਾ ਮਤਲਬ ਕੀ ਹੈ ਕਿ ਸੀ ਨੋਡ ਤੱਕ ਦਾ ਮੇਰੇ ਕੋਲ ਸ਼ੋਰਟੈਸਟ ਪਾਥ ਮਿਲ ਚੁੱਕਿਆ ਹੈ। ਓਕੇ, ਤਾਂ ਆਪਾਂ ਸੀ ਤੋਂ ਹੁਣ ਅੱਗੇ ਦੇਖਾਂਗੇ ਕਿ ਆਪਣੇ ਕੋਲ ਕਿਹੜੇ ਕਿਹੜੇ ਹੋਰ ਕਨੈਕਸ਼ਨ ਨੇ। ਆਪਾਂ ਦੇਖਣਾ ਉਹੀ ਵਰਟੈਕਸ ਹੁੰਦਾ ਜਿਸਦੇ ਆਪਾਂ ਸ਼ੋਰਟੈਸਟ ਪਾਥ ਫਾਈਂਡ ਆਊਟ ਕਰ ਲਿਆ ਉਹਦੇ ਤੋਂ ਅੱਗੇ। ਹੁਣ ਆਪਾਂ ਇੱਥੇ ਬੀ ਨੂੰ ਕਿਉਂ ਨਹੀਂ ਡਿਲੀਟ ਕੀਤਾ? ਕਿਉਂਕਿ ਹੋ ਸਕਦਾ ਸੀ ਦੇ ਥਰੂ ਕੋਈ ਹੋਰ ਐਜ ਬੀ ਤੱਕ ਪਹੁੰਚਦਾ ਹੋਵੇ ਜਿਹਦੀ ਕੋਸਟ 6 ਤੋਂ ਘੱਟ ਬਣਦੀ ਹੋਵੇ। ਓਕੇ, ਤਾਂ ਬੀ ਨੂੰ ਹਜੇ ਤੱਕ ਨਹੀਂ ਆਪਾਂ ਨੇ ਰਿਮੂਵ ਕਰਨਾ। ਤਾਂ ਸੀ ਤੋਂ ਬਾਅਦ ਦੇ ਵਿੱਚ ਸੀ ਦੇ ਨਾਲ ਆਪਣੇ ਡੀ ਔਰ ਐਫ ਜਿਹੜੇ ਲੱਗਦੇ ਨੇ ਵਰਸਿਸ, ਉਹਨਾਂ ਦੀ ਜਿਹੜੀ ਕੋਸਟ ਹੈ ਡੀ ਤੱਕ ਪਹੁੰਚਣ ਦੀ ਸੀ ਤੋਂ, ਇਹ ਏ ਤੋਂ ਬਣਦੀ ਹੈ 5, 5+2 ਦੈਟ ਇਜ਼ 7, 5+2 7, ਇਹਦੀ ਬਣਦੀ ਹੈ 5+3 8। ਓਕੇ, ਤਾਂ ਇਹ ਪੂਰੇ ਪਾਥ ਜਿਹੜੇ ਦੋ ਨੇ ਏ ਸੀ ਡੀ ਐਂਡ ਏ ਸੀ ਐਫ, ਜਾਂ ਆਪਾਂ ਬੀ ਦੇ ਥਰੂ ਵੀ ਲਾ ਸਕਦੇ ਹਾਂ ਏ ਬੀ ਐਫ, ਇਸ ਦੀ ਪਾਥ ਕਿੰਨੀ ਬਣਦੀ ਹੈ 8 ਬਣਦੀ ਹੈ। ਸੋ ਆਪਾਂ ਇਹਨਾਂ ਦੋਨੋਂ ਵਰਡਸਿਸ ਨੂੰ ਡੀ ਐਂਡ ਐਫ ਨੂੰ ਵੀ ਵਿੱਚ ਇਨਫਿਨਿਟੀ ਤੋਂ ਇਹਨਾਂ ਦੇ ਜਿਹੜੇ ਪਾਥਸ ਨੇ ਉਹ ਚੇਂਜ ਕਰਤੇ। ਉਸ ਤੋਂ ਬਾਅਦ ਇਹਨਾਂ ਇਹਨਾਂ ਵਰਡਸਿਸ ਦੇ ਥਰੂ ਆਪਾਂ ਪਹੁੰਚੇ ਕਿਵੇਂ ਹਾਂ? ਸੀ ਦੇ ਥਰੂ। ਸੋ ਇੱਥੇ ਪਾਥ ਦੇ ਵਿੱਚ ਆਪਾਂ ਸੀ ਦੀ ਐਂਟਰੀ ਕੀਤੀ ਹੈ। ਹੁਣ ਇਹਨਾਂ ਸਾਰਿਆਂ 'ਚੋਂ ਮਿਨੀਮਮ ਆਪਾਂ ਕਹਿ ਦਈਏ ਕਿ ਵੇਟ ਦਾ ਕਿਹੜਾ ਬਣਦਾ ਹੈ ਵਰਟੈਕਸ ਜਿਹਦਾ ਆਪਾਂ ਸ਼ੋਰਟੈਸਟ ਪਾਥ ਫਾਈਂਡ ਆਊਟ ਕਰ ਚੁੱਕੇ ਹਾਂ ਏ ਤੋਂ। ਹੁਣ ਦੇਖੀਏ ਤਾਂ ਏ ਤੋਂ ਬੀ ਤੱਕ ਆਪਣਾ ਪਾਥ ਪਤਾ ਹੈ ਕਿ 6 ਹੈ, ਜਿਹਦੇ ਵਿੱਚ ਆਪਣਾ ਕੀ ਹੈ ਡਾਇਰੈਕਟ ਐਜ ਹੈ ਬੀ ਟੂ ਏ। ਬਟ ਬੀ ਤੋਂ ਲੈ ਕੇ ਡੀ ਤੱਕ ਆਉਣ ਦੇ ਲਈ ਆਪਣੇ ਕੋਲ ਏ ਰਸਤਾ ਹੈ ਔਰ ਇੱਕ ਐਫ ਤੱਕ ਏ ਰਸਤਾ ਹੈ। ਤਾਂ ਕੀ ਬੀ ਦਾ ਪਾਥ ਸ਼ੋਰਟੈਸਟ ਪਾਥ ਫਾਈਂਡ ਆਊਟ ਕਰ ਲਿਆ ਗਿਆ? ਤਾਂ ਆਂਸਰ ਇਜ਼ ਯੈਸ, ਕਿਉਂਕਿ ਸੀ ਤੋਂ ਤਾਂ ਆਪਾਂ ਦੇਖ ਲਿਆ ਸੀ ਕਿ ਸੀ ਦੇ ਥਰੂ ਤਾਂ ਵੱਡਾ ਬਣਦਾ ਹੈ 5+5, ਬਟ ਜਿਹੜੇ ਬਾਕੀ ਵਰਡਸਿਸ ਨੇ ਉਹਦੇ ਥਰੂ ਵੀ ਜੇ ਆਪਾਂ ਦੇਖੀਏ 5+3 8, 8 ਐਂਡ 2 10 ਬਣੇਗਾ, 5+2 ਡੀ, ਡੀ ਕਨੈਕਟ ਹੈ ਨਹੀਂ ਬੀ ਦੇ ਨਾਲ। ਸੋ ਬੀ ਤੱਕ ਪਹੁੰਚਣ ਦੇ ਦੋ ਹੀ ਰਸਤੇ ਆਪਾਂ ਹਜੇ ਤੱਕ ਡਿਸਕਵਰ ਕੀਤੇ ਨੇ, ਸੋਰੀ ਐਫ ਟੂ ਬੀ ਆਪਾਂ ਨਹੀਂ ਜਾ ਸਕਦੇ ਕਿਉਂਕਿ ਡਾਇਰੈਕਟ ਐਜ ਹੈ, ਐਫ ਤੱਕ ਹੀ ਰੁਕਾਂਗੇ। ਸਿਰਫ ਆਪਣੇ ਕੋਲ ਇੱਕ ਐਜ ਬਣਦਾ ਹੈ, ਹਾਂ ਏ ਟੂ ਸੀ, ਸੀ ਟੂ ਬੀ ਔਰ ਏ ਟੂ ਸਿੱਧਾ ਬੀ। ਸੋ ਏ ਟੂ ਬੀ ਪਹੁੰਚਣ ਦਾ ਆਪਣੇ ਕੋਲ ਸ਼ੋਰਟੈਸਟ ਜਿਹੜਾ ਹੈ ਉਹ ਮਿਲ ਚੁੱਕਿਆ ਹੈ। ਸੋ ਆਪਾਂ ਕੀ ਕਰਾਂਗੇ, ਕਿਉਂਕਿ ਆਪਾਂ ਨੂੰ ਬੀ ਤੱਕ ਬੀ ਦਾ ਸ਼ੋਰਟੈਸਟ ਪਾਥ ਮਿਲ ਚੁੱਕਿਆ, ਸੋ ਉਹ ਆਪਾਂ ਕਿਊ 'ਚੋਂ ਰਿਮੂਵ ਕਰ ਦਿਆਂਗੇ। ਨੈਕਸਟ ਆਪਣੇ ਕੋਲ ਆਉਂਦਾ ਹੈ ਕਿ ਕੀ ਬਾਕੀ ਵਰਡਸਿਸ ਨੇ ਜਿਹੜੇ ਸੀ ਐਫ ਐਂਡ ਡੀ। ਓਕੇ, ਤਾਂ ਇਹਦੇ ਥਰੂ ਆਪਾਂ ਈ ਤੱਕ ਪਹੁੰਚ ਸਕਦੇ ਹਾਂ, ਤਾਂ ਓਬਵੀਅਸਲੀ ਯੈਸ। ਆਪਾਂ 5, 3, 3 ਕਿੰਨਾ ਹੋ ਗਿਆ ਵੇਟ? 11, ਜਾਂ ਫਿਰ ਆਪਾਂ ਬੀ ਦੇ ਥਰੂ 6, 3 ਇਹ ਹੋ ਗਿਆ 9, 9 ਔਰ 11 ਦੋ ਪਾਥ ਬਣਦੇ ਨੇ ਆਪਣੇ ਕੋਲ ਈ ਤੱਕ ਦੇ। ਤੀਸਰਾ ਪਾਥ ਆਪਣੇ ਕੋਲ ਬਣਦਾ ਹੈ 5, ਇਹ ਹੋ ਗਿਆ 2, ਇਹ ਹੋ ਗਿਆ 7, ਇੱਕ ਇਹ ਹੋ ਗਿਆ 8, 8 ਐਂਡ 3 11, ਇਹ ਵੀ ਆਪਣੇ ਕੋਲ 11 ਦਾ ਬਣਦਾ। ਤਾਂ ਉਹਦੇ 'ਚ ਜਿਹੜਾ ਸ਼ੋਰਟੈਸਟ ਪਾਥ ਬਣਦਾ ਉਹ ਹੈਗਾ ਆਪਣੇ ਕੋਲ ਵਾਇਆ ਬੀ। ਸੋ ਇੱਥੇ ਆਪਾਂ ਐਂਟਰੀ ਕਰ ਦਿਆਂਗੇ ਜੀ ਸ਼ੋਰਟੈਸਟ ਪਾਥ ਦੀ ਵੇਟ ਦੀ 9, ਅਤੇ ਇਹ ਪਹੁੰਚਿਆ ਗਿਆ ਆਪਣੇ ਕੋਲ ਬੀ ਦੇ ਥਰੂ। ਓਕੇ, ਸੋ ਇਸ ਤਰੀਕੇ ਨਾਲ ਆਪਾਂ ਇੱਕ ਇੱਕ ਕਰਕੇ ਵਰਟੈਕਸ ਨੇ ਜਿਹੜੇ ਉਹਨਾਂ ਦੇ ਸ਼ੋਰਟੈਸਟ ਪਾਥ ਫਾਈਂਡ ਆਊਟ ਕਰਾਂਗੇ। ਓਕੇ, ਤਾਂ ਇਹ ਆਪਣੇ ਕੋਲ ਬਣ ਚੁੱਕੀ ਹੈ, ਡੀ ਦਾ ਪਾਥ ਵੀ ਫਾਈਂਡ ਆਊਟ ਹੋ ਚੁੱਕਿਆ, ਕਿਉਂਕਿ ਹੋਰ ਕੋਈ ਨਵਾਂ ਵਰਟੈਕਸ ਹੈ ਨਹੀਂ ਜਿਹਨੂੰ ਮੈਂ ਚੈੱਕ ਕਰ ਸਕਾਂ ਕਿ ਕੀ ਨਵੇਂ ਵਰਟੈਕਸ ਥਰੂ ਡੀ ਈ ਐਫ ਦਾ ਪਾਥ ਹੋਰ ਤਾਂ ਨਹੀਂ ਘਟ ਰਿਹਾ। ਓਕੇ, ਸੋ ਇਹ ਆਪਣੇ ਕ੍ਰੀਏਟ ਕਰ ਦਿੱਤੇ ਗਏ ਨੇ। ਦੂਸਰੇ ਆਪਾਂ ਇੱਕ ਐਗਜ਼ਾਮਪਲ ਦੇਖਦੇ ਹਾਂ, ਉਹਦੇ ਵਿੱਚ ਹੋਰ ਜ਼ਿਆਦਾ ਕਲੈਰੀਫਿਕੇਸ਼ਨ ਹੋ ਜਾਏਗੀ। ਤਾਂ ਇਹ ਐਗਜ਼ਾਮਪਲ ਆਪਣੇ ਕੋਲ ਹੈ ਸ਼ੁਰੂ ਦੇ ਵਿੱਚ, ਇਹ ਏ ਤੋਂ ਆਪਾਂ ਪਾਥ ਜਿਹੜੇ ਨੇ ਉਹ ਚੈੱਕ ਕਰਨੇ ਨੇ। ਸ਼ੁਰੂ ਦੇ ਵਿੱਚ ਸਾਰੇ ਹੀ ਜਿਹੜੇ ਪਾਥਸ ਨੇ ਉਹ ਇਨਫਾਈਨਾਈਟ ਲਿਖ ਦਿੱਤੇ ਗਏ ਨੇ,
ਏ ਤੋਂ ਸਾਰੀਆਂ ਹੀ ਨੋਡਸ ਤੱਕ ਦਾ ਸਪੋਜ਼ ਕਰੋ ਕਿ ਆਪਣੇ ਕੋਲੇ ਕੋਈ ਵੀ ਜਿਹੜਾ ਹੈ ਪਾਥ ਨਹੀਂ ਪਤਾ। ਤਾਂ ਸ਼ੁਰੂ ਤੋਂ ਪਹਿਲਾਂ ਆਪਾਂ ਏ ਦੇ ਪਾਥ ਏ ਦੇ ਜਿਹੜੇ ਐਡਜਸੈਂਟ ਨੇ, ਏ ਦਾ ਐਡਜਸੈਂਟ ਹੈ 14, 9 ਅਤੇ 2, ਇਹਨਾਂ 'ਚੋਂ ਮਿਨੀਮਮ ਕਿਹੜਾ ਹੈ ਉਹ ਦੇਖਦੇ ਹਾਂ। ਤਾਂ ਮਿਨੀਮਮ ਹੈ ਓਬਵੀਅਸਲੀ ਆਪਣੇ ਕੋਲ 2 ਦਾ ਪਾਥ ਹੈ 7, ਸੋ ਆਪਾਂ 1 ਨੋਡ ਤੋਂ 2 ਨੋਡ ਤੱਕ ਪਹੁੰਚਣ ਦਾ ਜਿਹੜਾ ਹੈ ਡਿਸਟੈਂਸ ਉਹ ਆਪਾਂ ਨੋਟ ਕਰ ਲਾਂਗੇ 7, ਔਰ ਇਹਦਾ ਮਤਲਬ 1 to 2 ਤੱਕ ਪਹੁੰਚਣ ਦਾ ਮੇਰੇ ਕੋਲੇ ਪਾਥ ਜਿਹੜਾ ਉਹ ਮਿਲ ਚੁੱਕਿਆ। ਹੁਣ ਇਹ ਤਾਂ ਹੈ ਹੋ ਨਹੀਂ ਸਕਦਾ ਕਿ ਮੈਂ ਏ ਤੋਂ ਕੋਈ ਹੋਰ ਨੋਡ ਦੇ ਥਰੂ ਜਾ ਕੇ 2 ਤੱਕ ਆਵਾਂਗਾ ਤਾਂ ਉਹ ਪਾਥ ਮੇਰਾ ਸ਼ੋਰਟ ਹੋ ਜਾਏਗਾ, ਕਿਉਂਕਿ ਮੈਂ ਇਹ ਪਹਿਲਾਂ ਹੀ ਇਹਨਾਂ ਤਿੰਨੋਂ ਪਾਸ 'ਚੋਂ ਤਿੰਨੋਂ ਜਿਹੜੇ ਨੇ ਨੋਡਸ ਉਹਨਾਂ 'ਚੋਂ ਸ਼ੋਰਟ ਲਿਆ। ਔਰ ਹੋਰ ਕਿਸੇ ਹੋਰ ਨੋਡ ਤੋਂ ਅਗਰ ਪਹੁੰਚ ਕੇ ਆਉਣ ਦਾ ਪਾਥ ਸ਼ੋਰਟ ਹੁੰਦਾ ਤਾਂ ਉਹ ਵਾਲੀ ਨੋਡ ਮੇਰੀ ਹੈ ਉਹ ਪਹਿਲਾਂ ਸ਼ੋਰਟ ਛੋਟੀ ਹੋਣੀ ਸੀ, ਤਾਂ ਆਪਾਂ 2 ਦੀ ਬਜਾਏ ਫਿਰ ਇਹਨੂੰ ਚੂਜ਼ ਕਰਨਾ ਸੀਗਾ। ਸੋ ਕਹਿਣ ਦਾ ਮਤਲਬ ਕੀ ਹੈ ਕਿ ਸਟਾਰਟਿੰਗ ਦੇ ਵਿੱਚ ਜਿਹੜੀ ਫਸਟ ਨੋਡ ਜਿਹੜੀ ਨੀਅਰੈਸਟ ਹੋਏਗੀ ਉਹਦਾ ਜਿਹੜਾ ਪਾਥ ਹੈ ਉਹ ਸ਼ੋਰਟ ਹੋਏਗਾ ਹੀ ਹੋਏਗਾ, ਵੈਰੀ ਫਸਟ ਜਿਹੜੀ ਆਪਾਂ ਨੋਡ ਚੂਜ਼ ਕਰ ਰਹੇ ਹਾਂ, ਯਾਨੀ ਕਿ ਯੂ ਤੋਂ ਵੀ ਦਾ ਜਿਹੜਾ ਆਪਾਂ ਚੂਜ਼ ਕਰਨਾ ਹੈ, ਫਸਟ ਵਰਟੈਕਸ ਜਿਹੜਾ ਕਲੋਜ਼ੈਸਟ ਹੈ। ਹੁਣ ਇੱਥੋਂ ਆਪਾਂ ਦੇਖਾਂਗੇ ਕਿ ਹੋਰ ਕਿਹੜੀ ਨੋਡ ਨਜ਼ਦੀਕ ਹੈ, ਜਿਹੜੀ ਆਪਾਂ ਕਹਿ ਦਈਏ ਕਿ 2 ਨੰਬਰ ਨੋਡ ਹੈ ਉਹਦੇ ਤੋਂ ਜਿਹੜੇ ਨੇ ਸਾਰੇ ਹੀ 15 ਡਿਸਟੈਂਸ ਹੈ ਇਹਦਾ, ਇਹਦਾ ਹੈ 10 ਔਰ ਇਹਦਾ ਹੈ 9 ਅਤੇ 14, ਇਹ 'ਚੋਂ ਸਭ ਤੋਂ ਸਮਾਲੈਸਟ ਔਰ ਘੱਟ ਬਣਦੀ ਹੈ ਵੇਟ 9। ਸੋ ਇੱਥੇ ਆਪਾਂ ਦੇਖਿਆ ਕਿ ਡਿਸਟੈਂਸ ਕਿੰਨਾ ਬਣਦਾ, 1 to 3 ਤੱਕ ਪਹੁੰਚਣ ਦਾ ਜਿਹੜਾ ਡਿਸਟੈਂਸ ਹੈ ਉਹ ਹੈ 9, ਆਪਣੇ ਕੋਲ ਡਾਇਰੈਕਟ ਐਜ ਹੈਗਾ ਲੱਕਲੀ। ਤਾਂ ਇੱਥੇ ਆਪਣੇ ਕੋਲ ਕੀ ਹੈ 9, ਇਹਦਾ ਆਪਾਂ ਅਸਾਈਨ ਕਰ ਦਿਆਂਗੇ ਕਿ ਇਹਦਾ ਸ਼ੋਰਟੈਸਟ ਵੇਟ ਆਪਾਂ ਕੱਢ ਲਿਆ 9 ਪਾਥ ਦਾ। ਤਾਂ ਨੈਕਸਟ ਥਰਡ ਅੱਗੇ ਬਣਦਾ, ਇਹ ਆਪਾਂ ਸਾਰੇ ਜਿਹੜੇ ਵੀ ਐਡਜਸੈਂਟ ਨੇ ਉਹਨਾਂ ਦੇ ਪਾਥ ਕੱਢਾਂਗੇ, ਇਹਦਾ ਬਣਦਾ 14 ਅਤੇ ਇਹਨੂੰ ਆਪਾਂ 1 ਨੰਬਰ ਨੋਡ ਨੂੰ ਕਹਿ ਦਾਂਗੇ ਕਿ 1 to 1 ਤੱਕ ਪਾਥ ਜਿਹੜਾ ਹੈ ਉਹ 0 ਹੈ, ਉਹ ਆਪਾਂ ਨੂੰ ਸ਼ੋਰਟੈਸਟ ਕੱਢ ਲਿਆ। ਹੁਣ 2 ਨੰਬਰ ਨੋਡ ਤੋਂ ਦੇਖਦੇ ਹਾਂ, 2 ਨੰਬਰ ਨੋਡ ਤੋਂ 3 ਤੱਕ ਪਹੁੰਚਣ ਦਾ ਜਿਹੜਾ ਵੇਟ ਹੈ ਉਹ ਹੈਗਾ 10। ਓਕੇ, ਤਾਂ 2 to 3 ਤੱਕ ਪਹੁੰਚਣ ਦਾ ਵੇਟ 10 ਹੈ, ਆਪਾਂ ਪਾਥ ਜਿਹੜੇ ਨੇ ਉਹ ਕੱਢਣੇ ਨੇ ਏ ਤੋਂ, ਇਹ 7 ਏ ਹੋ ਜਾਏਗਾ 10 ਏ ਹੋ ਜਾਏਗਾ। 2 ਨੰਬਰ ਨੋਡ ਦੇ ਥਰੂ ਏ ਤੋਂ 3 ਤੱਕ ਪਹੁੰਚਣ ਦਾ ਜਿਹੜਾ ਆਪਾਂ ਕਹਿ ਦਈਏ ਕਿ ਬਣਦਾ ਉਹ 17 ਬਣ ਜਾਏਗਾ, ਬਟ ਆਲਰੇਡੀ ਇਹਦੇ ਕੋਲ ਕੀ ਹੈ ਆਪਾਂ ਕਹਿ ਦਈਏ ਕਿ 9 ਸ਼ੋਰਟੈਸਟ ਵੇਟ ਅਸਾਈਨ ਹੈ, ਸੋ ਇਹ ਕੀ ਹੈ 9 ਹੀ ਰਹੇਗਾ, ਚੇਂਜ ਨਹੀਂ ਹੋਏਗਾ। ਨਵੀਂ ਨੋਡ ਦੇ ਥਰੂ ਕਿਸੇ ਨਵੇਂ ਆਪਾਂ ਪੁਰਾਣੇ ਐਜ 'ਤੇ ਵਰਟੈਕਸ 'ਤੇ ਪਹੁੰਚਦੇ ਹਾਂ ਜਿਸਦਾ ਪਾਥ ਕੈਲਕੂਲੇਟ ਕੀਤਾ ਹੋਇਆ ਹੈ ਔਰ ਜਿਸਦਾ ਮਿਨੀਮਮ ਕੋਸਟ ਜਿਹੜੀ ਹੈ ਉਹ ਕੈਲਕੂਲੇਟ ਕੀਤੀ ਹੋਈ ਹੈ, ਤਾਂ ਉਹ ਅਗਰ ਨਵੇਂ ਵਰਟੈਕਸ ਦੇ ਥਰੂ ਛੋਟੀ ਹੈ ਤਾਂ ਆਪਾਂ ਉਹਨੂੰ ਅਪਡੇਟ ਕਰ ਦਿਆਂਗੇ, ਅਦਰਵਾਈਜ਼ ਪੁਰਾਣੀ ਹੀ ਰਹਿਣ ਦਿਆਂਗੇ। ਓਕੇ, ਜਿਵੇਂ ਇਸ ਕੇਸ 'ਚ ਨਵੇਂ ਵਰਟੈਕਸ ਦੇ ਥਰੂ ਬਣਦੀ ਸੀ 17 ਅਤੇ ਪੁਰਾਣੇ ਦੇ ਥਰੂ ਸੀਗੀ 9, ਤਾਂ ਆਪਾਂ ਪੁਰਾਣੀ ਕੋਸਟ ਜਿਹੜੀ 9 ਹੈ ਉਹੀ ਰਹਿਣਗੇ। ਤਾਂ ਹੁਣ ਨੈਕਸਟ ਆਪਣੇ ਕੋਲ ਵਰਟੈਕਸ ਹੈ ਜਿਹੜਾ ਉਹ ਆਪਾਂ ਦੇਖਦੇ ਹਾਂ 2 ਦੇ ਥਰੂ 4 ਤੱਕ ਦੀ ਕੋਸਟ। ਤਾਂ ਏ ਦੇ ਥਰੂ 4 ਤੱਕ ਪਹੁੰਚਣ ਦੀ ਕੋਸਟ ਹੈ ਜਿਹੜੀ 7 + 15 22 ਹੋ ਜਾਏਗੀ। ਤਾਂ ਪਹਿਲਾਂ ਆਪਾਂ ਸਾਰੀਆਂ ਹੀ ਕੈਲਕੂਲੇਟ ਕਰਦੇ ਹਾਂ, ਇਨਫਾਈਨਾਈਟ ਨੰਬਰਸ ਨੂੰ ਹਟਾਉਂਦੇ ਹਾਂ ਪਹਿਲਾਂ ਇੱਕ ਵਾਰ, ਤਾਂ 22 ਇਹਦੀ ਕੋਸਟ ਆਪਾਂ ਮੰਨ ਲਈਏ ਕਿ 22 ਹੋ ਗਈ ਹੈ। ਓਕੇ, ਤਾਂ 2 ਦੇ ਆਪਾਂ ਸਾਰੇ ਐਡਜਸੈਂਟ ਵਿਜ਼ਿਟ ਕਰ ਲਏ ਨੇ, ਜਿੰਨੇ ਵੀ ਹੈਗੇ ਨੇ ਉਹਨੂੰ ਆਪਾਂ ਬਾਹਰ ਆ ਜਾਵਾਂਗੇ। ਤਾਂ ਨੈਕਸਟ ਵਾਰੀ ਆਉਂਦੀ ਆਪਣੇ ਕੋਲ 3 ਨੰਬਰ ਨੋਡ ਦੀ, ਇਹਦੇ ਥਰੂ ਆਪਾਂ ਬਾਕੀ ਸਾਰੇ ਪਾਥਸ ਨੇ ਉਹ ਕੈਲਕੂਲੇਟ ਕਰਾਂਗੇ। 3 ਨੰਬਰ ਨੋਡ ਆਪਾਂ ਨੂੰ ਪਤਾ ਹੈ ਇਹ ਇੱਧਰ ਕਨੈਕਟਡ ਹੈ ਔਰ ਇੱਧਰ ਕਨੈਕਟਡ ਹੈ, ਇਹਨਾਂ ਦੋਨਾਂ ਨੂੰ ਨਹੀਂ ਆਪਾਂ ਦੇਖਾਂਗੇ ਕਿਉਂਕਿ ਆਲਰੇਡੀ ਵਿਜ਼ਿਟ ਹੋ ਚੁੱਕੀਆਂ ਨੇ। ਓਕੇ, ਤਾਂ 3 ਨੰਬਰ ਨੋਡ ਤਾਂ ਪਹਿਲਾਂ ਆਪਾਂ 4 ਨੰਬਰ ਤੱਕ ਡਿਸਟੈਂਸ ਦੇਖਿਆ, ਇਹਦਾ ਪੁਰਾਣਾ ਡਿਸਟੈਂਸ ਹੈਗਾ 22, ਏ ਤੋਂ 2 ਦੇ ਥਰੂ 4 ਨੰਬਰ ਨੋਡ ਤੱਕ ਪਹੁੰਚਣ ਦਾ ਡਿਸਟੈਂਸ ਹੈਗਾ 22। ਹੁਣ ਆਪਾਂ ਨਵਾਂ ਡਿਸਟੈਂਸ ਦੇਖਦੇ ਹਾਂ ਇਸ ਰੂਟ ਦੇ ਥਰੂ ਪਹੁੰਚਣ ਦਾ, ਕਿਉਂਕਿ 3 ਆਪਣੇ ਹਿਸਾਬ ਨਾਲ ਆਪਣੀਆਂ ਜਿਹੜੀਆਂ ਐਡਜਸੈਂਟ ਨੋਡਸ ਨੇ ਉਹਦੇ ਥਰੂ ਜਿੰਨੀਆਂ ਵੀ ਨੋਡਸ ਤੱਕ ਪਹੁੰਚਿਆ ਜਾਂਦਾ ਉਹਦਾ ਡਿਸਟੈਂਸ ਚੈੱਕ ਕਰੇਗੀ। ਤਾਂ ਇਹ ਬਣਦਾ ਆਪਣੇ ਕੋਲ 9 + 11 ਦੈਟ ਇਜ਼ 20, ਇਹ ਛੋਟਾ ਹੈ, ਸੋ ਆਪਾਂ 22 ਦੀ ਜਗ੍ਹਾ 'ਤੇ ਛੋਟਾ ਵਾਲਾ ਜਿਹੜਾ ਡਿਸਟੈਂਸ ਹੈ ਬੀ ਉਸਨੂੰ ਅਪਡੇਟ ਕਰ ਦਿਆਂਗੇ। ਤਾਂ ਨੈਕਸਟ 3 ਦੇ ਨਾਲ ਜਿਹੜੀ ਐਡਜਸੈਂਟ ਬਣਦੀ ਹੈ, ਪਹਿਲਾਂ ਆਪਾਂ 6 ਨੰਬਰ ਨੋਡ ਦਾ ਡਿਸਟੈਂਸ ਕੈਲਕੂਲੇਟ ਕੀਤਾ ਹੋਇਆ 14, ਹੁਣ 3 ਦੇ ਥਰੂ ਕਿੰਨਾ ਬਣੇਗਾ, 3 ਦੇ ਥਰੂ ਅਗਰ ਆਪਾਂ ਜਾਂਦੇ ਹਾਂ 9 + 2 ਉਹ ਡਿਸਟੈਂਸ ਛੋਟਾ ਬਣਦਾ ਜਸਟ 11, ਤਾਂ ਇਹ 11 ਨਾਲ ਕੀ ਆਪਣਾ ਅਪਡੇਟ ਹੋ ਜਾਏਗਾ। ਕਹਿਣ ਦਾ ਮਤਲਬ ਕੀ ਹੈ, ਪਹਿਲਾਂ ਸਿੱਧਾ ਐਜ ਹੈ ਜਿਹੜਾ ਉਹਦਾ ਡਿਸਟੈਂਸ ਜ਼ਿਆਦਾ ਹੈ 14, ਅਤੇ ਜਿਹੜਾ 3 ਦੇ ਥਰੂ ਆਪਾਂ ਗਏ ਹਾਂ ਉਸਦਾ ਡਿਸਟੈਂਸ 11 ਬਣਦਾ। ਸੋ ਆਪਾਂ 3 ਦੇ ਥਰੂ ਜਾਣਾ ਹੀ ਪ੍ਰੈਫਰ ਕਰਾਂਗੇ ਮਿਨੀਮਮ ਆਪਾਂ ਕਹਿ ਦਈਏ ਕਿ ਲੈਂਥ ਦੇ ਲਈ, ਸ਼ੋਰਟੈਸਟ ਪਾਥ ਦੇ ਲਈ। ਤਾਂ ਨੈਕਸਟ 3 ਦੇ ਆਪਾਂ ਤਿੰਨੋਂ ਹੀ ਜਿਹੜੇ ਸੋਰੀ ਦੋਨੋਂ ਐਡਜਸੈਂਟ ਨੋਡਸ ਵਿਜ਼ਿਟ ਕਰ ਲਈਆਂ। ਤਾਂ ਹੁਣ ਆਪਾਂ ਨੈਕਸਟ ਦੇਖਦੇ ਹਾਂ 6 ਨੋਡ ਦੀਆਂ, 6 ਨੋਡ ਦੇ ਜਿਹੜੇ ਐਡਜਸੈਂਟ ਨੇ 1 ਪਹਿਲਾਂ ਹੀ ਵਿਜ਼ਿਟ ਚੈੱਕ ਹੋ ਚੁੱਕਿਆ, 2 ਵੀ ਹੋ ਚੁੱਕਿਆ, ਜਿਹੜਾ ਨਿਊ ਨੋਡ ਹੈ 5 ਉਹਦਾ ਦੇਖਦੇ ਹਾਂ। ਪਹਿਲਾਂ ਉਹ ਇਨਫਾਈਨਾਈਟ ਡਿਸਟੈਂਸ ਹੈ, ਡਿਸਟੈਂਸ ਨਹੀਂ ਪਤਾ ਸੀ। ਤਾਂ 6 ਤੱਕ ਪਹੁੰਚਣ ਦਾ ਜਿਹੜਾ ਕੋਸਟ ਹੈ ਉਹ ਹੈਗੀ ਆ 11 ਇਸ ਰੂਟ ਤੋਂ, ਤਾਂ 6 ਤੋਂ ਅੱਗੇ 5 ਤੱਕ ਪਹੁੰਚਣ ਦੀ ਜਿਹੜੀ ਕੋਸਟ ਹੈ
11 ਦੇ ਵਿੱਚ 9 ਐਡ ਹੋ ਜਾਏਗਾ ਦੈਟ ਇਜ਼ 20। ਪਹਿਲਾਂ ਉਹ ਇਨਫਾਈਨਾਈਟ ਸੀ 20 ਹੋ ਗਈ, ਤਾਂ 6 ਦੇ ਥਰੂ ਆਪਾਂ 5 ਨੰਬਰ ਨੋਡ ਤੱਕ ਪਹੁੰਚ ਸਕਦੇ ਹਾਂ ਵਿਦ ਵੇਟ ਔਰ ਕੋਸਟ 20 ਏ ਤੋਂ ਲੈ ਕੇ ਇੱਧਰ ਇੱਧਰ ਫਿਰ ਇੱਧਰ ਆਪਣੇ ਕੋਲ 5 ਤੱਕ ਬੀ ਨੋਡ ਤੱਕ ਪਹੁੰਚ ਸਕਦੇ ਹਾਂ। ਹੁਣ 6 ਨੰਬਰ ਨੋਡ 'ਤੇ ਵੀ ਸਾਰੇ ਵਿਜ਼ਿਟ ਹੋ ਗਏ, ਫਿਰ ਆਪਾਂ ਦੇਖਾਂਗੇ 4 ਨੰਬਰ ਨੋਡ ਤੋਂ ਆਪਾਂ ਕੋਈ ਵਿਜ਼ਿਟ ਕਰ ਸਕਦੇ ਹਾਂ। ਤਾਂ ਓਬੀਅਸਲੀ 4 ਨੰਬਰ ਨੋਡ ਤੱਕ ਦਾ ਪਹਿਲਾਂ ਹੀ ਡਿਸਟੈਂਸ ਬੀ ਹੈ, 9 ਐਂਡ 11 20। ਓਕੇ, ਇੱਦੋਂ ਅੱਗੇ ਜੇ ਆਪਾਂ ਬੀ ਤੱਕ ਦਾ ਡਿਸਟੈਂਸ ਕਰਾਂਗੇ ਉਹ ਬੇਸਿਕਲੀ ਬੀ ਤਾਂ ਇੱਥੇ ਤੱਕ ਹੀ ਹੋ ਗਿਆ, ਤਾਂ ਅੱਗੇ 6 26 ਹੋ ਜਾਏਗਾ, ਸੋ ਉਸਨੂੰ ਆਪਾਂ ਨਹੀਂ ਪ੍ਰੈਫਰ ਕਰਾਂਗੇ। ਤਾਂ ਜਿਹੜੀ ਹੈ ਆਪਾਂ ਕਹਿ ਦਈਏ ਕਿ 4 ਨੰਬਰ ਨੋਡ ਤੱਕ ਦੇ ਥਰੂ ਜਾਣ ਦਾ ਜਿਹੜਾ ਹੈ ਉਹ ਗ੍ਰੇਟਰ ਹੈ, ਸੋ ਆਪਾਂ ਇੱਥੇ ਸਟੋਪ ਕਰ ਦਿਆਂਗੇ। ਆਪਾਂ ਨੂੰ 4 ਨੰਬਰ ਨੋਡ ਤੱਕ ਦਾ ਵੀ ਮਿਨੀਮਮ ਪਾਥ ਮਿਲ ਗਿਆ 20 ਦਾ, ਔਰ 5 ਨੰਬਰ ਨੋਡ ਤੱਕ ਦਾ ਵੀ ਪਾਥ ਮਿਲ ਗਿਆ 20 ਦਾ। ਇੱਕ ਵਾਰ ਰਿਪੀਟ ਕਰਦੇ ਹਾਂ, ਆਪਣੇ ਕੋਲ ਜਿਹੜਾ ਡਿਜਕਾਸਟਰ ਐਲਗੋਰਿਦਮ ਹੈ। ਓਕੇ, ਤਾਂ ਡਿਜਕਾਸਟਰ ਐਲਗੋਰਿਦਮ ਕੀ ਕਹਿੰਦਾ ਸੀ ਕਿ ਆਪਾਂ ਨੇ ਜਿਹੜਾ ਕੀ ਹੈ ਇੱਕ ਵਰਟੈਕਸ ਚੂਜ਼ ਕਰਨਾ ਹੈ ਆਈ ਸੱਚ ਦੈਟ ਕਿ ਆਪਣੇ ਕੋਲ ਅਪਡੇਟ ਦਾ ਵੇਟਸ ਆਫ ਵਰਸਿਸ I1 I2 ਅਪ ਟੂ IK ਬਾਏ, ਅਗਰ ਕੋਈ ਵੀ ਆਪਾਂ ਨੂੰ ਮਿਲਦੀ ਹੈ ਨਵਾਂ ਆਪਾਂ ਨੇ ਜਿਹੜਾ ਮੇਕ ਦਾ ਵਰਸਿਸ M ਐਜ ਵਿਜ਼ਿਟਡ, ਪੁਰਾਣੇ ਜਿਹੜੇ ਵਿਜ਼ਿਟਡ ਕੀਤੇ ਹੋਏ M ਵਰਸਿਸ ਦੇ ਥਰੂ ਜਿਹੜਾ ਵੇਟ ਹੈ, ਐਂਡ ਨਵਾਂ ਜਿਹੜਾ ਆਪਾਂ IF ਵਰਸਿਸ ਚੂਜ਼ ਕੀਤਾ ਉਹਦੇ ਥਰੂ ਵੇਟ ਹੈ, MF ਵਰਸਿਸ ਪਲੱਸ MI ਵਰਸਿਸ ਦੇ ਥਰੂ ਚੂਜ਼ ਕੀਤਾ ਹੋਇਆ ਵੇਟ ਹੈ, ਉਹਦੇ 'ਚੋਂ ਜਿਹੜਾ ਮਿਨੀਮਮ ਹੈ ਉਹ ਆਪਾਂ ਵੇਟ ਚੂਜ਼ ਕਰ ਲਿਆਂਗੇ। ਠੀਕ ਹੈ, ਕਹਿਣ ਦਾ ਮਤਲਬ ਕੀ ਹੈ, ਜਿਵੇਂ ਆਪਾਂ ਇੱਥੇ ਦੇਖ ਕੇ ਆਏ ਹਾਂ ਹਾਂ ਇਸ ਐਗਜ਼ਾਮਪਲ ਦੇ ਵਿੱਚ, ਪਹਿਲਾਂ ਆਪਾਂ ਵੇਟ ਸਿੰਪਲ ਵੇਟ ਕੈਲਕੂਲੇਟ ਕਰ ਲਏ, ਤਾਂ ਇਹ ਜਿਹੜਾ ਆਪਾਂ IF ਵਰਟੈਕਸ ਇੰਟਰੋਡਿਊਸ ਕੀਤਾ 3, ਤਾਂ 3 ਦੇ ਥਰੂ 6 ਤੱਕ ਪਹੁੰਚਣ ਦਾ ਵੇਟ ਜਿਹੜਾ ਉਹ ਆਪਣੇ ਕੋਲ 11 ਬਣਦਾ ਹੈ, ਬਟ ਪੁਰਾਣਾ ਵੇਟ ਸੀਗਾ 14, ਸੋ ਆਪਾਂ ਉਸਨੂੰ ਨਵੇਂ ਵੇਟ ਦੇ ਨਾਲ ਅਪਡੇਟ ਕਰ ਦਿਆਂਗੇ ਦੈਟ ਇਜ਼ 11, 11 ਦੇ ਨਾਲ ਉਸਨੂੰ ਅਪਡੇਟ ਆਪਾਂ ਕਰ ਦਿਆਂਗੇ। ਓਕੇ, ਤਾਂ ਇਸ ਤਰੀਕੇ ਨਾਲ ਆਪਣਾ ਜਿਹੜਾ ਡਿਸਕਾਸਟਰ ਐਲਗੋਰਿਥਮ ਹੈ ਵਰਕ ਕਰਦਾ ਹੈ। ਨੈਕਸਟ ਆਪਣੇ ਕੋਲ ਆਉਂਦਾ ਹੈ ਆਲ ਪੇਅਰ ਸ਼ੋਰਟੈਸਟ ਪਾਥ, ਉਹਦੇ ਵਿੱਚ ਕੀ ਆਪਾਂ ਫਲੋਇਡਸ ਐਲਗੋਰਿਦਮ ਯੂਜ਼ ਕਰ ਸਕਦੇ ਹਾਂ। ਇਹ ਐਲਗੋਰਿਦਮ ਸਿੰਪਲ ਹੈ ਬਿਲਕੁਲ, ਕਿ ਆਪਾਂ ਰਿਪੀਟਲੀ ਹਰ ਇੱਕ ਵਰਟੈਕਸ ਦੇ ਲਈ ਹਰ ਦੂਸਰੇ ਵਰਟੈਕਸ ਦੇ ਥਰੂ ਸੋਰਸ ਟੂ ਡੈਸਟੀਨੇਸ਼ਨ ਦਾ ਜਿਹੜਾ ਪਾਥ ਹੈ ਉਹ ਚੈੱਕ ਕਰਾਂਗੇ। ਓਕੇ, ਕਹਿਣ ਦਾ ਮਤਲਬ ਕੀ ਹੈ ਕਿ ਅਗਰ ਏ ਤੋਂ ਲੈ ਕੇ ਆਪਾਂ ਨੇ ਸਾਰੇ ਪਾਥ ਕੈਲਕੂਲੇਟ ਕਰਨੇ ਨੇ, ਤਾਂ ਮੈਂ ਏ ਟੂ ਐਕਸ ਦਾ ਜਿਹੜਾ ਪਾਥ ਹੈ ਉਹ ਮੈਂ ਏ ਟੂ ਬੀ ਦੇ ਥਰੂ ਵੀ ਚੈੱਕ ਕਰੂੰਗਾ, ਏ ਟੂ ਸੀ ਦੇ ਥਰੂ ਵੀ ਚੈੱਕ ਕਰੂੰਗਾ, ਏ ਟੂ ਡੀ ਦੇ ਥਰੂ ਵੀ ਚੈੱਕ ਕਰੂੰਗਾ, ਤਾਂ ਸਾਰੇ ਹੀ ਪਾਥ 'ਚੋਂ ਜਿਹੜਾ ਮਿਨੀਮਮ ਹੈ ਉਹ ਮੈਂ ਅਸਾਈਨ ਕਰ ਲਊਂਗਾ। ਓਕੇ, ਇਹ ਐਲਗੋਰਿਦਮ ਤੁਸੀਂ ਬੁੱਕ 'ਚੋਂ ਪੜ੍ਹ ਸਕਦੇ ਹੋ। ਤਾਂ ਆਪਣੇ ਕੋਲ ਇਸ ਤੋਂ ਇਲਾਵਾ ਹੋਰ ਜਿਹੜੀਆਂ ਐਪਲੀਕੇਸ਼ਨਸ ਨੇ ਗ੍ਰਾਫ ਥਿਊਰੀ ਦੀਆਂ, ਨੈਟਵਰਕਿੰਗ ਦੇ ਵਿੱਚ ਪਹਿਲੀ ਐਪਲੀਕੇਸ਼ਨ ਆਉਂਦੀ ਹੈ ਇਹਦੀ, ਨੈਟਵਰਕਿੰਗ ਇੱਕ ਗ੍ਰਾਫ ਦੀ ਇੱਕ ਥਿਊਰਮ ਹੈ, 4 ਕਲਰ ਥਿਊਰਮ। ਇਹ ਥਿਊਰਮ ਕੀ ਕਹਿੰਦੀ ਹੈ ਕਿ ਅਗਰ ਮੇਰੇ ਕੋਲ ਕਈ ਸਾਰੇ ਜੀਓਗ੍ਰਾਫਿਕਲ ਏਰੀਆਜ਼ ਨੇ, ਜਾਂ ਜੇ ਜੀਓਗ੍ਰਾਫਿਕਲ ਏਰੀਆਜ਼ ਨੂੰ ਆਪਾਂ ਨੋਡਸ ਮੰਨ ਸਕਦੇ ਹਾਂ, ਠੀਕ ਹੈ, ਗ੍ਰਾਫ ਦੇ ਵਿੱਚ, ਤਾਂ ਉਹਨਾਂ ਨੂੰ ਮੈਂ 4 ਕਲਰਸ ਦੇ ਨਾਲ ਹੀ ਅਲੱਗ ਅਲੱਗ ਕਲਰ ਕਰ ਸਕਦਾ, ਕਿ ਕਿਸੇ ਵੀ ਦੋ ਜਿਹੜੇ ਐਡਜਸੈਂਟ ਆਪਣੇ ਕੋਲ ਕੀ ਕਹਿ ਦਈਏ ਵਰਸਿਸ ਨੇ, ਜਾਂ ਐਡਜਸੈਂਟ ਸਿਟੀਜ਼ ਨੇ, ਜਾਂ ਐਡਜਸੈਂਟ ਰੀਜਨਸ ਨੇ, ਉਹਨਾਂ ਦਾ ਸੇਮ ਕਲਰ ਨਹੀਂ ਹੋਏਗਾ। ਤਾਂ ਆਪਾਂ ਨੂੰ ਮਿਨੀਮਮ ਨੰਬਰ ਆਫ ਕਲਰਸ ਸਿਰਫ 4 ਹੀ ਚਾਹੀਦੇ ਨੇ, ਜਿਹਦੇ ਨਾਲ ਮੈਂ ਇਹ ਜਿਹੜੀ ਹੈ ਥਿਊਰਮ ਕਹਿੰਦੀ ਹੈ ਕਿ ਮੈਂ ਮਿਨੀਮਮ 4 ਕਲਰ ਦੇ ਨਾਲ ਇਸ ਤਰੀਕੇ ਨਾਲ ਕਲਰ ਕਰ ਸਕਦਾ ਰੀਜਨਸ ਨੂੰ। ਇੱਥੇ ਫਰਾਂਸ ਦਾ ਮੈਪ ਦਿਖਾਇਆ ਹੋਇਆ, ਅਲੱਗ ਅਲੱਗ ਜਿਹੜੇ ਇਹਦੇ ਸਟੇਟਸ ਨੇ ਉਹਨਾਂ ਨੂੰ ਅਲੱਗ ਅਲੱਗ ਕਲਰ ਦੇ ਨਾਲ ਦਿੱਤਾ ਹੋਇਆ, ਕਿਸੇ ਵੀ ਦੋ ਨਾਲ ਲੱਗਦੇ ਸਟੇਟਸ ਦਾ ਰੰਗ ਹੈ ਜਿਹੜਾ ਉਹ ਸੇਮ ਨਹੀਂ ਹੈਗਾ। ਤਾਂ ਇਹ ਮੈਂ ਪੋਸੀਬਲ ਸਿਰਫ ਮੈਨੂੰ ਘੱਟੋ ਘੱਟ 4 ਰੰਗਾਂ ਦੇ ਨਾਲ ਮੈਂ ਇਹ ਕਰ ਸਕਦਾ। ਤਾਂ ਇਹੀ ਥਿਊਰਮ ਦਾ ਜਿਹੜਾ ਇੰਪਲੀਮੈਂਟੇਸ਼ਨ ਹੈ ਉਹ ਆਪਣੇ ਕੋਲ GSM ਆਪਾਂ ਜਿਹੜਾ ਮੋਬਾਈਲ ਨੈਟਵਰਕ ਯੂਜ਼ ਕਰਦੇ ਹਾਂ ਉੱਥੇ ਹੁੰਦੀ ਹੈ। ਇਹ ਜਿਹੜੇ ਜੀਓਗ੍ਰਾਫਿਕਲ ਰੀਜਨ ਨੇ ਆਪਣੇ ਕੋਲ, ਇਹ ਬੇਸਿਕਲੀ ਆਪਾਂ ਕਹਿੰਦੇ ਹਾਂ ਕਿ ਇੱਕ ਟਾਵਰ ਲੱਗਿਆ ਹੋਇਆ ਔਰ ਉਹ ਟਾਵਰ ਦੀ ਇੰਨੀ ਰੇਂਜ ਹੈ, ਰੇਂਜ ਦਾ ਮਤਲਬ ਜਿੱਥੇ ਤੱਕ ਉਸਦਾ ਸਿਗਨਲ ਆਪਾਂ ਕਹਿੰਦੇ ਹਾਂ ਆਉਂਦਾ। ਤਾਂ ਇਸ ਨੂੰ ਗ੍ਰਾਫ ਥਿਊਰੀ ਦੇ ਵਿੱਚ ਅਗਰ ਆਪਾਂ ਕਨਵਰਟ ਕਰੀਏ
ਆਪਾਂ ਨੂੰ ਪਤਾ ਕਿ ਹਰ ਇੱਕ ਟਾਵਰ ਹੈ ਜਿਹੜਾ ਉਹ ਡਿਫਰੈਂਟ ਫ੍ਰੀਕੁਐਂਸੀ ਦੇ ਉੱਪਰ ਮੋਬਾਈਲ ਦੇ GSM ਦੇ ਜਾਂ 4G ਦੇ ਸਿਗਨਲ ਨੇ ਜਿਹੜੇ ਉਹਨਾਂ ਦੇ ਉੱਪਰ ਸੈਂਡ ਕਰਦਾ। ਹੁਣ ਮੰਨ ਲਓ ਡੀ ਰੀਜਨ ਦੇ ਵਿੱਚ ਕੋਈ ਵੀ ਯੂਜ਼ਰ ਇੰਟਰਨੈਟ ਜਾਂ ਮੋਬਾਈਲ ਫੋਨ ਯੂਜ਼ ਕਰ ਰਿਹਾ ਹੈ, ਕਾਲ ਕਰ ਰਿਹਾ ਹੈ, ਤਾਂ ਉੱਥੇ ਕੀ ਹੈ, ਇੱਕ ਅਲੱਗ ਫ੍ਰੀਕੁਐਂਸੀ ਦਾ ਸਿਗਨਲ ਆਏਗਾ। ਈ ਰੀਜਨ ਦੇ ਵਿੱਚ ਇੱਕ ਅਲੱਗ ਆਏਗਾ। ਆ ਜਿਹੜਾ ਜੁਆਇੰਟ ਰੀਜਨ ਹੈ ਇਹ ਵਾਲਾ, ਇੱਥੇ ਦੋਨੋਂ ਫ੍ਰੀਕੁਐਂਸੀਜ਼ ਦਾ ਸਿਗਨਲ ਆਏਗਾ। ਤਾਂ ਕੁਛ ਪ੍ਰੋਬਲਮ ਕੀ ਸੀ ਕਿ ਆਪਣੇ ਕੋਲੇ ਜਦੋਂ ਨੈਟਵਰਕਿੰਗ ਦੇ ਡਿਜ਼ਾਈਨ ਇਸ਼ੂ 'ਚ ਕੀ ਸੀਗੀ ਦਿੱਕਤ, ਕਿ ਫ੍ਰੀਕੁਐਂਸੀਜ਼ ਸੀਗੀਆਂ ਜਿਹੜੀਆਂ ਬੈਂਡਵਿਡਥ ਸੀਗੀ ਉਹ ਘੱਟ ਹੁੰਦੀ ਸੀਗੀ। ਤਾਂ ਉਹਦੇ ਵਿੱਚ ਇੱਕ ਟਾਵਰ ਦੀ ਰੇਂਜ ਦੇ ਅੰਦਰ ਅੰਦਰ ਆਪਾਂ ਅਗਰ ਸਿਗਨਲ ਨੂੰ ਯੂਜ਼ ਕਰਦੇ ਹਾਂ ਔਰ ਸੇਮ ਸਿਗਨਲ ਫ੍ਰੀਕੁਐਂਸੀ ਆਪਾਂ ਦੂਸਰੇ ਟਾਵਰ ਦੀ ਯੂਜ਼ ਕਰਦੇ ਹਾਂ, ਤਾਂ ਜਿਹੜਾ ਇਹ ਮਿਡ ਵਾਲਾ ਪੋਰਸ਼ਨ ਹੈ ਉੱਥੇ ਪ੍ਰੋਬਲਮ ਆ ਜਾਂਦੀ ਸੀ। ਇਹ ਦੋਨੋਂ ਸਿਗਨਲ ਨੂੰ ਕੈਚ ਕਰਨ ਲੱਗ ਜਾਂਦਾ ਸੀ ਡੀ ਟਾਵਰ ਤੋਂ ਵੀ ਪਰ ਈ ਟਾਵਰ ਤੋਂ ਵੀ, ਅਗਰ ਇਹ ਦੋਨੋਂ ਟਾਵਰ ਨੇ ਜਿਹੜੇ ਆਪਣੇ ਕੋਲ ਸੇਮ ਫ੍ਰੀਕੁਐਂਸੀ ਦਾ ਸਿਗਨਲ ਹੈ ਜਿਹੜਾ ਯੂਜ਼ ਕਰਨਗੇ। ਤਾਂ ਉਸ ਨੂੰ ਸੋਲਵ ਕਰਨ ਦੇ ਲਈ ਗ੍ਰਾਫ ਕਲਰਿੰਗ ਥਿਊਰਮ ਨੂੰ ਯੂਜ਼ ਕੀਤਾ ਗਿਆ ਕਿ ਜਿਹੜੇ ਇਹ ਆਪਾਂ ਕਹਿ ਦਈਏ ਕਿ ਟਾਵਰਸ ਨੇ, ਆਪਣੇ ਕੁਸ਼ਚਨ ਕੀ ਬਣਦਾ ਹੈ ਕਿ ਆਪਾਂ ਮਿਨੀਮਮ ਨੰਬਰ ਆਫ ਕਿੰਨੇ ਫ੍ਰੀਕੁਐਂਸੀ ਬੈਂਡ ਜਾਂ ਬੈਂਡਵਿਡਥ ਹੋ ਸਕਦੀਆਂ ਨੇ ਜਿਹਦੇ ਨਾਲ ਆਪਾਂ ਇਹ ਇਨਸ਼ੋਰ ਕਰ ਸਕਦੇ ਹਾਂ ਕਿ ਆਪਣੇ ਕੋਲ ਜਿਹੜੇ ਐਡਜਸੈਂਟ ਰੀਜਨਸ ਨੇ ਇਹਨਾਂ ਦੀਆਂ ਫ੍ਰੀਕੁਐਂਸੀਜ਼ ਡਿਫਰੈਂਟ ਹੋਣ। ਤਾਂ ਕੁਸ਼ਚਨ ਤਾਂ ਇਹ ਸੀ ਕਿ ਇਹ ਜਿਹੜੇ ਜੀਓਗ੍ਰਾਫਿਕਲ ਏਰੀਏ ਨੇ ਕੰਬਾਈਂਡ ਨੇ ਇਹਨਾਂ ਦੇ ਵਿੱਚ ਸੇਮ ਫ੍ਰੀਕੁਐਂਸੀ ਦਾ ਸਿਗਨਲ ਨਾ ਆਵੇ। ਓਕੇ, ਤਾਂ ਉਹ ਉੱਥੇ ਆਪਾਂ ਕਲਰਿੰਗ ਥਿਊਰਮ ਨੂੰ ਯੂਜ਼ ਕਰਕੇ, ਤਾਂ ਇੱਥੇ ਇੱਕ ਕਲਰ ਇੱਧਰ ਰਿਪ੍ਰਜੈਂਟ ਕਰ ਸਕਦਾ ਇੱਕ ਫ੍ਰੀਕੁਐਂਸੀ ਨੂੰ, ਤਾਂ ਮਿਨੀਮਮ ਆਪਾਂ ਚਾਰ ਫ੍ਰੀਕੁਐਂਸੀ ਦੇ ਨਾਲ ਹੀ, ਜਿਵੇਂ ਚਾਰ ਕਲਰ ਸੀਗੇ ਉਸੇ ਤਰੀਕੇ ਨਾਲ ਆਪਾਂ 4 ਡਿਫਰੈਂਟ ਫ੍ਰੀਕੁਐਂਸੀਜ਼ ਦੇ ਨਾਲ ਇਹ ਸੈਟਅਪ ਜਿਹੜਾ ਹੈ ਬਣਾ ਸਕਦੇ ਹਾਂ ਯੂਜ਼ ਕਰਕੇ, ਕਿ ਇਹ ਚਾਰ ਡਿਫਰੈਂਟ ਫ੍ਰੀਕੁਐਂਸੀ ਨੂੰ ਆਪਾਂ ਨੂੰ ਇਸ ਤਰੀਕੇ ਨਾਲ ਲਗਾਉਂਦੇ ਹਾਂ ਕਿ ਕੋਈ ਵੀ ਦੋ ਜਿਹੜੇ ਐਡਜਸੈਂਟ ਨੇ ਉਹਨਾਂ ਦੇ ਵਿੱਚ ਸੇਮ ਫ੍ਰੀਕੁਐਂਸੀ ਦਾ ਸਿਗਨਲ ਨਹੀਂ ਹੋਏਗਾ। ਬਟ ਇਹਦੇ ਵਿੱਚ ਉਹ ਅਲੱਗ ਨੈਟਵਰਕਿੰਗ ਇੰਸਟੀਟਿਊਸ਼ਨ ਚੈਲੇਂਜਸ ਨੇ ਕਿ ਜਿਹੜੇ ਖਾਲੀ ਪਏ ਰਹਿ ਜਾਂਦੇ ਨੇ ਏਰੀਏ ਉਹਨਾਂ ਨੂੰ ਕਿਵੇਂ ਕਵਰ ਕਰਨਾ ਹੈ। ਓਕੇ, ਦੈਟ ਇਜ਼ ਡਿਫਰੈਂਟ ਦੈਨ ਗ੍ਰਾਫ ਥਿਊਰੀ। ਤਾਂ ਆਪਣੇ ਕੋਲ ਰਾਊਟਿੰਗ ਐਲਗੋਰਿਦਮਸ ਨੇ, ਆਪਾਂ ਪੈਕਟ ਸੈਂਡ ਕਰਦੇ ਹਾਂ ਕੋਈ ਜਾਂ ਡਾਟਾ ਸੈਂਡ ਕਰਦੇ ਹਾਂ ਤਾਂ ਉਹ ਆਪਾਂ ਨੂੰ ਪਤਾ ਆਪਣੇ ਕੰਪਿਊਟਰ ਤੋਂ ਪਹਿਲਾਂ ISP ਕੋਲ ਜਾਂਦਾ, ਉਸ ਤੋਂ ਬਾਅਦ ਗੇਟਵੇਜ਼ ਦੇ ਥਰੂ ਔਰ ਹੋਰ ਸਰਵਰ ਦੇ ਥਰੂ ਕਈ ਸਾਰੇ ਆਪਣਾ ਡੈਸਟੀਨੇਸ਼ਨ ਸਰਵਰ ਤੱਕ ਰਿਕੁਐਸਟ ਜਾਂਦੀ ਹੈ। ਤਾਂ ਉਹ ਸ਼ੋਰਟੈਸਟ ਪਾਥ ਚੂਜ਼ ਕਰਦੇ ਆਪਾਂ, ਜਿਵੇਂ ਸਿਮਿਲਰ ਜਿਵੇਂ ਸ਼ੋਰਟੈਸਟ ਪਾਥ ਦੀ ਐਪਲੀਕੇਸ਼ਨ ਆਪਾਂ ਕਰੀ ਡਿਜਕਾਸਟਰ ਐਲਗੋਰਿਦਮ ਕਰਿਆ ਉਹ ਵੀ ਯੂਜ਼ ਕੀਤਾ ਜਾ ਸਕਦਾ, ਜਾਂ ਕੋਈ ਹੋਰ ਸ਼ੋਰਟੈਸਟ ਪਾਥ ਦਾ ਐਲਗੋਰਿਦਮ ਹੈ ਉਹ ਵੀ ਆਪਾਂ ਯੂਜ਼ ਕਰ ਸਕਦੇ ਹਾਂ ਨੈਟਵਰਕਿੰਗ ਦੇ ਵਿੱਚ ਗ੍ਰਾਫ ਦੀ ਹੈਲਪ ਦੇ ਨਾਲ। ਤਾਂ ਜਿਹੜੀਆਂ ਗੂਗਲ ਮੈਪਸ ਵਗੈਰਾ ਜਾਂ ਬਿੰਗ ਮੈਪ ਕਰਕੇ ਆਪਣੇ ਕੋਲ ਨੈਵੀਗੇਸ਼ਨ ਐਪਲੀਕੇਸ਼ਨਸ ਹੈਗੀਆਂ ਨੇ, ਉੱਥੇ ਵੀ ਸ਼ੋਰਟੈਸਟ ਪਾਥ, ਟ੍ਰੈਫਿਕ ਕੰਟਰੋਲ ਔਰ ਕਈ ਸਾਰੇ ਹੋਰ ਫੈਕਟਰ ਨੇ ਉਹਨਾਂ ਦੇ ਵਿੱਚ ਗ੍ਰਾਫ ਥਿਊਰੀ ਦਾ ਯੂਜ਼ ਕੀਤਾ ਜਾਂਦਾ। ਸੋਸ਼ਲ ਨੈਟਵਰਕਿੰਗ ਸਾਈਟਸ ਨੇ ਜਿਵੇਂ ਫੇਸਬੁੱਕ, ਲਿੰਕਡਇਨ ਵਗੈਰਾ ਹੋ ਗਈਆਂ, ਉੱਥੇ ਆਪਾਂ ਦੇਖਦੇ ਹਾਂ ਕਿ ਇੱਕ ਪਰਸਨ ਦੇ ਕਈ ਸਾਰੇ ਫਰੈਂਡ ਜਿਹੜੇ ਨੇ ਕਨੈਕਟਡ ਨੇ ਉਹਨਾਂ ਨਾਲ ਫਰੈਂਡ ਲਿਸਟ ਦੇ ਵਿੱਚ, ਤਾਂ ਉਹਨਾਂ ਫਰੈਂਡਸ ਦੇ ਵੀ ਅੱਗੇ ਕਈ ਸਾਰੇ ਫਰੈਂਡਸ ਹੁੰਦੇ ਨੇ ਕਨੈਕਟਡ, ਤਾਂ ਉਹ ਸਾਰਾ ਇੱਕ ਆਪਾਂ ਪਰਸਨ ਟੂ ਪਰਸਨ ਅਗਰ ਕਨੈਕਟ ਹੈ ਤਾਂ ਉਹਨੂੰ ਗ੍ਰਾਫ ਦੇ ਵਿੱਚ ਰਿਪ੍ਰਜੈਂਟ ਕਰ ਸਕਦੇ ਹਾਂ ਕਿ ਅਗਰ AB ਦਾ ਫਰੈਂਡ ਹੈ ਤਾਂ ਉਹਦੇ ਵਿੱਚ ਕੀ ਹੈ ਇੱਕ ਐਜ ਆਪਾਂ AB ਇੰਟਰੋਡਿਊਸ ਕਰ ਸਕਦੇ ਹਾਂ। ਕਿਉਂਕਿ ਫੇਸਬੁੱਕ ਵਰਗੇ ਐਪਲੀਕੇਸ਼ਨਸ ਨੇ ਉਹਨਾਂ ਦੇ ਵਿੱਚ ਆਪਾਂ ਨੂੰ ਆਪਸ਼ਨ ਹੁੰਦੀ ਹੈ ਕਿ ਕੋਈ ਫਰੈਂਡ ਸੁਜੈਸ਼ਨ ਹੁੰਦਾ ਹੈ ਨਾ, ਤਾਂ ਉਹ ਬੇਸਿਕਲੀ ਕਿਵੇਂ ਆਉਂਦਾ ਹੈ ਕਿ ਕੋਈ ਤੁਹਾਡਾ ਫਰੈਂਡ ਹੈ ਉਹਦੇ ਨਾਲ ਤੁਹਾਡੀਆਂ ਹੈਬਿਟਸ ਜਾਂ ਤੁਹਾਡਾ ਸਕੂਲ ਕਾਲਜ ਜਾਂ ਤੁਹਾਡਾ ਸਿਟੀ ਅਗਰ ਮੈਚ ਕਰਦਾ ਹੈ ਜਾਂ ਤੁਹਾਡੇ ਨੇਬਰ ਫਰੈਂਡ ਦਾ ਫਰੈਂਡ ਹੈ, ਤਾਂ ਉਸ ਤਰ੍ਹਾਂ ਦੇ ਜਿਹੜੇ ਐਲਗੋਰਿਦਮਸ ਨੇ ਉਹ ਗ੍ਰਾਫ ਦੇ ਵਿੱਚ ਕੀ ਕਹਿ ਦਈਏ ਕਿ ਇੰਪਲੀਮੈਂਟ ਕਰ ਸਕਦੇ ਹਾਂ ਫਰੈਂਡ ਸੁਜੈਸ਼ਨ ਵਗੈਰਾ ਦੇਣ ਦੇ ਲਈ। ਤਾਂ ਟ੍ਰੈਫਿਕ ਕੰਟਰੋਲ ਦੇ ਵਿੱਚ ਵੀ ਇਹਦਾ ਕਾਫੀ ਯੂਜ਼ ਰਹਿੰਦਾ ਹੈ, ਇਹ ਖਾਸ ਕਰਕੇ ਜਿਹੜਾ ਏਅਰ ਟ੍ਰੈਫਿਕ ਕੰਟਰੋਲ ਸਿਸਟਮ ਐਰੋਪਲੇਨਸ ਦੇ ਵਿੱਚ ਉਹਨਾਂ ਦੀਆਂ ਫਲਾਈਟਸ 'ਤੇ ਆਪਾਂ ਕਹਿ ਦਈਏ ਕਿ ਜਿਹੜਾ ਰੂਟਸ ਨੂੰ ਮੈਨੇਜ ਕਰਨ ਦੇ ਲਈ ਯੂਜ਼ ਕੀਤਾ ਜਾਂਦਾ, ਉੱਥੇ ਵੀ ਹੈਵੀਲੀ ਗ੍ਰਾਫ ਯੂਜ਼ ਹੁੰਦਾ। ਇੱਕ ਤਾਂ ਐਪਲੀਕੇਸ਼ਨ ਮੈਂ ਲਿਸਟ ਕਰਨੀ ਭੁੱਲ ਗਿਆ, ਟਾਈਮ ਟੇਬਲ ਬਣਾਉਣ ਦੇ ਵਿੱਚ ਵੀ ਆਪਾਂ ਗ੍ਰਾਫ ਦੀ ਹੈਗੀ ਆ ਇੱਕ ਐਪਲੀਕੇਸ਼ਨ ਬਣਾ ਸਕਦੇ ਹਾਂ ਗ੍ਰਾਫ ਨੂੰ ਯੂਜ਼ ਕਰਕੇ। ਤਾਂ ਓਕੇ, ਪੋਸਟਲ ਜਿਹੜੇ ਆਪਾਂ ਕੋਰੀਅਰ ਸਰਵਿਸਿਜ਼ ਨੇ ਉੱਤੇ ਉਹਨਾਂ ਦੇ ਜਿਹੜੇ ਸੋਫਟਵੇਅਰ ਨੇ ਆਪਾਂ ਬਲੂ ਡਾਟ ਵਗੈਰਾ, ਤਾਂ ਉਹਨਾਂ ਦੇ ਜਿਹੜੀਆਂ ਐਪਲੀਕੇਸ਼ਨਸ ਨੇ ਉੱਥੇ ਵੀ ਆਪਾਂ ਗ੍ਰਾਫ ਦੀ ਐਪਲੀਕੇਸ਼ਨ ਜਿਹੜਾ ਹੈ ਬਣਾ ਕੇ ਯੂਜ਼ ਕੀਤੀ ਜਾਂਦੀ ਹੈ। ਪਰਪਸ ਸੇਮ ਹੀ ਹੈ ਕਿ ਇੱਕ ਜਗ੍ਹਾ ਤੋਂ ਦੂਸਰੀ ਜਗ੍ਹਾ ਦੇ ਉੱਪਰ ਅਗਰ ਕੋਰੀਅਰ ਟ੍ਰਾਂਸਫਰ ਕਰਨਾ ਹੈ ਕੁਛ ਤਾਂ ਉਹ ਸ਼ੋਰਟੈਸਟ ਪਾਥ ਦੇ ਥਰੂ ਜਾਂ ਕੋਸਟ ਦੇ ਥਰੂ ਜਾਵੇ। ਤਾਂ ਇਸ ਦੀਆਂ ਐਪਲੀਕੇਸ਼ਨਸ ਬਹੁਤ ਜ਼ਿਆਦਾ ਨੇ ਗ੍ਰਾਫ ਦੀਆਂ। ਟਰੈਵਲਿੰਗ ਸੇਲਸਮੈਨ ਪ੍ਰੋਬਲਮ ਸੀਗੀ ਇੱਕ, ਉਹ ਵੀ ਗ੍ਰਾਫ ਦੀ ਹੈਲਪ ਦੇ ਨਾਲ ਸੋਲਵ ਕੀਤੀ ਜਾਂਦੀ ਹੈ। ਟਰੈਵਲਿੰਗ ਸੇਲਸਮੈਨ ਦੇ ਵਿੱਚ ਕੀ ਸੀਗਾ ਕਿ ਇੱਕ ਸੇਲਸਮੈਨ ਨੇ ਇੱਕ ਸ਼ਹਿਰ ਦੇ ਵਿੱਚ ਅਲੱਗ ਅਲੱਗ ਲੋਕੇਸ਼ਨਸ ਦੇ ਉੱਪਰ ਜਾ ਕੇ ਆਪਣਾ ਪ੍ਰੋਡਕਟ ਸੇਲ ਕਰਨਾ ਹੁੰਦਾ ਸੀ, ਤਾਂ ਉਹ ਪ੍ਰੋਬਲਮ ਕੀ ਸੀ ਕਿ ਉਸਨੂੰ ਸ਼ਹਿਰ ਦੇ ਵਿੱਚ ਇਸ ਤਰ੍ਹਾਂ ਦਾ ਰੂਟ ਬਣਾ ਕੇ ਦੇਣਾ ਸ਼ੋਰਟੈਸਟ ਪਾਥ ਦਾ ਕਿ ਉਹ ਸਾਰੇ ਵਰਟਿਸਿਸ ਨੂੰ ਕਵਰ ਕਰ ਲਏ
ਔਰ ਉਸ ਦੀ ਕਾਸਟ ਵੀ ਮਿਨੀਮਮ ਆਵੇ। ਠੀਕ ਹੈ, ਤਾਂ ਗ੍ਰਾਫ ਦੇ ਵਿੱਚ ਇੱਕ ਦੋ ਕਨਸੈਪਟ ਆਉਂਦੇ ਨੇ, ਹੈਮਿਲਟੋਨੀਅਨ ਸਰਕਟ ਦਾ ਐਂਡ ਈਲਰ ਪਾਥ ਦਾ, ਉਹਨਾਂ ਨੂੰ ਯੂਜ਼ ਕਰਕੇ ਇਹ ਪ੍ਰੋਬਲਮ ਜਿਹੜੀ ਹੈ ਸੋਲਵ ਕੀਤੀ ਜਾਂਦੀ ਹੈ। ਤਾਂ ਪਲੇਨਰ ਗ੍ਰਾਫ ਆਪਣੇ ਕੋਲ ਇੱਕ ਐਪਲੀਕੇਸ਼ਨ ਹੈ ਕਿ ਇਸ ਤਰ੍ਹਾਂ ਦਾ ਗ੍ਰਾਫ ਜਿਹਦੇ ਵਿੱਚ ਕੋਈ ਵੀ ਐਜਸ ਇੱਕ ਦੂਸਰੇ ਨੂੰ ਕ੍ਰੋਸ ਕਰਕੇ ਨਾ ਜਾਂਦਾ ਹੋਵੇ, ਉਸਨੂੰ ਆਪਾਂ ਪਲੇਨਰ ਗ੍ਰਾਫ ਕਹਿ ਦਿੰਦੇ ਹਾਂ। ਇਹਦੀ ਸਰਕਟ ਡਿਜ਼ਾਇਨ, ਇਲੈਕਟ੍ਰੋਨਿਕ ਸਰਕਟ ਡਿਜ਼ਾਇਨਿੰਗ ਦੇ ਵਿੱਚ ਪਲੇਨਰ ਗ੍ਰਾਫ ਦੀ ਕਾਫੀ ਯੂਜ਼ ਰਹਿੰਦਾ ਹੈ। ਮੰਨ ਲਓ ਇਲੈਕਟ੍ਰੋਨਿਕ ਸਰਕਟ ਹੈ ਕੋਈ, ਤਾਂ ਬੇਸਿਕਲੀ ਆਪਾਂ ਨੂੰ ਪਤਾ ਕਿ ਸਰਕਟ ਦੇ ਉੱਪਰ ਵਾਇਰਿੰਗ ਵਗੈਰਾ ਕ੍ਰੋਸ ਨਾ ਹੋਵੇ ਤਾਂ ਕਿ ਉਹਨਾਂ ਦੇ ਵਿੱਚ ਕੋਈ ਫਾਲਟ ਨਾ ਹੋਵੇ। ਤਾਂ ਇਸ ਤਰ੍ਹਾਂ ਦੇ ਗ੍ਰਾਫ ਨੂੰ ਆਪਾਂ ਰਿਪ੍ਰਜੈਂਟ ਕਰਕੇ ਪਲੇਨਰ ਗ੍ਰਾਫ ਦੇ ਵਿੱਚ ਕਨਵਰਟ ਕਰ ਸਕਦੇ, ਜਿੱਥੇ ਕੋਈ ਵੀ ਵਰਟੈਕਸ ਜਿਵੇਂ ਇੱਥੇ ਕ੍ਰੋਸ ਕਰ ਰਹੇ ਨੇ ਇੱਕ ਦੂਜੇ ਨੂੰ ਕੱਟ ਰਹੇ ਨੇ, ਤਾਂ ਇਸ ਤਰੀਕੇ ਨਾਲ ਐਜਸ ਨਾ ਕਰਨ। ਤਾਂ ਆਪਾਂ ਪਲੇਨਰ ਗ੍ਰਾਫ ਬਣਾ ਕੇ ਕਿਸੇ ਵੀ ਅਗਰ ਇਲੈਕਟ੍ਰੋਨਿਕ ਸਰਕਟ ਹੈ ਤਾਂ ਉਸਨੂੰ ਆਪਾਂ ਪਲੇਨਰ ਗ੍ਰਾਫ ਦੀ ਫਾਰਮ 'ਚ ਰਿਪ੍ਰਜੈਂਟ ਅਗਰ ਕਰ ਸਕੀਏ ਤਾਂ ਉਹ ਪਲੇਨਰ ਗ੍ਰਾਫ ਪਰ ਟੌਪਿਕ ਹੈ। ਤਾਂ ਕੈਮਿਸਟਰੀ ਦੇ ਵਿੱਚ ਵੀ ਇਸ ਦੀ ਕਈ ਐਪਲੀਕੇਸ਼ਨਸ ਨੇ, ਕੈਮੀਕਲ ਕੰਪਾਊਂਡਸ ਦਾ ਜਿਹੜਾ ਮਾਡਲ ਹੈ ਉਸਨੂੰ ਗ੍ਰਾਫਿਕਲੀ ਜਾਂ ਗ੍ਰਾਫ ਔਰ ਐਜਿਸ ਦੇ ਥਰੂ ਰਿਪ੍ਰਜੈਂਟ ਕਰ ਸਕਦੇ ਹਾਂ ਆਪਾਂ। ਜੋ ਸੋਫਟਵੇਅਰ ਨੇ ਕੈਮਿਸਟਰੀ ਦੇ ਉੱਥੇ ਇਹ ਯੂਜ਼ ਕੀਤਾ ਜਾਂਦਾ ਹੈ। ਓਕੇ, ਥੈਂਕ ਯੂ।